It takes weeks, it takes months for me to prepare a guest like Ali. Akaal Channel ਨੂੰ subscribe ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਮੈਂ ਸਪਾਰਕ ਜਾਲੀ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਐਵਰੀ ਟਾਈਮ ਜਦੋਂ ਵੀ ਤੁਹਾਡਾ ਸਵਾਗਤ ਕਰਦੇ ਹਾਂ ਲੇਟ ਸ਼ੋ ਦੇ ਉੱਪਰ ਮੈਨੂੰ ਵੀ ਬੜਾ ਇੱਕ ਨਾ what's the right word ਬੜੇ ਸਰਪ੍ਰਾਈਜ਼ ਹੁੰਦਾ ਕਿ ਮੇਰਾ ਕਿਹੜਾ ਗੈਸਟ ਹੋਗਾ ਬਿਕਾਜ਼ ਟੂ ਫਾਈਂਡ ਗੈਸਟ ਇਜ਼ ਨੋਟ ਈਜ਼ੀ honestly, especially ਜੇ ਮੈਂ ਪ੍ਰੋਫੈਸ਼ਨਲ ਲੈ ਕੇ ਆਉਣਾ ਉਹਨਾਂ ਦਾ ਲਾਈਫ ਸਟਾਈਲ ਬਿਜ਼ੀ ਹੁੰਦਾ, ਕਮਿਟਡ ਹੁੰਦੇ ਆਪਣੇ ਜੋਬ ਨਾਲ, ਜਿੱਥੇ ਉਹ ਪਹੁੰਚੇ ਹੋਏ ਨੇ ਹਾਰਡ ਵਰਕ ਕਰਕੇ ਪਹੁੰਚੇ ਨੇ। ਸੋ ਇਟਸ ਨੋਟ ਦੈਟ ਈਜ਼ੀ ਕਿ ਮੈਂ ਫੋਨ ਕਰਾਂ ਕਰਤੇ ਦੌੜ ਕੇ ਆ ਜਾਵਾਂਗੇ ਉਹ। ਇਟ ਟੇਕਸ ਵੀਕਸ, ਇਟ ਟੇਕਸ ਮੰਥਸ ਫॉर ਮੀ ਟੂ ਪ੍ਰਪੇਅਰ ਅ ਗੈਸਟ ਲੈ ਕੇ ਆਉਣ ਲਈ। ਦੋ ਹੁੰਦੇ ਮੇਰੇ ਮਕਸਦ ਜਦੋਂ ਮੈਂ ਗੈਸਟ ਲੈ ਕੇ ਆਉਂਦਾ। ਇੱਕ ਮਕਸਦ ਹੁੰਦਾ ਜਦੋਂ ਮੈਂ ਗੈਸਟ ਲੈ ਕੇ ਆਵਾਂ ਉਹਨਾਂ ਨੇ ਜੋ ਅਚੀਵ ਕੀਤਾ ਉਹਨਾਂ ਨੂੰ ਮੈਂ ਇੰਸਪਾਇਰ ਕਰਾਂ ਤਾਂ ਕਿ ਸਾਰੀ ਦੁਨੀਆ ਜਿੱਥੇ ਤੁਸੀਂ ਬੈਠੇ ਦੇਖਦੇ ਹੋ ਇੰਸਪਾਇਰ ਕਰੋ ਕਿ ਆਪਣੀ ਸਿੱਖ ਕਮਿਊਨਿਟੀ ਸਪੈਸ਼ਲੀ ਇੰਡੀਆ ਤੋਂ ਬਾਹਰ ਆਣ ਕੇ ਕੀ ਕੰਮਾਂ ਦੇ ਵਿੱਚ ਕਿਹੜੇ ਪੋਜੀਸ਼ਨ 'ਚ ਬੈਠੇ ਨੇ। ਬਾਕੀ ਮੈਂ ਉਮੀਦ ਰੱਖਦਾ ਜਿਹੜੇ ਵੀ ਬੱਚੇ ਘਰ ਬੈਠੇ ਨੇ ਜੇ ਮਾਂ ਪਿਓ ਦੇਖਦੇ ਨੇ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਨਾ ਪਲੀਜ਼ ਆਪਣੇ ਬੱਚਿਆਂ ਨੂੰ ਫੋਰਸ ਕਰੋ ਇਹ ਮੇਰਾ ਪ੍ਰੋਗਰਾਮ ਦੇਖਿਆ ਕਰੋ। ਇਹ ਨਹੀਂ ਕਿ ਮੈਂ ਕਰਦਾ, ਮੈਂ ਇਸ ਕਰਕੇ ਕਿਉਂਕਿ ਮੈਂ ਇੰਸਪਾਇਰ ਕਰਦਾ ਆਪਣੇ ਬੱਚਿਆਂ ਨੂੰ ਕਿ ਸਾਡੀ ਬੜੀ ਕਮੀ ਹੈ ਕਈ ਪ੍ਰੋਫੈਸ਼ਨ ਦੇ ਵਿੱਚ ਅਸੀਂ ਨਹੀਂ ਜਾਂਦੇ। ਸਾਡੇ ਪਾਸ 2-3 ਪ੍ਰੋਫੈਸ਼ਨ ਹੁੰਦੇ ਮਾਂ ਪਿਓ ਦੇ, ਜੋ ਮੇਰੇ ਮਾਂ ਪਿਓ ਵੀ ਚਾਹੁੰਦੇ ਸੀ ਤੁਸੀਂ ਡਾਕਟਰ ਬਣੋ, ਤੁਸੀਂ ਵਕੀਲ ਬਣੋ, ਤੁਸੀਂ ਕੋਈ ਪ੍ਰੋਫੈਸ਼ਨਲ ਬਣੋ। ਬਟ ਮੇਰਾ ਜ਼ਿਆਦਾ ਇੱਕ ਬੜਾ ਹੈਗਾ ਜਿਹੜੇ ਬ੍ਰਿਟਿਸ਼ ਫੌਜ ਦੇ ਵਿੱਚ ਦਾ ਪੋਲੀਟਿਕਸ ਦੇ ਵਿੱਚ ਬਹੁਤ ਕਮੀ ਹੈ। ਚਲੋ ਮੈਂ ਬਹੁਤਾ ਟਾਈਮ ਨਹੀਂ ਲੈਂਦਾ। ਪਹਿਲਾਂ ਆਮ ਸੋ ਆਨਰਡ ਸੋ ਪ੍ਰਿਵਿਲੇਜ ਟੂ ਹੈਵ ਆਪਣਾ ਸਿੱਖ ਆਪਣਾ ਸਰਦਾਰ ਦਸਤਾਰ ਦੇ ਵਿੱਚ ਯੂਨੀਫਾਰਮ ਦੇ ਵਿੱਚ। ਇਟ ਜਸਟ ਮੇਕਸ ਮਾਈ ਡੇ ਦਿਸ ਇਜ਼ ਮੈਂ ਹਮੇਸ਼ਾ ਚਾਹੁੰਦਾ ਕਿ ਆਪਣਾ ਸਿੱਖ ਕੋਈ ਵੀ ਆਪਣੇ ਬੱਚੇ ਨੂੰ ਯੂਨੀਫਾਰਮ 'ਚ ਦੇਖੇ, ਬ੍ਰਿਟਿਸ਼ ਫੌਜ 'ਚ ਦੇਖੇ ਨਾ, ਯੂ ਸ਼ੁੱਡ ਫੀਲ ਪ੍ਰਾਊਡ ਐਂਡ ਫੀਲ ਹੈਪੀ ਕਿ ਸਾਡਾ ਕੋਈ ਇੱਥੇ ਕਿਸੇ ਨੇ ਮੈਦਾਨ ਮਾਰਿਆ, ਮੋਰਚਾ ਮਾਰਿਆ। ਐਂਡ ਦਿਸ ਇਜ਼ ਹਾਊ ਵਿਲ ਪੁੱਟ ਅਪ। ਉਹਨਾਂ ਦਾ ਸਵਾਗਤ ਕਰਦੇ ਸਰਜੈਂਟ ਸਰਵਜੀਤ ਸਿੰਘ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਅਕਾਲ ਚੈਨਲ ਦੇ ਸਰੋਤੇ ਨੇ ਜਾਂ ਵਿਊਅਰਸ ਨੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਐਂਡ ਦੂਜਾ ਭਾਜੀ ਥੈਂਕ ਯੂ ਵੈਰੀ ਮਚ ਫॉर ਸੱਚ ਅ ਇੰਟਰੋਡਕਸ਼ਨ ਐਂਡ ਓਨਰ ਟੂ ਬੀ ਹੇਅਰ ਐਂਡ I'm looking forward to sharing my lived experience. मैं ਤੁਹਾਨੂੰ ਕੀ ਸਰਜਨ ਜੀ ਕਮਾ ਕਿ ਸਰਵਜੀਤ ਜੀ ਕਮਾ? ਐਕਚੁਅਲੀ ਮੇਰਾ ਰੈਂਕ ਹੈਗਾ ਸਟਾਫ ਸਰਜੈਂਟ, ਤਾਂ ਤੁਸੀਂ ਮੈਨੂੰ ਸਰਵਜੀਤ ਕਹਿ ਸਕਦੇ ਹੋ। ਨਹੀਂ ਭਾਜੀ ਬੜਾ ਦੇਖੋ ਇੱਕ ਚੀਜ਼ ਤੁਸੀਂ ਕਹਿੰਦਾ ਤੁਸੀਂ ਸ਼ੁਕਰਾਨਾ ਕਰਦੇ ਮੇਰਾ ਅਕਾਲ ਚੈਨਲ ਦਾ ਕਿ ਤੁਹਾਨੂੰ ਬੁਲਾਇਆ। ਭਾਜੀ ਇਹ ਤੁਹਾਡੇ ਹਾਰਡ ਵਰਕ ਦੇ ਨਤੀਜੇ ਨੇ। ਹਾਂਜੀ ਦੇਖੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਦੇਖੋ ਤੁਸੀਂ ਆਮ ਕੋਈ ਨੌਕਰੀ ਕਰਦੇ ਹੋ। ਆਮ ਨਾ ਬਿੰਗ ਸੈਲਫਿਸ਼, ਮੈਂ ਚੈਨਲ ਦਾ ਬਹੁਤਾ ਨਹੀਂ ਕਿ ਉਹਦਾ ਨਿੰਦਿਆ ਕਰਦਾ ਕਿਉਂਕਿ ਤੁਸੀਂ ਕਿਤੇ ਪਹੁੰਚਦੇ ਹੋ ਫਿਰ ਅਕਾਲ ਚੈਨਲ ਲੱਭਦੀ ਹੈ ਕਿ ਇੱਦਾਂ ਦੇ ਬੰਦਿਆਂ ਨੂੰ ਅਸੀਂ ਲੈ ਕੇ ਆਈਏ ਤਾਂ ਦੁਨੀਆ ਨਾਲ ਸ਼ੇਅਰ ਕਰੀਏ ਤੁਹਾਡੇ ਸਕਸੈਸ। ਉਹਦੇ ਨਾਲ ਤੁਹਾਡਾ ਫਾਇਦਾ। ਇੱਕ ਸਾਡੇ ਜਿਹੜੀ ਯੰਗਸਟਰ ਹੈਗੇ ਆ ਲਾਈਕ ਟੂ ਸੀ ਮੋਰ ਅਤੇ ਬਹੁਤ ਘੱਟ ਹੈਗੇ ਨੇ। ਭਾਜੀ ਪਹਿਲੀ ਨੰਬਰ 1 ਤੁਸੀਂ ਦਸਤਾਰ ਬੰਨੀ ਹੋਈ ਹੈ, ਤੁਸੀਂ ਯੂਨੀਫਾਰਮ ਪਾਈ ਹੈ, ਯੂ ਕਿਲਡ ਇਟ ਟੋਟਲੀ। ਸੋਨੇ ਤੇ ਸੁਹਾਗਾ ਨਹੀਂ ਹੁੰਦਾ, ਉਹ ਚੀਜ਼ ਹੋ ਜਾਂਦੀ ਹੈ ਯਾਰ। ਨਹੀਂ ਦੇਖੋ ਜੀ ਜੇ ਮੈਂ ਆਪਣੀ ਗੱਲ ਕਰਾਂ ਦੇਖੋ ਦਸਤਾਰ ਤਾਂ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀ ਹੋਈ ਹੈ। ਸਾਡਾ ਇੱਕ ਕਹਿ ਲਓ ਵੀ ਇੱਕ ਸਾਡਾ ਮਾਣ ਆ, ਇੱਕ ਸਾਡੀ ਰਿਸਪੈਕਟ ਆ, ਸਾਡੀ ਇੱਕ ਡਿਗਨਿਟੀ ਆ ਜਿਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਰਿਪਰੈਜ਼ੈਂਟ ਕਰ ਸਕੀਏ, ਦੱਸ ਸਕੀਏ ਲੋਕਾਂ ਨੂੰ ਜਾਂ ਜਿੰਨੀ ਵੀ ਅਵੇਅਰਨੈਸ ਰੇਜ਼ ਕਰ ਸਕੀਏ ਦਸਤਾਰ ਬਾਰੇ, ਆਪਣੇ ਰਿਲੀਜਨ ਬਾਰੇ ਅਤੇ ਆਪਣੇ ਕਲਚਰ ਬਾਰੇ। ਅਤੇ ਜੇ ਮੈਂ ਆਪਣੀ ਜਰਨੀ ਦੇਖਦਾ ਭਾਜੀ ਮੈਂ ਬਹੁਤ ਹੀ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਹੋਇਆ। ਅੰਬਾਲੇ ਦੇ ਕੋਲ ਇੱਕ ਪਿੰਡ ਹੈਗਾ ਗਣੇਸ਼ਪੁਰ ਕਰਕੇ। ਸੋ ਮੇਰੀ ਜਿਹੜੀ ਸਾਰੀ ਐਜੂਕੇਸ਼ਨ ਗੌਰਮੈਂਟ ਸਕੂਲ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਜਿੱਦਾਂ ਗ੍ਰੈਜੂਏਸ਼ਨ ਕੀਤੀ ਤਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹਨਾਂ ਦੀ ਇੱਥੇ ਇੰਡੀਅਨ ਐਮਬੈਸੀ ਦੇ ਵਿੱਚ ਪੋਸਟਿੰਗ ਹੋਈ ਸੀਗੀ। ਉਸ ਦੌਰਾਨ ਦੇ ਵਿੱਚ ਜਿਹੜਾ ਮੇਰਾ ਛੋਟਾ ਬ੍ਰਦਰ ਸੀਗਾ ਉਹਨੂੰ ਪਤਾ ਲੱਗਾ ਵੀ ਕਿੱਧਰੋਂ ਬੀਇੰਗ ਅ ਕਾਮਨਵੈਲਥ ਸੋਲਜਰ ਤੁਸੀਂ ਆਰਮੀ ਜੁਆਇਨ ਕਰ ਸਕਦੇ ਹੋ। ਸੋ ਉਹਨੂੰ ਪਹਿਲੀ ਗੱਲ ਤਾਂ ਸੁਣ ਕੇ ਹੈਰਾਨੀ ਹੋਈ ਵੀ ਉਹਨਾਂ ਤੂੰ ਮੈਂ ਗੱਲ ਕਰ ਰਿਹਾ ਕੋਈ 20 ਸਾਲ ਪਹਿਲਾਂ ਦੀ ਵੀ ਕਿੱਦਾਂ ਇੱਕ ਬੰਦਾ ਇੰਡੀਆ ਤੋਂ ਆ ਕੇ ਇੱਥੇ ਬ੍ਰਿਟਿਸ਼ ਆਰਮੀ ਜੁਆਇਨ ਕਰ ਸਕਦਾ। ਇੱਕ ਬੜਾ ਮਤਲਬ ਉਹਦੇ ਵਾਸਤੇ ਇੱਕ ਸਰਪ੍ਰਾਈਜ਼ ਜਿਹਾ ਸੀਗਾ। ਮਤਲਬ ਲੁੱਕ ਸੋ ਸਾਊਂਡ ਸੋ ਸੁਰੀਅਲ ਅਨਰੀਅਲ ਹੈ ਨਾ। ਬਿਲਕੁਲ ਹਾਂਜੀ, ਕਦੇ ਸੋਚਿਆ ਵੀ ਨਹੀਂ ਸੀ ਹੈਗਾ। ਸੋ ਉਹਨੇ ਜਦੋਂ ਫਿਰ ਇਨਵੈਸਟੀਗੇਸ਼ਨ ਕੀਤੀ ਪਤਾ ਲੱਗਾ ਹਾਂਜੀ ਵੀ ਇਹ ਚੀਜ਼ ਵਾਕਈ ਹੋ ਸਕਦੀ ਹੈ। ਫਿਰ ਉਸਨੇ ਜਿੱਦਾਂ ਸਾਰੀ ਸਿਲੈਕਸ਼ਨ ਪ੍ਰੋਸੈਸ ਪਾਸ ਕੀਤਾ। ਪਾਸ ਕਰਨ ਤੋਂ ਬਾਅਦ ਜਦੋਂ ਫਿਰ ਉਹਦੀ ਇਨਲਿਸਟਮੈਂਟ ਹੋ ਗਈ ਤਾਂ ਉਹਨੇ ਫਿਰ ਮੈਨੂੰ ਮੋਟੀਵੇਟ ਕੀਤਾ। ਉਹਨੇ ਦੱਸਿਆ ਕਿ ਆਰਮੀ ਦੇ ਬੈਨੀਫਿਟਸ ਕੀ ਨੇ, ਆਰਮੀ ਦੇ ਵਿੱਚ ਰਹਿਣ ਦਾ ਤੁਹਾਨੂੰ ਤੁਸੀਂ ਕੀ ਕਰਦੇ ਹੋ, ਪਰਪਸ ਕੀ ਆ। ਬੇਸਿਕਲੀ ਉਹਨੇ ਇੱਕ ਮੇਰੀ ਲਾਈਫ ਨੂੰ ਕਹਿ ਲਓ ਵੀ ਇੱਕ ਏਮ ਦਿੱਤਾ, ਇੱਕ ਵਿਜ਼ਨ ਦਿੱਤਾ ਔਰ ਇੱਕ ਪਰਪਸ ਦਿੱਤਾ। ਤੁਹਾਡੀ ਲਾਈਫ ਚੇਂਜ ਹੋ ਗਈ ਇੱਕਦਮ। ਬਿਲਕੁਲ ਲਾਈਫ ਚੇਂਜ ਹੋ ਗਈ। ਉਸ ਸਮਝੀ ਤੇ ਅੱਜ ਤੁਹਾਨੂੰ ਬੁਲਾਉਣ ਦਾ ਇਹੀ ਆਈਡੀਆ ਓਨੈਸਟਲੀ ਮੇਰਾ ਮਕਸਦ ਇਹ ਹੈਗਾ ਕਿ ਜਿੱਥੇ ਵੀ ਕੋਈ ਬੈਠਾ ਨਾ ਕਿਸੇ ਦੀ ਲਾਈਫ ਚੇਂਜ ਹੋਵੇ ਤੁਹਾਨੂੰ ਦੇਖ ਕੇ। ਜਿੱਦਾਂ ਤੁਸੀਂ ਇੰਸਪਾਇਰ ਉਹਨੂੰ ਦੇਖ ਕੇ ਤੁਸੀਂ ਪਲਾਨ ਬਣਾ ਲਿਆ ਕਿ ਮੈਂ ਕਰਨਾ। ਮੈਂ ਤੁਹਾਨੂੰ ਦੇਖ ਕੇ ਅੱਜ ਉਮੀਦ ਰੱਖਦਾ ਕੋਈ ਨਾ ਕੋਈ ਆਪਣਾ ਜਵਾਨ ਜ਼ਰੂਰੀ ਨਹੀਂ ਕਿ ਲੜਕੇ ਵੀ ਤੁਸੀਂ ਆਓ ਕਿਉਂਕਿ ਅਸੀਂ ਗੱਲਬਾਤ ਕਰਾਂਗੇ
प्लीज़ आखिर तक तुसीं देखते रहना कि आर्मी दे की किस तरह हुंदा है, की फैसिलिटी वगैरह हैगी है एंड किस तरह लाइफ इंजॉय भी करते, हार्ड वर्क भी हैगा। कीप वॉचिंग माई प्रोग्राम। हाँ जी फिर जी। सो उस तो बाद फिर ਉਹਨੇ ਮੈਨੂੰ ਸਾਰਾ ਦੱਸਿਆ ਵੀ ਸਿਲੈਕਸ਼ਨ ਪ੍ਰੋਸੈਸ ਕੀ ਹੈਗਾ, ਕਿਉਂਕਿ ਆਲਰੇਡੀ ਉਸ ਚੀਜ਼ ਤੋਂ ਨਿਕਲ ਚੁੱਕਿਆ ਸੀਗਾ। ਔਰ ਸਭ ਤੋਂ ਵੱਡੀ ਗੱਲ ਸੀ ਭਾਜੀ ਉਸ ਟਾਈਮ ਕੋਈ ਸਪੋਰਟ ਨਹੀਂ ਸੀ ਹੈਗੀ ਇਨ ਟਰਮਸ ਕਿ ਕਿਸੇ ਨਾਲ ਅਸੀਂ ਪੁੱਛ ਸਕੀਏ ਵੀ ਕੀ ਪ੍ਰੋਸੈਸ ਹੈ, ਕਿਸ ਤਰ੍ਹਾਂ ਅਸੀਂ ਸਿਲੈਕਸ਼ਨ ਪਾਸ ਕਰਨੀ ਹੈ, ਕਿਹੜਾ ਕੈਬ ਬੈਚ ਜੁਆਇਨ ਕਰਨਾ, ਕਿਹੜਾ ਟ੍ਰੇਡ ਲੈਣਾ। ਉਸ ਟਾਈਮ ਕੁਛ ਨੌਲੇਜ ਨਹੀਂ ਸੀ ਹੈਗੀ। ਸੋ ਜੋ ਉਸ ਵਕਤ ਉਹਨੇ ਜੁਆਇਨ ਕੀਤਾ ਸੀ, ਮੈਨੂੰ ਲੱਗਾ ਵੀ ਚਲੋ ਉਹ ਵੀ ਸੇਮ ਕੈਬ ਬੈਚ ਹੈਗਾ, ਸੋ ਮੈਂ ਵੀ ਸੇਮ ਜੁਆਇਨ ਕਰ ਲਾਂ। ਐਟਲੀਸਟ ਅਸੀਂ ਦੋਵੇਂ ਭਰਾ ਇਕੱਠੇ ਹੋਵਾਂਗੇ, ਇਕੱਠੇ ਸਰਵ ਕਰਾਂਗੇ, ਸੋ ਵੀ ਵਿਲ ਸਰਵ ਟੂਗੈਦਰ। ਸੋ ਫਿਰ ਜਿੱਦਾਂ ਸਿਲੈਕਸ਼ਨ ਪ੍ਰੋਸੈਸ ਹੋਇਆ, ਸਿਲੈਕਸ਼ਨ ਪਾਸ ਕੀਤੀ, ਦੈਨ ਬੇਸਿਕ ਟ੍ਰੇਨਿੰਗ ਮੇਰੀ ਸ਼ੁਰੂ ਹੋਈ। ਔਰ ਬੇਸਿਕ ਟ੍ਰੇਨਿੰਗ ਦੇ ਵਿੱਚ ਕਿੱਦਾਂ ਸਟਰਗਲ ਵੀ ਹੋਇਆ ਇਨ ਟਰਮਸ ਆਫ ਕਿ ਤੁਸੀਂ ਇੱਕ ਤਾਂ ਇਸ ਇੰਗਲੈਂਡ ਦੇ ਵਿੱਚ ਆ ਕੇ ਇੰਗਲੈਂਡ ਦੇ ਕਲਚਰ ਨੂੰ ਯੂਜ਼ ਟੂ ਹੁੰਦੇ ਹੋ, ਬਿਲਕੁਲ। ਔਰ ਦੂਜਾ ਤੁਸੀਂ ਆਰਮੀ ਦੇ ਵਿੱਚ ਚੱਲ ਗਏ ਹੋ, ਉਹਨਾਂ ਦਾ ਇੱਕ ਵੱਖਰਾ ਜਿੱਦਾਂ ਤੁਸੀਂ ਆਪਾਂ ਸਲੈਂਗ ਲੈਂਗੁਏਜ ਯੂਜ਼ ਕਰਦੇ ਹਾਂ, ਉਹਨਾਂ ਦਾ ਇੱਕ ਆਪਣੀ ਟਰਮਨੋਲੋਜੀਜ਼ ਹੁੰਦੀਆਂ, ਤੁਸੀਂ ਫਿਰ ਉਸ ਕਲਚਰ ਨਾਲ ਐਡਜਸਟ ਹੋਣ ਦੀ ਕੋਸ਼ਿਸ਼ ਕਰਦੇ ਹੋ। ਅਤੇ ਕਈ ਵਾਰ ਆਪਣੀ ਜਿੱਦਾਂ ਆਪਾਂ ਇੰਡੀਆ ਤੋਂ ਆਏ ਹੁੰਦੇ ਹਾਂ ਉਸ ਅਤੇ ਆਪਣੀ ਲੈਂਗੁਏਜ 'ਤੇ ਇੰਨਾ ਗ੍ਰਿਪ ਨਹੀਂ ਹੁੰਦਾ, ਨਾ ਸਾਨੂੰ ਐਕਸੈਂਟ ਸਮਝ ਆਉਂਦਾ, ਸੋ ਵੀ ਸਟਰਗਲ ਅ ਲੋਟ। ਹਾਂਜੀ, ਬਟ ਉਹ ਚੀਜ਼ ਨੂੰ ਲੈਂਗੁਏਜ ਦਾ ਡਿਫਰੈਂਟ, ਫਿਰ ਹਾਈਲੀ ਡਿਸਿਪਲਿਨਡ। ਹਾਂਜੀ ਬਿਲਕੁਲ ਹਾਈਲੀ ਡਿਸਿਪਲਿਨ, ਕਿਉਂਕਿ ਤੁਹਾਨੂੰ ਇੱਕ ਸੈੱਟ ਪ੍ਰੋਗਰਾਮ ਹੁੰਦਾ, ਜਿੰਨੇ ਵੀ ਤੁਹਾਡੀ 12 ਜਾਂ 14 ਹਫ਼ਤੇ ਦੀ ਟ੍ਰੇਨਿੰਗ ਹੁੰਦੀ ਹੈ, ਤੁਹਾਡਾ ਇੱਕ ਸੈੱਟ ਪ੍ਰੋਗਰਾਮ ਹੁੰਦਾ, ਤੁਸੀਂ ਇੱਕ ਲੈਸਨ ਤੋਂ ਦੂਜੇ ਲੈਸਨ ਦੇ ਵਿੱਚ ਜਾਣਾ। ਉਹ ਸਭ ਤੋਂ ਵੱਡੀ ਗੱਲ ਹੈ ਕਿ ਉਸ ਟ੍ਰੇਨਿੰਗ ਦੇ ਐਂਡ ਵਿੱਚ ਤੁਹਾਡਾ ਟੈਸਟ ਹੁੰਦਾ ਟੂ ਮੇਕ ਸ਼ੋਰ ਕਿ ਤੁਸੀਂ ਉਹ ਸਕਿੱਲਸ ਅਚੀਵ ਕਰ ਲਏ ਨੇ ਅਤੇ ਤੁਸੀਂ ਫੀਲਡ ਆਰਮੀ ਦੇ ਵਿੱਚ ਜਾ ਸਕਦੇ ਹੋ ਅਤੇ ਅੱਗੇ ਸਰਵ ਕਰ ਸਕਦੇ ਹੋ। ਬਟ ਉਸ ਚੀਜ਼ ਨੂੰ ਮੈਂ ਕਦੇ ਆਪਣੇ 'ਤੇ ਹਾਵੀ ਨਹੀਂ ਹੋਣ ਦਿੱਤਾ, ਜੋ ਮੇਰੀ ਲੈਂਗੁਏਜ ਪ੍ਰੋਬਲਮ ਸੀ ਜਾਂ ਮੇਰੇ ਵਾਸਤੇ ਕਲਚਰਲ ਸ਼ੌਕ ਸੀਗਾ। ਮੈਂ ਬਲਕਿ ਉਸ ਚੀਜ਼ ਨੂੰ ਐਜ਼ ਅ ਮੋਟੀਵੇਸ਼ਨ ਯੂਜ਼ ਕੀਤਾ ਕਿ ਮੈਂ ਜੇ ਹੁਣ ਮੈਂ ਹਮੇਸ਼ਾ ਆਪਣੇ ਆਪ ਨੂੰ ਇੱਕ ਸੋਚਦਾ ਵੀ ਜਿਹੜਾ ਇੱਕ ਸਿੱਖ ਹੁੰਦਾ ਉਹ ਇੱਕ ਵੋਰੀਅਰ ਹੁੰਦਾ, ਇੱਕ ਯੋਧਾ ਹੁੰਦਾ, ਔਰ ਯੋਧੇ ਕਦੀ ਆਪਣਾ ਇੱਦਾਂ ਅੱਧ ਵਿਸ਼ਕਾਰੇ ਮੈਦਾਨ ਛੱਡ ਕੇ ਨਹੀਂ ਜਾਂਦੇ, ਬਲਕਿ ਉਸ ਚੈਲੰਜ ਨੂੰ ਫੇਸ ਕਰਦੇ ਨੇ। ਤੁਸੀਂ ਐਟਲੀਸਟ ਜੇ ਟਰਾਈ ਕਰਦੇ ਹੋ, ਉਸ ਦੇ ਬਾਵਜੂਦ ਵੀ ਤੁਸੀਂ ਸਕਸੈਸਫੁਲ ਨਹੀਂ ਹੁੰਦੇ, ਉਹ ਗੱਲ ਵੱਖਰੀ ਆ। ਐਟਲੀਸਟ ਤੁਹਾਨੂੰ ਇੰਨਾ ਤਾਂ ਰਹਿੰਦਾ ਕਿ ਮੈਂ ਚੀਜ਼ ਨੂੰ ਐਟਲੀਸਟ ਅਟੈਂਪਟ ਕੀਤਾ। ਮੈਂ ਤੁਹਾਡੇ ਨਾਲ ਹੀ ਗੱਲ ਕਰਦਾ ਬਿਕੋਜ਼ ਆਮ ਟ੍ਰਾਈਂਗ ਟੂ ਪਿਕ ਅਪ। ਦੇਖੋ ਤੁਹਾਡਾ ਕਿੰਨਾ ਚੈਲੰਜ ਸੀਗਾ, ਹਾਂਜੀ, ਹਰ ਤਰੀਕੇ ਦਾ ਚੈਲੰਜ, ਇਨਵਾਇਰਮੈਂਟ ਦਾ, ਲੈਂਗੁਏਜ ਦਾ, ਵੈਦਰ ਦਾ, ਕਲਚਰ ਦਾ ਤੁਸੀਂ ਲੈ ਲਓ। ਜਿਹੜੇ ਬੱਚੇ ਇੱਥੇ ਜੰਮੇ ਪਲੇ ਉਹ ਤਾਂ 50% ਸਿੱਧਾ ਹੀ ਹੋ ਗਏ ਨੇ ਪਾਸ ਉਹਦੇ ਵਿੱਚ 100%। ਹਾਂਜੀ, ਕਿੰਨੇ ਈਜ਼ੀਲੀ ਉਹ ਅਕੋਮੋਡੇਟ ਹੋ ਸਕਦੇ ਨੇ। ਉਹਨਾਂ ਕੋਲ ਤਾਂ ਸਭ ਐਡਵਾਂਟੇਜ ਹੈਗੀ, ਬਿਕੋਜ਼ ਉਹ ਤਾਂ ਆਲਰੇਡੀ ਦੇ ਹੈ ਨਾ, ਉਹਨਾਂ ਨੂੰ ਕਲਚਰ ਬਾਰੇ ਸਾਰਾ ਪਤਾ, ਦੇ ਗੁੱਡ ਵਿਦ ਦੇ ਕਮਿਊਨੀਕੇਸ਼ਨ ਸਕਿੱਲਸ, ਰਿਟਨ ਹੋ ਗਈ, ਵਰਬਲ ਹੋ ਗਈ, ਜੋ ਵੀ ਜਿੱਦਾਂ ਵੀ ਹੈ। ਸੋ ਆਈ ਥਿੰਕ ਦੇ ਹੈਵ ਲਿਟਲ ਬਿਟ ਈਜ਼ੀਅਰ ਕੰਪੇਅਰ ਟੂ ਜਿਹੜੇ ਮੁੰਡੇ ਆਪਣੇ ਇੰਡੀਆ ਤੋਂ ਆਉਂਦੇ ਨੇ। ਬਿਲਕੁਲ। ਹਾਂਜੀ, ਸੋ ਤੁਸੀਂ ਕਹਿ ਸਕਦੇ ਹੋ ਸ਼ਾਇਦ ਮਾਈਂਡ ਸੈਟ ਦਾ ਫ਼ਰਕ ਹੈਗਾ। ਤੁਸੀਂ ਜਿੱਦਾਂ ਇੰਡੀਆ ਤੋਂ ਜਦ ਬੱਚਾ ਆਇਆ ਜਾਂ ਕੋਈ ਵੀ ਸਟੂਡੈਂਟ ਹੈ, ਕੋਈ ਮੇਲ ਹੈ ਜਾਂ ਫੀਮੇਲ ਹੈ, ਉਹਨਾਂ ਨੇ ਉਹ ਸਟਰਗਲ ਦੇਖਿਆ ਜਾਂ ਇੱਥੇ ਆ ਕੇ ਉਹ ਸਟਰਗਲ ਕੀਤਾ, ਅਤੇ ਆਈ ਥਿੰਕ ਉਹ ਸਟਰਗਲ ਜਦੋਂ ਕਰਨ ਦੇ ਬਾਵਜੂਦ ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲਦੀ ਹੈ ਜਿੱਥੇ ਉਹਨਾਂ ਦਾ ਇੱਕ ਲਾਈਫ ਸੈੱਟ ਹੋ ਸਕਦੀ ਹੈ, ਇੱਕ ਪਰਪਸ ਮਿਲ ਸਕਦਾ, ਕੁਛ ਅਚੀਵ ਕਰ ਸਕਦੇ ਨੇ। ਆਈ ਥਿੰਕ ਜਿਹੜੀ ਉਹ ਮੋਟੀਵੇਟਰ ਹੈ ਨਾ, ਉਹ ਜਿਹੜਾ ਡਰਾਈਵਰ ਆ, ਆਈ ਥਿੰਕ ਦੈਟ ਗੋਜ਼ ਇਨ ਫੇਵਰ। ਦੂਜੀ ਗੱਲ ਹੁੰਦੀ ਹੈ, ਆਪਾਂ ਪਹਿਲਾਂ ਵੀ ਗੱਲ ਕਰਦੇ ਪਏ ਸੀ ਸ਼ੋਅ ਤੋਂ, ਕਿ ਜਿਹੜੇ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਆ, ਸਪੈਸ਼ਲੀ ਜੋ ਮੈਂ ਇੱਥੇ ਟਰੈਂਡ ਦੇਖਿਆ ਇਸ ਕੰਟਰੀ ਦੇ ਵਿੱਚ, ਉਹ ਐਕਚੁਅਲੀ ਫੋਰਸ ਕਰਦੇ ਨੇ ਕਿ ਨਹੀਂ ਤੁਸੀਂ ਮੈਡੀਸਨ ਕਰ ਲਓ ਜਾਂ ਡਾਕਟਰ ਬਣ ਜਾਓ ਜਾਂ ਤੁਸੀਂ ਆਪਣਾ ਲਾਇਰ ਬਣ ਜਾਓ ਜਾਂ ਬੈਂਕਰ ਬਣ ਜਾਓ। ਉਹ ਤੁਸੀਂ ਸਾਰਾ ਕੁਛ ਆਰਮੀ ਦੇ ਵਿੱਚ ਵੀ ਕਰ ਸਕਦੇ ਹੋ, ਬਿਲਕੁਲ, ਕਿਉਂਕਿ ਓਪਰਚੁਨਿਟੀਜ਼ ਵੀ ਹੈਗੀਆਂ। ਸੇਮ ਪ੍ਰੋਫੈਸ਼ਨ ਤੁਸੀਂ ਆਰਮੀ 'ਚ ਕਰ ਸਕਦੇ ਹੋ, ਬਟ ਆਰਮੀ ਦੇ ਨਾਲ ਤੁਹਾਨੂੰ ਇੱਕ ਹੁੰਦਾ ਹੈ ਕਿ ਜੇ ਤੁਸੀਂ ਸਿਵਿਲੀਅਨ ਦੇ ਵਿੱਚ ਇੱਕ ਲਾਇਰ ਹੋ ਜਾਂ ਡਾਕਟਰ ਹੋ, ਤੁਸੀਂ ਜੇ ਆਰਮੀ ਦੇ ਵਿੱਚ ਡਾਕਟਰ ਜਾਂ ਲਾਇਰ ਹੋ, ਤੁਹਾਨੂੰ ਉਸ ਤੋਂ ਡਬਲ ਰਿਸਪੈਕਟ ਮਿਲਦੀ ਹੈ, ਬਿਕੋਜ਼ ਪੀਪਲ ਐਕਚੁਅਲੀ ਲੁੱਕ ਐਟ ਯੂ ਐਂਡ ਗੈਟ ਇੰਸਪਾਇਰਡ। ਮੇਰੇ ਇੱਕ ਫਰੈਂਡ ਹੈਗੇ ਨੇ, ਆਈ ਥਿੰਕ ਉਹ ਤੁਹਾਡੇ ਸ਼ੋਅ ਦੇ ਵੀ ਪਹਿਲਾਂ ਆਏ ਸੀ, ਡਾਕਟਰ ਮਨੀਸ਼ ਚੌਹਾਨ। ਬਿਲਕੁਲ, ਹਾਂਜੀ, ਤੁਸੀਂ ਜਾਣਦੇ ਹੋਵੋਗੇ। ਹੁਣ ਸੋ ਅਗੇਨ ਹੀ ਇਜ਼ ਅ ਗੁੱਡ ਸੋਰਟ ਆਫ ਇੰਸਪੀਰੇਸ਼ਨ ਇਨ ਟਰਮਸ ਆਫ ਕਿ ਕਿੱਦਾਂ ਉਹਨਾਂ ਨੇ ਆ ਕੇ ਇੱਥੇ ਇਸਟੈਬਲਿਸ਼ ਕੀਤਾ। ਨਾਓ ਇਜ਼ ਟ੍ਰੇਨਡ ਟੂ ਬੀ ਅ ਡਾਕਟਰ, ਟੂ ਬੀ ਸਰਜਨ। ਉਹਦੇ ਮੇਰੇ ਨਾਲ ਕਿ ਮੈਡੀਕਲ ਸ਼ੋਅ ਵੀ ਕਰਦੇ ਨੇ। ਹਾਂਜੀ। ਸੋ ਉਹ ਚੀਜ਼ ਦੱਸਦਾ, ਉਹ ਫਰਕ ਪੈਂਦਾ ਕਿ ਤੁਸੀਂ ਸੇਮ ਪ੍ਰੋਫੈਸ਼ਨ ਤੁਸੀਂ ਆਰਮੀ 'ਚ ਵੀ ਕਰ ਸਕਦੇ ਹੋ, ਕਿਉਂਕਿ ਜਿਹੜਾ ਜੋਬ ਵੇਰੀਏਸ਼ਨ ਹੈਗਾ, ਇਟ ਪਲੇਸ ਟੂ ਯੋਰ ਸਟਰੈਂਥ। ਪਰ ਸਰਬਜੀਤ, ਇੱਕ ਮੈਂ ਨਾਲ ਦੀ ਨਾਲ ਤੁਹਾਨੂੰ ਡਿਸਟਰਬ ਨਹੀਂ ਕਰਨਾ, ਬਿਕੋਜ਼ ਮੈਂ ਨਾ ਖੋਜ ਕਰਦਾ ਹਾਂਜੀ ਕਿ ਕੀ ਗੱਲ ਹੈ ਸਾਡੇ ਯੰਗਸਟਰਸ ਇੱਥੇ ਕਿਉਂ ਨਹੀਂ ਆਉਂਦੇ ਪਏ। ਇੱਕ ਤਾਂ ਜੋ ਮੇਰੇ ਦਿਮਾਗ 'ਚ ਜੋ ਗੱਲ ਆਉਂਦੀ ਪਈ, ਮੈਂ ਹਮੇਸ਼ਾ ਹਰ ਸ਼ੋਅ 'ਚ ਮੇਰਾ ਕਹਿੰਦਾ, ਦੇਖੋ ਪਹਿਲੇ ਗੱਲ ਤਾਂ ਵੀ ਆਰ ਵੈਰੀ ਫੋਰਚੂਨੇਟ ਐਜ਼ ਅਕਾਲ ਚੈਨਲ, ਸਾਡੀ ਬੜੀ ਅੱਛੀ ਰਿਲੇਸ਼ਨ ਹੈ ਬ੍ਰਿਟਿਸ਼ ਫੋਰਸ ਦੇ ਨਾਲ। ਤੁਸੀਂ ਆਰਮੀ ਲੈ ਲਓ, ਨੇਵੀ ਲੈ ਲਓ, 에ਅਰ ਫੋਰਸ ਲੈ ਲਓ, ਮੈਟ ਪੁਲਿਸ ਲੈ ਲਓ, ਹਰ ਬੰਦਿਆਂ ਦੇ ਨਾਲ ਬਹੁਤ ਰਿਸਪੈਕਟ ਕਰਦੇ। ਜਦੋਂ ਵੀ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ, ਲਾਈਕ ਭਾਜੀ ਵਨ ਆਫ ਦਾ ਸੀਨੀਅਰ ਪੋਜੀਸ਼ਨ ਹੈਗੇ ਆ, ਇੱਦਾਂ ਦੇ ਬੰਦਿਆਂ ਨੂੰ ਬੁਲਾਉਣਾ ਮੁਸ਼ਕਿਲ ਹੁੰਦਾ, ਪਰ ਫਿਰ ਵੀ ਐਪਰੀਸ਼ੀਏਟ ਕਰ ਲਿਆ। ਤੁਸੀਂ ਟਾਈਮ ਬੜੀ ਦੂਰ ਰਹਿੰਦੇ ਨੇ, ਬੜੀ ਦੂਰੋਂ 1.5 ਘੰਟੇ ਦਾ ਰਸਤਾ ਸਫ਼ਰ ਕਰਕੇ ਰਾਤ ਦਾ ਟਾਈਮ ਆ ਵਾਪਸ ਜਾਣਾ, ਐਂਡ ਤੁਹਾਡੇ ਕਰਕੇ ਆਉਂਦੇ ਨੇ। ਮੈਂ ਤਾਂ ਕਿ ਲੋਕ ਆਪਣੇ ਉੱਠ ਕੇ ਨਾ
ਪਹਿਲੇ ਤੇ ਮੁਲਕ ਨੂੰ ਆਪਣਾ ਮੁਲਕ ਸਮਝੋ, ਫਿਰ ਪਲੀਜ਼ ਇਨ ਬ੍ਰਿਟਿਸ਼ ਫੋਰਸਿਸ ਐਂਡ ਪੋਲੀਟਿਕਸ ਇੰਟਰਸਟ ਲਵੋ। ਸਾਡੀ ਬਹੁਤ ਕਮੀ ਹੈ। ਪਹਿਲੀ ਜਨਰੇਸ਼ਨ ਨੇ ਬਹੁਤ ਹਾਰਡ ਵਰਕ ਕੀਤਾ, ਹਾਂਜੀ, ਕਾਫੀ ਜ਼ਿਆਦਾ ਸਟਰਗਲ ਕੀਤਾ। ਜਿੱਦਾਂ ਤੁਸੀਂ ਗਿਆ, ਉਹਨਾਂ ਨੂੰ ਸੇਮ ਸੀਗੇ, ਕਲਚਰ ਦਾ, ਲੈਂਗੁਏਜ ਦਾ, ਹਰ ਚੀਜ਼ ਦੀ ਪ੍ਰੋਬਲਮ ਸੀਗੀ। ਪੈਸੇ ਨਾਲੇ ਸੈੱਟ ਹੋ ਗਏ, ਮਤਲਬ ਬੱਚੇ ਥੋੜ੍ਹੇ ਜਿਹੇ ਨਾ ਕੰਫਰਟ ਜ਼ੋਨ ਚਲੇ ਗਏ ਨੇ। ਉਹ ਤੁਹਾਡੀ ਗੱਲ ਤੋਂ ਮੈਂ ਥੋੜ੍ਹਾ ਸਹਿਮਤ ਹੈਗਾ ਕਿ ਜੋ ਤੁਸੀਂ ਇੱਕ ਬੰਦਾ ਕੰਫਰਟ ਜ਼ੋਨ 'ਚ ਆ ਜਾਂਦਾ ਨਾ, ਉਹ ਫਿਰ ਉਸ ਚੀਜ਼ ਨੂੰ ਉਹ ਆਪਣੇ ਆਪ ਨੂੰ ਚੈਲੰਜ ਕਰਨ ਤੋਂ ਥੋੜ੍ਹਾ ਡਰਦਾ ਹੈ ਕਿ ਮੈਂ ਹੈਗਾ, ਮੇਰੇ ਸਿਰ ਦੇ ਉੱਤੇ ਇੱਕ ਮਕਾਨ ਹੈਗਾ, ਮੈਂ ਛੱਤ ਆ, ਮੈਨੂੰ ਈਜ਼ਲੀ ਇਨਕਮ ਆ ਰਹੀ ਹੈ, ਮੈਨੂੰ ਕਰਨ ਦੀ ਲੋੜ ਨਹੀਂ ਹੈਗੀ। ਭਾਜੀ ਇਹਦੇ ਕਈ ਰੀਜ਼ਨ ਹੋ ਸਕਦੇ ਨੇ, ਜਿੱਦਾਂ ਮੈਂ ਮਾਈਂਡਸੈਟ ਦੀ ਗੱਲ ਕੀਤੀ ਹੈ, ਫੈਮਿਲੀ ਵੈਲਿਊ ਕਹਿ ਸਕਦੇ ਹੋ, ਫੈਮਿਲੀ ਬਿਲੀਵ। ਮੈਨੂੰ ਲੱਗਦਾ ਕਿ ਜਿੱਥੇ ਤੱਕ ਫੈਮਿਲੀ ਵੈਲਿਊਜ਼ ਐਂਡ ਬਿਲੀਵਸ ਨੇ, ਦੇ ਪਲੇ ਅ ਮੈਸਿਵ ਪਾਰਟ। ਤੁਹਾਡਾ ਜਿਹੜਾ ਫਿਊਚਰ ਸ਼ੇਪ ਉਸੇ ਤਰ੍ਹਾਂ ਹੁੰਦਾ। ਫੈਮਿਲੀ ਸੀਗਾ ਕੋਈ? ਮੇਰੀ ਐਕਚੁਅਲੀ ਫੈਮਿਲੀ 'ਚ ਨਹੀਂ ਸੀਗੇ, ਮੇਰੇ ਫਾਦਰ ਸਾਹਿਬ ਪੁਲਿਸ ਦੇ ਵਿੱਚ ਸੀਗੇ। ਪੁਲਿਸ ਵਿੱਚ? ਹਾਂਜੀ। ਸੋ ਮੇਰੇ ਜਿਹੜੇ ਦਾਦਾ ਜੀ ਸੀ, ਮੇਰੇ ਗ੍ਰੈਂਡਫਾਦਰ, ਹੀ ਵਾਜ਼ DSP ਇੰਡੀਅਨ ਪੁਲਿਸ ਦੇ ਵਿੱਚ। ਸੋ ਸ਼ੁਰੂ ਤੋਂ ਜਿਹੜਾ ਸਾਡੇ ਮਾਹੌਲ ਦੇ ਵਿੱਚ, ਈਵਨ ਆਰਮੀ ਦੇ ਵਿੱਚ ਨਹੀਂ ਸੀ, ਬਟ ਅਸੀਂ ਯੂਨੀਫਾਰਮ ਦੇਖੀ ਹੈ। ਸੋ ਉਹ ਯੂਨੀਫਾਰਮ ਨੂੰ ਦੇਖ ਕੇ ਹਮੇਸ਼ਾ ਅਸੀਂ ਵੀ ਜਦੋਂ ਵੱਡੇ ਹੋਵਾਂਗੇ ਜਾਂ ਤਾਂ ਪੁਲਿਸ ਜੁਆਇਨ ਕਰਨੀ ਹੈ ਜਾਂ ਆਰਮੀ ਜੁਆਇਨ ਕਰਨੀ ਹੈ। ਸੋ ਉੱਥੋਂ ਉਹਦਾ ਸਟਾਰਟ ਹੋਇਆ ਥੋੜ੍ਹਾ ਵੀ ਉੱਥੋਂ ਹੈ। ਬਿਲਕੁਲ, ਹਾਂਜੀ। ਉਹ ਇੱਕ ਤੁਹਾਡਾ ਜਿੱਦਾਂ ਕਿ ਸ਼ੁਰੂ ਤੋਂ ਦੇਖਦੇ ਇੱਕ ਬੰਦਾ ਜਿੱਦਾਂ ਸੁਪਨੇ ਲੈਣੇ ਸ਼ੁਰੂ ਕਰ ਦਿੰਦਾ, ਫਿਰ ਉਹ ਇੱਕ ਤੁਹਾਡਾ ਜਿੱਦਾਂ ਲੌਂਗ ਟਰਮ ਵਿਜ਼ਨ ਬਣ ਜਾਂਦਾ। ਫਿਰ ਤੁਸੀਂ ਜੋ ਵੀ ਆਪਣੀ ਜ਼ਿੰਦਗੀ 'ਚ ਕਰਦੇ ਹੋ, ਉਸ ਚੀਜ਼ ਨੂੰ ਲੈ ਕਰਦੇ ਹੋ ਕਿ ਆਹ ਮੇਰਾ ਲੌਂਗ ਟਰਮ ਆ, ਇਹਨੂੰ ਮੈਂ ਕਿੱਦਾਂ ਅਚੀਵ ਕਰਨਾ। ਉਹ ਗ੍ਰੈਜੂਏਸ਼ਨ ਕਰੋ, ਜਾਂ ਤੁਸੀਂ ਐਗਜ਼ਾਮ ਪਾਸ ਕਰੋ, ਜਾਂ ਤੁਸੀਂ ਫਿਜ਼ੀਕਲ ਸਿਲੈਕਸ਼ਨ ਪਾਸ ਕਰੋ। ਬਟ ਜੇ ਤੁਸੀਂ ਦੇਖਿਆ ਜਾਏ ਇੰਡੀਆ ਦੇ ਵਿੱਚ ਤਾਂ ਖੈਰ ਆਰਮੀ ਦੀ ਸਿਲੈਕਸ਼ਨ ਬਹੁਤ ਜ਼ਿਆਦਾ ਹਾਰਡ ਆ। ਉਸ ਕੰਪੈਰੇਟਿਵਲੀ ਤਾਂ ਸ਼ਾਇਦ ਇੱਥੇ ਉਹਨਾਂ ਨਹੀਂ ਹੈਗਾ, ਬਟ ਓਪਰਚੁਨਿਟੀਜ਼ ਤੁਹਾਨੂੰ ਇੱਥੇ ਜ਼ਿਆਦਾ ਹੈਗੀਆਂ, ਮਿਲ ਜਾਂਦੀਆਂ। ਹਾਂਜੀ। all you have to do is a 2-day selection as long as your application is successful। ਪਰਬਰਾਈਟ ਦੇ ਵਿੱਚ ਤੁਹਾਡੀ ਸਿਲੈਕਸ਼ਨ, ਆਈ ਥਿੰਕ ਪਰਬਰਾਈਟ ਹੋ ਗਿਆ, ਲਿਚਫੀਲਡ ਹੋ ਗਿਆ, ਇਹਦੇ 'ਚ 2-3 ਜਗ੍ਹਾ ਹੈਗੀਆਂ ਜਿੱਥੇ ਤੁਸੀਂ 2 ਦਿਨ ਵਾਸਤੇ ਸਿਲੈਕਸ਼ਨ ਵਾਸਤੇ ਜਾਂਦੇ ਹੋ। ਪਹਿਲੇ ਦਿਨ ਤੁਹਾਡਾ ਇੰਟਰਵਿਊ ਹੁੰਦੀ ਹੈ, ਮੈਡੀਕਲ ਹੁੰਦਾ, ਜਿੱਦਾਂ ਥੋੜ੍ਹੇ ਜਿਹੀ ਤੁਹਾਡੇ ਸਕਿੱਲਸ ਦੇਖਦੇ ਨੇ, ਲੈਂਗੁਏਜ ਸਕਿੱਲਸ ਦੇਖਦੇ ਨੇ। ਇੱਕ ਤੁਹਾਡਾ ਐਪਟੀਟਿਊਡ ਟੈਸਟ ਹੁੰਦਾ। ਫਿਰ ਸੈਕਿੰਡ ਡੇ ਤੁਹਾਡਾ ਜਿੱਦਾਂ ਫਿਜ਼ੀਕਲ ਫਿਟਨੈਸ ਹੋ ਗਿਆ, ਕਮਾਂਡ ਟਾਸਕ ਹੋ ਗਏ। ਦੇਖਦੇ ਨੇ ਕਿ ਤੁਹਾਡਾ ਜਿਹੜਾ ਲੈਂਗੁਏਜ 'ਤੇ ਕਿੰਨਾ ਗ੍ਰਿਪ ਹੈ, ਤੁਸੀਂ ਤੁਹਾਡਾ ਮੈਂਟਲ ਜਿਹੜਾ ਐਪਟੀਟਿਊਡ ਆ ਕਿੰਨਾ, ਕਿ ਤੁਸੀਂ ਕਿੰਨੇ ਕੁ ਫਿਜ਼ੀਕਲ ਅਤੇ ਮੈਂਟਲ ਰੋਬਸਟਨੈਸ ਹੈਗੇ ਹੋ, ਕਿਉਂਕਿ ਜੋ ਆਰਮੀ ਨੂੰ ਚਾਹੀਦਾ ਹੁੰਦਾ। ਕਿਉਂਕਿ ਕਈ ਸਿਚੁਏਸ਼ਨ ਇਹੋ ਜਿਹੀਆਂ ਹੁੰਦੀਆਂ ਆਰਮੀ ਦੇ ਵਿੱਚ ਜਿੱਥੇ ਯੂ ਹੈਵ ਟੂ ਬੀ ਅਵੇ ਫੋਰ 6 months। ਜਿੱਦਾਂ ਮੈਂ ਅਫਗਾਨਿਸਤਾਨ 3 ਵਾਰ ਗਿਆ ਹੋਇਆ। ਸੋ ਮਾਈ ਫਸਟ ਟੂਰ ਵਾਜ਼ ਲਾਈਕ 7 months, ਜਿਹਦੇ 'ਚ ਤੁਸੀਂ ਸਿਰਫ ਇੱਕ ਵਾਰ ਵਾਪਸ ਆ ਸਕਦੇ ਸੀ। ਤੁਸੀਂ ਫੈਮਿਲੀ ਤੋਂ ਦੂਰ ਹੋ, ਉਹਨਾਂ ਨਾਲ ਡੇਲੀ ਗੱਲ ਬਾਤ ਨਹੀਂ ਕਰ ਸਕਦੇ, ਜਾਂ ਆਪਣੇ ਫਰੈਂਡਸ ਨੂੰ ਨਹੀਂ ਮਿਲ ਸਕਦੇ। ਸੋ ਉਹ ਚੀਜ਼ ਵੀ ਕਾਫੀ ਹੈਲਪ ਕਰਦੀ ਹੈ। ਐਂਡ ਦੈਟਸ ਆਲ ਗੈਟ ਜੱਜ ਬਾਏ ਯੋਰ ਜਿੱਦਾਂ ਤੁਹਾਡੀ ਟ੍ਰੇਨਿੰਗ ਡਿਜ਼ਾਈਨ ਕੀਤੀ ਹੁੰਦੀ ਹੈ, ਜਾਂ ਤੁਸੀਂ ਉਸ ਤੋਂ ਪਹਿਲਾਂ ਜਿਹੜੀ ਪ੍ਰੀ ਡਿਪਲੋਇਮੈਂਟ ਟ੍ਰੇਨਿੰਗ ਹੁੰਦੀ ਹੈ, ਉਹ ਸਾਰਾ ਉਹਦੇ ਦੌਰਾਨ ਹੁੰਦਾ। ਜਦ ਤੁਸੀਂ ਪੜ੍ਹਦੇ ਸੀਗੇ ਤੁਹਾਡੇ ਦਿਮਾਗ 'ਚ ਬਿਲਕੁਲ ਨਹੀਂ ਸੀਗਾ ਉਦੋਂ ਆਰਮੀ ਦਾ? ਮੇਰੇ ਦਿਮਾਗ 'ਚ ਤਾਂ ਨਹੀਂ ਸੀ ਹੈਗਾ। ਤੁਹਾਨੂੰ ਮੈਂ ਸਹੀ ਦੱਸਾਂ, ਮੇਰੇ ਦਿਮਾਗ 'ਚ ਸ਼ੁਰੂ ਸੀ ਕਿ ਜਿੱਦਾਂ ਫਾਦਰ ਸਾਹਿਬ ਸੀ ਮੇਰੇ, ਗ੍ਰੈਂਡਫਾਦਰ ਸਾਹਿਬ ਸੀ ਕਿ ਪੁਲਿਸ ਜੁਆਇਨ ਕਰਨੀ ਆ। ਸੋ ਮੇਰਾ ਦਿਮਾਗ ਸੀ ਵੀ ਮੈਂ ਸ਼ਾਇਦ ਪੁਲਿਸ ਜੁਆਇਨ ਕਰਨੀ ਆ। ਬਟ ਯੂਨੀਫਾਰਮ ਸੀਗਾ ਕਿ ਇੱਕ ਯੂਨੀਫਾਰਮ ਸਰਵਿਸ ਦੇ ਵਿੱਚ ਜਾਣਾ। ਜਿੱਦਾਂ ਕਿਹਾ ਕਿ ਜਿੱਦਾਂ ਮੇਰਾ ਬ੍ਰਦਰ ਛੋਟਾ, ਉਹਨੇ ਜੁਆਇਨ ਕੀਤੀ ਤਾਂ ਉਹਨੇ ਜਿੱਦਾਂ ਮੈਨੂੰ ਦੱਸਿਆ, ਇੱਕ ਉਹਨੇ ਪਰਪਸ ਦੇ ਤਾ। ਮੈਨੂੰ ਲੱਗਾ ਕਿ ਚਲੋ ਇੰਡੀਅਨ ਪੁਲਿਸ ਨਹੀਂ ਸੀ ਤਾਂ ਬ੍ਰਿਟਿਸ਼ ਆਰਮੀ ਹੀ ਜੁਆਇਨ ਕਰ ਸਕਦੇ ਹਾਂ। ਔਰ ਮੈਨੂੰ ਅੱਜ 18 ਸਾਲ ਹੋ ਗਏ ਨੇ ਜੁਆਇਨ ਕੀਤੇ ਹੋਏ। ਐਂਡ 18 ਸਾਲ ਹੋ ਗਏ। ਐਂਡ ਆਈ ਵੁੱਡ ਰეკਮੈਂਡ ਟੂ ਐਨੀਵਨ। ਵਾਟ ਡਿਡ ਯੂ ਜੁਆਇਨ ਐਜ਼? ਜਦੋਂ ਤੁਸੀਂ ਪਹਿਲਾਂ ਆਏ ਸੀਗੇ, ਕਿਉਂਕਿ ਬੜਾ ਇੰਪੋਰਟੈਂਟ ਹੈ, ਕਿਉਂਕਿ ਰੈਂਕਿੰਗ ਵਗੈਰਾ ਥੋੜ੍ਹਾ ਜਿਹਾ ਮੈਨੂੰ ਦੱਸੋ। ਹਾਂਜੀ। ਤੁਸੀਂ ਬਿਲਕੁਲ ਆਰਡੀਨਰੀ, ਵਾਟ ਵਾਸ ਯੂ ਕਾਲਡ ਦੈਨ? ਆਈ ਵਾਸ ਕਾਲਡ 에ਅਰ ਟਰੂਪਰ ਭਾਜੀ। 에ਅਰ ਟਰੂਪਰ? ਹਾਂਜੀ, ਬੇਸਿਕਲੀ ਜਿਹਨੂੰ ਪ੍ਰਾਈਵੇਟ ਵੀ ਕਹਿ ਸਕਦੇ ਹਾਂ, ਇੱਕ ਸਿਪਾਹੀ ਵੀ ਕਹਿੰਦੇ ਹਾਂ ਜਿਹਨੂੰ ਆਪਾਂ। ਅੱਛਾ, ਸਿਪਾਹੀ। ਹਾਂਜੀ, ਸਿਪਾਹੀ ਸੀਗਾ। ਬਟ ਉਦੋਂ ਇਹ ਸੀ ਵੀ ਆਰਮੀ ਜੁਆਇਨ ਕਰਨੀ, ਇੱਕ ਪੈਸ਼ਨ ਸੀ ਵੀ ਟ੍ਰੇਨਿੰਗ ਕਲੀਅਰ ਕਰਨੀ ਹੈ, ਬ੍ਰਿਟਿਸ਼ ਆਰਮੀ ਜੁਆਇਨ ਕਰਨੀ ਹੈ। ਕੀ ਬਾਤ ਹੈ। ਕਿਉਂਕਿ ਉਦੋਂ ਸੁਣਨ 'ਚ ਬੜਾ ਅਜੀਬ ਜਿਹਾ ਲੱਗਦਾ ਹੁੰਦਾ ਸੀ। ਸੋ ਜਦੋਂ ਘਰਦਿਆਂ ਨੂੰ ਦੱਸਿਆ ਵੀ ਹਾਂਜੀ ਇੱਦਾਂ ਜੁਆਇਨ ਕਰਨੀ ਹੈ, ਫਿਰ ਜਿੱਦਾਂ ਪਿੰਡ 'ਚ ਗੱਲ ਚੱਲਦੀ ਹੈ ਜਾਂ ਫਾਦਰ ਸਾਹਿਬ ਕਿਤੇ ਬਾਹਰ ਜਾਂਦੇ ਸੀ, ਕਹਿੰਦੇ ਸੀ ਵੀ ਮੇਰਾ ਮੁੰਡਾ ਬ੍ਰਿਟਿਸ਼ ਆਰਮੀ ਜੁਆਇਨ ਕਰ ਰਿਹਾ, ਸਾਰੇ ਕਹਿੰਦੇ ਸੀ ਨਹੀਂ ਇੱਦਾਂ ਕਿੱਦਾਂ ਹੋ ਸਕਦਾ ਵੀ ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ, ਕਿਉਂਕਿ ਲੋਕਾਂ ਦੇ ਵਿੱਚ ਇੰਨਾ ਅਵੇਅਰਨੈਸ ਨਹੀਂ ਸੀ ਹੈਗੀ, ਪਤਾ ਨਹੀਂ ਸੀ ਹੈਗਾ। ਸੋ ਜਦੋਂ ਆਰਮੀ ਜੁਆਇਨ ਕੀਤੀ ਫਿਰ ਉਦੋਂ ਸੀ ਵੀ ਹੁਣ ਆਰਮੀ ਲਾਈਫ ਇੰਜੋਏ ਕਰਨੀ ਹੈ। ਪਰ ਦਿਮਾਗ 'ਚ ਕਦੇ ਨਹੀਂ ਸੀ ਹੈਗਾ ਵੀ ਹਾਂਜੀ ਪ੍ਰਮੋਟ ਹੋਣਾ ਹੈ ਜਾਂ ਅਸੀਂ ਸਿਰਫ ਪ੍ਰਮੋਸ਼ਨ ਵਾਸਤੇ ਕੰਮ ਕਰਨਾ ਹੈ। ਆਈ ਥਿੰਕ ਯੂ ਵਰ ਟੂ ਹੈਪੀ ਕਿ ਜੌਬ ਹੈਗਾ, ਮੇਰੇ ਕੋਲ ਜੌਬ ਹੈਗਾ, ਮੈਂ ਆਰਮੀ ਦੇ ਵਿੱਚ ਹੈਗਾ, ਮੈਨੂੰ ਇਹ ਸੀਗਾ। ਆਈ ਵਾਸ ਹੈਪੀ, ਆਈ ਵਾਸ ਇੰਜੋਇੰਗ। ਮੇਰੀ ਆਈ ਥਿੰਕ ਡਿਪਲੋਇਮੈਂਟ ਜਦੋਂ ਮੈਨੂੰ ਪਤਾ ਲੱਗਾ ਮੈਂ ਅਫਗਾਨਿਸਤਾਨ ਜਾਣਾ, ਆਈ ਵਾਸ ਸੋ ਹੈਪੀ ਕਿ ਐਟਲੀਸਟ ਯਾਰ ਜਿਸ ਚੀਜ਼ ਜਿਹਦਾ ਇੱਕ ਰੀਜ਼ਨ ਹੁੰਦਾ ਵੀ ਤੁਸੀਂ ਆਰਮੀ ਜੁਆਇਨ ਕਰਦੇ ਹੋ, ਇੱਕ ਚੈਲੰਜ ਹੁੰਦਾ ਵੀ ਮੈਂ ਡਿਪਲੋਏ ਹੋਵਾਂਗਾ ਜਾਂ ਜੋ ਐਕਸਪੈਕਟਡ ਹੁੰਦਾ ਬੀਇੰਗ ਆਰਮੀ ਮੈਨ। ਸੋ ਆਈ ਵਾਸ ਰੀਅਲੀ ਹੈਪੀ। ਜਦੋਂ ਮੈਨੂੰ ਯਾਦ ਹੈ ਮੈਂ ਉੱਥੇ ਆਈ ਥਿੰਕ ਲੈਂਡ ਕੀਤਾ ਆਪਣਾ ਹੈਲਮੰਡ ਪ੍ਰੋਵਿੰਸ ਦੇ ਵਿੱਚ। ਮੈਨੂੰ ਲੱਗਿਆ ਨਹੀਂ ਕਿ ਜਿੱਦਾਂ ਮੈਂ ਅਫਗਾਨਿਸਤਾਨ ਦੇ ਵਿੱਚ, ਕਿਉਂਕਿ ਸਾਰਾ ਮਾਹੌਲ ਜਿਹੜਾ ਕਲਚਰ ਤੁਸੀਂ ਕਹਿ ਲਓ, ਸਾਰਾ ਐਟਮੋਸਫੀਅਰ
एनवायरनमेंट हो गया, टैंपरेचर हो गया, सारा कुछ उदा लगा जिदा बंदा इंडिया च ਜਿਹੜੇ ਤੁਹਾਡੀ ਸਾਰੀ ਗਰੁੱਪ ਸੀਗਾ ਹਾਂਜੀ ਉਹ ਮੈਨੂੰ ਦੱਸੋ ਉਹਨਾਂ ਦਾ ਕਿੱਦਾਂ ਦਾ ਬਿਹੇਵੀਅਰ ਹੁੰਦਾ ਸਪੈਸ਼ਲੀ ਇਟਸ ਇੰਪੋਰਟੈਂਟ ਫॉर ਪੀਪਲ ਟੂ ਨੋ ਪਹਿਲਾਂ ਤਾਂ ਕੇਸ਼ਨ ਹੋਵੇ ਫਿਰ ਉੱਤੋਂ ਸੁਧਾਰ ਹੋਵੇ ਬੜੇ ਲੋਕਾਂ ਨੂੰ ਗੁਰਿਆਂ ਨੂੰ ਪਤਾ ਹੈ ਆਪਣੇ ਹੋਸਟ ਕਮਿਊਨਿਟੀ ਨੂੰ ਕਿ ਇਹ ਬਹਾਦਰ ਕੌਮ ਹੈਗੀ ਹੈ ਇਹ ਫੌਜੀ ਕੌਮ ਹੈਗੀ ਹੈ ਜਿੱਥੇ ਵਾਰੀਅਰ ਬਣਨਾ ਹੈ ਵਾਰੀਅਰ ਵੀ ਬਣਦੇ ਨੇ ਇਹ ਕਮਜ਼ੋਰ ਨਹੀਂ ਹੈ ਤੇ ਉਹਨਾਂ 'ਚ ਕੋਈ ਇੱਦਾਂ ਦਾ ਸੀਗਾ ਤੁਹਾਡੇ ਲਈ ਕੋਈ ਰਿਸਪੈਕਟ ਸੀਗੀ ਕਿ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਤੁਹਾਡੇ ਬਾਰੇ ਭਾਜੀ ਮੈਂ ਬਲੀਵ ਕਰਦਾ ਕਿ ਯੂ ਮੇਕ ਯੋਰਸੈਲਫ ਤੁਸੀਂ ਆਪਣੇ ਆਪ ਨੂੰ ਬਣਾਉਂਦੇ ਹੋ ਆਪਣੇ ਆਪ ਨੂੰ ਇਸਟੈਬਲਿਸ਼ ਕਰਦੇ ਹੋ ਆਪਣੇ ਇੱਕ ਪਰਸੈਪਸ਼ਨ ਤੁਸੀਂ ਕ੍ਰੀਏਟ ਕਰਦੇ ਹੋ ਲੋਕਾਂ ਦੇ ਵਿੱਚ ਉਹ ਹੁੰਦੀ ਹੈ ਤੁਹਾਡੇ ਵਰਕ ਐਥਿਕਸ ਹੋ ਗਏ ਤੁਹਾਡੀ ਵੈਲਿਊਜ਼ ਹੋ ਗਈਆਂ ਐਂਡ ਹਾਊ ਯੂ ਇੰਟਰੈਕਟ ਵਿਦ योर टीम ਦੇ ਵਿੱਚ ਸੋ ਮੇਰਾ ਦਿਮਾਗ 'ਚ ਕਦੇ ਇੱਦਾਂ ਨਹੀਂ ਸੀ ਹੈਗਾ ਜਿੱਦਾਂ ਮੈਂ ਹਾਂ ਠੀਕ ਹੈ ਬੰਦਾ ਜਿਹੜਾ ਨਾਲ ਦੇ ਹੁੰਦੇ ਨੇ ਕਦੀ ਉਹਨਾਂ ਨੇ ਪਹਿਲਾਂ ਕਿਸੇ ਸਰਦਾਰ ਨਾਲ ਜਾਂ ਜੋ ਸਪੈਸ਼ਲੀ ਕੋਈ ਇੰਡੀਅਨ ਸੋਲਜਰ ਦੇ ਨਾਲ ਕੰਮ ਨਹੀਂ ਸੀ ਕੀਤਾ ਸੋ ਉਹਨਾਂ ਦੇ ਇੱਕ ਆਪਣੀ ਪਰਸੈਪਸ਼ਨ ਹੁੰਦੀਆਂ ਜਾਂ ਇੱਕ ਆਪਣਾ ਹੁੰਦਾ ਵੀ ਐਪਰੀਹੈਂਸ ਕਿ ਨਹੀਂ ਅਸੀਂ ਯਾਰ ਓਪਨਲੀ ਨਹੀਂ ਹੋਣਾ ਜਾਂ ਸਾਡੀ ਲਿਮਿਟੇਸ਼ਨ ਕੀ ਨੇ ਆਪਾਂ ਕਿੱਥੇ ਤੱਕ ਗੱਲ ਕਰ ਸਕਦੇ ਹਾਂ ਬਟ ਯੂ ਹੈਵ ਟੂ ਬ੍ਰੇਕ ਦੈਟ ਆਈਸ whether that's by the social interaction ਜਾਂ ਤੁਸੀਂ ਜਿੱਦਾਂ ਕਹਿ ਲਓ ਵੀ ਇੱਕ ਬੈਂਟਰ ਜਿਹਨੂੰ ਆਪਾਂ ਕਹਿ ਦਿੰਦੇ ਆ ਵਰਕ ਪਲੇਸ 'ਤੇ ਹੋ ਗਿਆ ਵੀ ਕ੍ਰੀਏਟ ਦਾ ਫਲੈਕਸੀਬਿਲਿਟੀ ਆਈ ਥਿੰਕ ਦੈਟਸ ਮਸਟ ਜੇ ਅਸੀਂ ਸੋਚੀਏ ਕਿ ਨਹੀਂ ਯਾਰ ਅਸੀਂ ਆਰਮੀ ਜੁਆਇਨ ਕਰ ਲਈਏ ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਸਾਨੂੰ ਇਹ ਅਕੋਮੋਡੇਟ ਕਰਨ ਆਈ ਥਿੰਕ ਦੋਵੇਂ ਧਿਰਾਂ ਦਾ ਹੈਗਾ ਵੀ ਜਿੰਨਾ ਮੇਰਾ ਫਰਜ਼ ਜਿੰਨਾ ਰਿਸਪੌਂਸਿਬਿਲਿਟੀ ਉਹਨਾਂ ਦੀ ਹੈਗੀ ਉਨੀ ਹੀ ਮੇਰੀ ਰਿਸਪੌਂਸਿਬਿਲਿਟੀ ਮੇਰੀ ਹੈ ਵੀ ਉਸ ਚੀਜ਼ ਨੂੰ ਐਡਜਸਟ ਕਰਾਂ ਮੈਂ ਬੇਸ਼ੱਕ ਕਹਿੰਦਾ ਤੁਹਾਡੀ ਸਪੈਸ਼ਲੀ ਡਬਲ ਹੋ ਜਾਂਦੀ ਹੈ ਇੱਕ ਤੇ ਤੁਸੀਂ ਰੰਗਦਾਰ ਨੂੰ ਰਿਪਰੈਜ਼ੈਂਟ ਕਰਦੇ ਹੋ ਹਾਂਜੀ ਇੱਕ ਤੁਸੀਂ ਆਰਮੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਡਬਲ ਕੀ ਟ੍ਰਿਪਲ ਚੌਥੋ ਚਾਰ ਜਗ੍ਹਾ ਤੋਂ ਹੋ ਜਾਂਦੀ ਹੈ ਇੱਕ ਤੁਸੀਂ ਦਸਤਾਰ ਪਾਈ ਹੋਈ ਹੈ ਹਾਂਜੀ ਨਾ ਤੁਸੀਂ ਸਾਰੀ ਸਿੱਖ ਕਮਿਊਨਿਟੀ ਨੂੰ ਵਰਲਡ ਵਾਈਡ ਜਿੱਥੇ ਵੀ ਬੈਠੇ ਤੁਸੀਂ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਯੂ ਆਰ ਲਿੰਕਡ ਟੂਗੇਦਰ ਇਨਟੂ ਵਨ ਐਟ ਦ ਬ੍ਰਿਟਿਸ਼ ਆਰਮੀ ਦੇ ਵਿੱਚ ਹਾਂਜੀ ਬੜੀ ਵੱਡੀ ਰਿਸਪੌਂਸਿਬਿਲਿਟੀ ਹੈ ਕਿਉਂਕਿ ਅਗਰ ਜੇ ਕੋਈ ਆਮ ਸੌਰੀ ਕੋਈ ਬੰਦੇ ਦੇ ਦਸਤਾਰ ਨਾ ਬੰਨੀ ਹੋਵੇ ਤੇ ਕੋਈ ਗਲਤ ਕੁਝ ਹੋ ਜਾਏ ਤੇ ਪਤਾ ਨਹੀਂ ਲੱਗਦਾ ਕੌਣ ਹੈ ਸਿਰਫ ਉਹ ਬੰਦੇ ਦਾ ਨਾਮ ਬਦਨਾਮ ਹੁੰਦਾ ਕਮਿਊਨਿਟੀ ਦਾ ਨਹੀਂ ਹੁੰਦਾ ਹਾਂਜੀ ਤੁਹਾਡੇ ਨਾਲ ਕਿਉਂਕਿ ਦਸਤਾਰ ਬੰਨੀ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਤੁਹਾਡਾ ਨਾਮ ਪਤਾ ਵੀ ਨਾ ਪਤਾ ਵੀ ਸਰਦਾਰ ਸੀਗਾ ਨਹੀਂ ਉਹ ਤੁਹਾਡੀ ਗੱਲ ਸਹੀ ਭਾਈ ਜਿੰਨੀ ਰਿਸਪੌਂਸਿਬਿਲਿਟੀ ਉਨੀ ਅਕਾਊਂਟੇਬਿਲਿਟੀ ਵੀ ਹੈਗੀ ਹੈ ਹਾਂ ਹੈ ਨਾ ਇਹ ਸਭ ਚੀਜ਼ਾਂ ਸੋ ਯੂ ਹੈਵ ਟੂ ਬੀ ਰੀਅਲੀ ਕੇਅਰਫੁਲ ਕਿ ਜਦੋਂ ਤੁਸੀਂ ਆਰਮੀ 'ਚ ਹੋ ਤੁਸੀਂ ਕਿਤੇ ਬਾਹਰ ਕਿਸੇ ਕੋਈ ਇਵੈਂਟ ਅਟੈਂਡ ਕਰ ਰਹੇ ਹੋ ਸੋ ਯੂ ਹੈਵ ਟੂ ਕੈਰੀ ਯੋਰਸੈਲਫ ਇਨ ਅ ਪ੍ਰੋਫੈਸ਼ਨਲ ਮੈਨਰ ਵਿਚ ਆਰਮੀ ਐਕਸਪੈਕਟ ਯੂ ਆਲ ਦ ਟਾਈਮ 24/7 ਕਿ ਯੂ ਹੈਵ ਯੋਰ ਵੈਲਿਊਜ਼ ਐਂਡ ਸਟੈਂਡਰਡਸ ਐਂਡ ਯੂ ਹੈਵ ਟੂ ਅਬਾਈਡ ਬਾਏ ਦੈਟ ਜੇ ਤੁਸੀਂ ਉਸ ਚੀਜ਼ ਤੋਂ ਡਿਵੀਏਟ ਕਰਦੇ ਹੋ ਦੈਨ ਉਹਦੇ 'ਚ ਡਿਸਪਲਿਨਰੀ ਐਕਸ਼ਨ ਵੀ ਹੁੰਦਾ ਐਂਡ ਮੋਰ ਓਵਰ ਜਿੱਦਾਂ ਤੁਸੀਂ ਕਿਹਾ ਸਪੈਸ਼ਲੀ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਤੁਹਾਡੇ ਜਿਹੜਾ ਮਤਲਬ ਤੁਹਾਡੀ ਅਕਾਊਂਟੇਬਿਲਿਟੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਕਿ ਤੁਸੀਂ ਇੱਕ ਸਿਰਫ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਕੇ ਤੁਸੀਂ ਇੱਦਾਂ ਦਾ ਕੋਈ ਕੰਮ ਕਰਦੇ ਹੋ ਤਾਂ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਸੋ ਯੂ ਹੈਵ ਟੂ ਬੀ ਕੇਅਰਫੁਲ ਡਿਸਕ੍ਰਿਮੀਨੇਟ ਨਹੀਂ ਮੈਂ ਕਰਦਾ ਕਿਸੇ ਨਾਲ ਇਹ ਹਰ ਕਲਚਰ 'ਚ ਹੈਗਾ ਆਮ ਸੌਰੀ ਕਿਉਂਕਿ ਜਦੋਂ ਜਾਤ ਵਾਲੇ ਇਕੱਠੇ ਹੁੰਦੇ ਨੇ ਜਿੱਦਾਂ ਤੁਸੀਂ ਦੋ ਆਪਣੇ ਪਿੰਡ ਤੋਂ ਆਉਂਦੇ ਨੇ ਤੁਹਾਡੀ ਰਿਸ਼ਤੇਦਾਰੀ ਬਣ ਜਾਂਦੀ ਹੈ ਯਾਰ ਮੇਰੇ ਇਲਾਕੇ ਦਾ ਬੰਦਾ ਹੈ ਮੇਰੇ ਪਿੰਡ ਦਾ ਬੰਦਾ ਹੈਗਾ ਹਾਂਜੀ ਮੈਂ ਜੇ ਕਿਤੇ ਟਰੈਵਲ ਕਰਾਂ ਕਿਤੇ ਵੀ ਏਅਰਪੋਰਟ 'ਤੇ ਜਾਵਾਂ ਜਾਂ ਮੈਂ ਟ੍ਰੇਨ 'ਚ ਜਾਵਾਂ ਲੰਡਨ ਸਿਟੀ 'ਚ ਜਾਵਾਂ कि मैं यूनीफॉर्म देखांगा मैं हाँ देख के मैं दूजे पासे हो जाऊँगा कि हाँ देखा मैं कोई यूनीफॉर्म सीगा पता नहीं कौन सीगा एक सरदार होएगा तो मैं खड़ा होऊंगा मैं उन्हें बुलावांगा आई टॉक टू हिम नहीं टोटली एग्री हाँ जी जदों भी आई थिंक आई वॉज मैं लास्ट वीक की गल आ लास्ट मंडे देयर वाज अ कॉमनवैल्थ परेड इन लंडन इत्थे लंडन गेट दे विच सीगा सो आई वॉज ट्रैवलिंग विद माई फ्रेंड्स इन यूनीफॉर्म एंड वो दस्तार देख के सारे बंदे नूं एक बंदा ना जिद्दां एक रिएक्शन उन्हां दा इट स्पीक्स फॉर एवरीथिंग देख के पुछना कि पहली गल तो कई बार परसैप्शन इदा होंदी है कि इज इट इंडियन आर्मी पता थोड़ी गल पीछे मैं दसिया किसी सैटरडे मैं पार्टी ते गया हाँ जी तो non-Sikhs है कोई अदा तो मैं प्लीज देखा करो मैं बड़े ब्रिटिश फोर्स तो लैके आया मेरे को सार्जेंट मेरे प्रोग्राम च आ रहा कहते इंडियन आर्मी च आ रहा इमीजिएटली क्यों उन्होंने जिसे लोग बिलीव नहीं करते कि तुम ब्रिटिश आर्मी च भी इदा दा बन सकते हाले एक्सैप्ट नहीं हो रहा नहीं एक्सैप्ट भी तुसी कह सकते भाई दूजी गल है कि आई डोंट थिंक कि मैनी पीपल नोज कि तुसी इदां ब्रिटिश आर्मी ज्वाइन कर सकते हो वो फिर दैट्स वाई वी टेक दिस रिस्पॉन्सिबिलिटी कि जो भी कोई इवेंट होंदा वी मेक श्योर कि देयर इज रिप्रजेंटेशन ईवन कि जो कोई आके पुछदा है कि ओ तुसी इंडियन आर्मी तो या इंडियन आर्मी इत्थे कर रही है एटलीस्ट दैट्स एटलीस्ट गिव्स द इंगेजिंग पॉइंट कि असी उन्हां नाल गलबात करके
ਸਪੈਸ਼ਲੀ ਜੇ ਗੇਟ ਕੀਪਰਸ ਨੇ, ਜਦੋਂ ਕੋਈ ਪੇਰੈਂਟਸ ਹੋ ਗਿਆ ਜਾਂ ਕੋਈ ਸਕੂਲ ਟੀਚਰਸ ਹੋ ਗਏ ਜਾਂ ਕੁਛ ਵੀ ਇੱਦਾਂ ਹੋ ਗਿਆ, ਸਾਡੇ ਨਾਲ ਕਈ ਵਾਰ ਇੱਦਾਂ ਹੋਇਆ। ਪਰ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਨਹੀਂ ਅਸੀਂ ਬ੍ਰਿਟਿਸ਼ ਆਰਮੀ 'ਚ ਫਿਰ ਜੋ ਤੁਸੀਂ ਆਪਣੀ ਜਰਨੀ ਦੀ ਗੱਲ ਕਰਦੇ ਹੋ, ਆਪਣੇ ਆਪ ਨੂੰ ਇੰਟਰੋਡਿਊਸ ਕਰਦੇ ਹੋ, ਐਂਡ ਦੇ ਗੈਟ ਸੋ ਇੰਸਪਾਇਰਡ। ਐਂਡ ਦੈਨ ਵੀ ਹੈਵ ਹੈਡ ਇਨਵੀਟੇਸ਼ਨਸ ਪ੍ਰੀਵੀਅਸਲੀ, ਕੋਈ ਸਾਡੇ 1-2 ਸਕੂਲ ਟੀਚਰਸ ਦੇ ਨਾਲ ਇੱਦਾਂ ਗੱਲ ਹੋਈ, ਵੀ ਹੈਵ ਬੀਨ ਇਨਵਾਈਟਡ ਦ ਸਕੂਲ ਜਸਟ ਟੂ ਟਾਕ ਟੂ ਦ ਕਿਡਸ, ਯੂ ਨੋ, ਟਾਕ ਅਬਾਊਟ the career and the job structure within the British Army as well। ਕੱਲਾ ਇੱਥੇ ਹੀ ਨਹੀਂ ਹੈਗਾ। ਆਈ ਥਿੰਕ ਨਾਓ ਜਿਹੜੀ ਸਪੈਸ਼ਲੀ ਇੰਡੀਆ ਦੇ ਵਿੱਚ ਵੀ, ਆਈ ਹੈਵ ਬੀਨ ਟੂ ਵਨ ਆਫ ਦੀ ਵਰਚੁਅਲ ਸ਼ੋਅ ਦੇ ਵਿੱਚ, ਜਿੱਥੋਂ ਆਈ ਵਾਜ਼ ਇਨਵਾਈਟਡ ਬਾਈ ਵਨ ਆਫ ਦੀ ਇੰਡੀਅਨ ਸਕੂਲ, ਜਿਹਦੇ ਵਿੱਚ ਜਿਹੜਾ ਪ੍ਰੋਜੈਕਟ ਸੀਗਾ ਉਹਦੇ 'ਚ ਇੱਕ ਜਿਹੜਾ ਗਰੁੱਪ ਸੀਗਾ ਉਹਨਾਂ ਨੇ ਚੂਜ਼ ਕੀਤਾ ਸੀ ਅਬਾਊਟ ਦ ਬ੍ਰਿਟਿਸ਼ ਆਰਮ ਫੋਰਸਿਸ। ਸੋ ਆਈ ਵਾਜ਼ ਸਪੀਕਰ ਦੇਅਰ ਐਂਡ ਦ ਕਿਡਸ ਵਰ ਸੋ ਕਿਊਰੀਅਸ, ਉਹ ਇੱਕਦਮ ਐਕਸਾਈਟਡ ਹੋ ਗਏ ਐਂਡ ਦੇ ਹੈਡ ਸੋ ਮੈਨੀ ਕੁਐਸਚਨਸ ਅਬਾਊਟ ਕਿ ਆਹ ਚੀਜ਼ ਕਿੱਦਾਂ, ਵੀ ਕੌਣ ਉੱਥੇ, ਕੀ ਹਿਸਾਬ ਕਿਤਾਬ ਹੈਗਾ, ਤੁਹਾਡਾ ਰੈਂਕ ਕੀ ਆ, what are the facilities, how can we join the British Army? So I was like ਕਿ ਆਹ ਦੇਖ ਲਓ ਜਿਹੜੇ ਬੱਚੇ ਨੇ, they are so curious about it and I think that's must thing we need show ਇੱਥੇ ਵੀ। ਤੁਸੀਂ ਗੱਲ ਕੀਤੀ, ਜਦੋਂ ਤੁਸੀਂ ਕੋਈ ਵੀ ਪ੍ਰੋਫੈਸ਼ਨ ਬਾਹਰ ਕਰਦੇ ਹੋ ਉਸੇ ਨੂੰ ਤੁਸੀਂ ਆਮਿਸ਼ ਕਰ ਸਕਦੇ ਹੋ। ਹਾਂਜੀ ਹਾਂਜੀ। ਹੁਣ ਉਹਦੀ ਰਿਸਪੈਕਟ ਦੇਖੋ ਕਿੰਨੀ ਹੈਗੀ ਹੈ। ਹੁਣ ਜੇ ਕੋਈ ਮੈਨੂੰ ਕਹੇਗਾ ਜੀ ਮੇਰਾ ਪੁੱਤਰ ਡਾਕਟਰ ਹੈ, ਮੈਂ ਕਹਾਂਗਾ ਹਾਂ ਹੋਏਗਾ। ਹਾਂਜੀ। And he doesn't have to say कि की प्रोफेशन आर्मी दा मेरा जी आर्मी च ब्रिटिश आर्मी च काम करदा, वो बंदे ते कान खड़े हो जाते ने क्योंकि इट्स अ वेरी डिफिकल्ट एंट्री, बड़ी डिमांडिंग हैगी है। एंड मैं थोड़ा बहुत थोड़े काम बारे भी गल करांगा। मैनू ना बहुत शौक हैगा कि प्लीज़ किसी न किसी की जिंदगी ना मेरा प्रोग्राम देख के चेंज हो, मैनू कॉल करे जी मैं अज मेरा पुत्र है बन गया, उन्हें अकाल चैनल ते थोड़ा गेस्ट देखा सी आर्मी तो है, मेरे बड़ा दिल च मैनू खुशी होगी ਉਹਦੀ। मैं इदा गल करदा कि मेरे फ्रेंड सीगा तो फादर ने उन्होंने कहा कि पुत्र मेरे पास पैसे हैगे ने, तू पढ़ ला जिन्ना पढ़ सकदा। ये हुण सोच की गल हुंदी है तो थोड़े दिनों बाद पुत्र सोचता है जे मेरे प्यो पास पैसे ने तो मैं पढ़ के की करना। सही गल यू नो, वो दूजे पासे लग गया दिमाग ਉਹਦਾ। ਜਦੋਂ ਤੁਸੀਂ ਗੱਲ ਕਰਦੇ ਬੜੇ ਧਿਆਨ ਨਾਲ ਕਰਨੀ ਪੈਂਦੀ ਬੱਚੇ ਨਾਲ। ਬਿਲਕੁਲ। ਜਾਂ ਤਾਂ ਬੱਚਾ ਕਵੇ ਜੀ ਮੈਂ ਫਲਾਈਂਗ ਸਿੱਖਣੀ ਹੈ, ਮੈਂ ਪਾਇਲਟ ਬਣਨਾ ਹੈ, ਚਲੋ ਮੇਰੇ ਪਿਓ ਪਾਸ ਪੈਸੇ ਹੈਗੇ ਨੇ, ਮੈਨੂੰ ਕਮੀ ਨਹੀਂ ਹੈ। ਹਾਂਜੀ। ਉਹ ਕਹਿੰਦੇ ਮੈਂ ਕੰਮ ਕਰਕੇ ਕੀ ਕਰਨਾ। ਨਹੀਂ ਉਹੀ ਗੱਲ ਆ ਗਈ। ਜਦੋਂ ਤੁਸੀਂ ਹੁਣ ਆਰਮੀ ਦੇ ਵਿੱਚ ਤੁਸੀਂ ਤੁਹਾਨੂੰ ਹਾਇਰ ਐਜੂਕੇਸ਼ਨ ਵੀ ਜਦੋਂ ਤੁਸੀਂ ਕਰ ਸਕਦੇ ਹੋ, ਆਰਮੀ ਸਪੋਂਸਰ ਯੂ ਟੂ ਡੂ ਯੋਰ ਹਾਇਰ ਐਜੂਕੇਸ਼ਨ, ਯੂ ਕੈਨ ਡੂ ਯੋਰ ਮਾਸਟਰਸ ਜਾਂ ਤੁਸੀਂ ਜੋ ਵੀ ਬੈਚਲਰਸ ਵਗੈਰਾ ਕਰਨੀ ਹੈ। ਯੂ ਡੋਂਟ ਹੈਵ ਟੂ ਬੀ ਗ੍ਰੈਜੂਏਟਡ ਟੂ ਜੁਆਇਨ ਦੀ ਆਰਮੀ, ਬਟ ਯੂ ਕੈਨ ਐਕਚੁਅਲੀ ਪਰਸਿਊ ਫਰਦਰ ਐਜੂਕੇਸ਼ਨ or ਹਾਇਰ ਐਜੂਕੇਸ਼ਨ ਇਫ ਯੂ ਵਾਂਟ। मैं ना बड़ी फास्ट टाइम जा रहा है, थोड़ी देर तक मतलब 4-5 मिनट रहते ब्रेक लवांगे। व्हाट यू एक्चुअली डू विद द आर्मी नाउ, की जॉब हैगा ਤੁਹਾਡਾ? ਸੋ ਭਾਜੀ ਜਿਹੜਾ ਮੇਰਾ ਐਕਚੁਅਲੀ ਟ੍ਰੇਡ ਹੈਗਾ ਉਹ ਸਿਗਨਲਸ ਆ, ਬੇਸਿਕਲੀ ਵਰਕਿੰਗ ਵਿਦ ਰੇਡੀਓਜ਼। ਕਮਿਊਨੀਕੇਸ਼ਨ ਦਾ। ਹਾਂਜੀ ਕਮਿਊਨੀਕੇਸ਼ਨ ਦਾ। ਆਈ ਵਰਕ ਵਿਦ ਅਪਾਚੀ ਹੈਲੀਕਾਪਟਰਸ, ਸੋ ਉਹਦੇ ਨਾਲ ਕਮਿਊਨੀਕੇਸ਼ਨ ਹੈਗਾ। ਬਟ ਆਈ ਥਿੰਕ ਓਵਰ ਦ ਈਅਰਸ ਮਾਈ ਜੋਬ ਜਿੱਦਾਂ ਕਹਿ ਲਓ ਵੀ ਟ੍ਰੇਡ ਜਾਂ ਮੇਰਾ ਚੇਂਜ ਹੋ ਗਿਆ। ਆਈ ਐਮ ਮੋਰ ਇਨ ਟੂ ਟ੍ਰੇਨਿੰਗ ਨਾਓ। ਸੋ ਆਈ ਬੇਸਡ ਐਟ ATC ਪਰਬ, ਰਾਈਟ, ਜਿਹੜਾ ਹੈਗਾ ਫੇਜ਼ 1 ਇਸਟੈਬਲਿਸ਼ਮੈਂਟ ਕਿਹਾ ਜਾਂਦਾ। ਹੁਣ ਜਿੱਦਾਂ ਜਿਨ੍ਹਾਂ ਨੇ ਸਿਲੈਕਸ਼ਨ ਪਾਸ ਕਰ ਲਈ ਉਹ ਟ੍ਰੇਨਿੰਗ ਵਾਸਤੇ ਫਿਰ ਸਾਡੇ ਕੋਲ ਉੱਥੇ ਆਉਂਦੇ ਨੇ। 14 weeks training program on that, and then we transfer them from civilian to an average standard, ਜਿੱਥੋਂ ਫਿਰ ਉਹ ਅੱਗੇ ਜਾ ਕੇ ਆਪਣਾ ਫਰਦਰ ਟ੍ਰੇਨਿੰਗ ਕਰਕੇ they go to the field army. So that's what we deal with it. ਜੇ ਇਹ ਤੁਹਾਨੂੰ ਪਹਿਲਾਂ ਪਤਾ ਹੋਵੇ ਜਦੋਂ ਤੁਸੀਂ ਯੰਗ ਸੀਗੇ, ਯੰਗ ਹੁਣ ਤੋਂ ਵੀ ਬੜੇ ਯੰਗ ਹੋ, ਮੇਰਾ ਕਹਿਣ ਦਾ ਮਤਲਬ ਜਦੋਂ ਐਜੂਕੇਸ਼ਨ ਲੈ ਰਹੇ ਸੀਗੇ, ਹਾਂਜੀ, you could have prepared yourself with those subjects ਦੇ ਵਿੱਚ। ਹਾਂਜੀ, ਹੈ ਕਿਉਂਕਿ ਤੁਹਾਨੂੰ ਆਣ ਕੇ ਫਿਰ ਪਿਕਅਪ ਕਰਨਾ ਪਿਆ ਸਾਰਾ ਕੁਝ ਲੇਟਰ ਸਟੇਜ ਦੇ ਵਿੱਚ, ਉਹਦਾ ਐਡਵਾਂਟੇਜ ਹੋ ਸਕਦਾ ਸੀ। ਬਿਲਕੁਲ ਹੋ ਸਕਦਾ ਸੀ, ਹਾਂਜੀ। ਬਟ ਮੈਂ ਜੇ ਕਹਾਂਗਾ ਕਿ ਰਿਗਾਰਡਲੈਸ ਜਾਂ ਜੋ ਵੀ ਤੁਹਾਡਾ ਪਹਿਲਾਂ ਜੋ ਵੀ ਐਕਸਪੀਰੀਅੰਸ ਰਿਹਾ, ਆਰਮੀ ਤੁਹਾਨੂੰ ਬਿਲਕੁਲ ਹੀ ਚੇਂਜ ਕਰ ਦਿੰਦੀ ਹੈ ਇਨ ਟਰਮਸ ਆਫ ਇਨ ਅ ਪੋਜ਼ੀਟਿਵ ਵੇ। ਜੇ ਮੈਂ ਕਹਾਂ ਜੀ ਅੱਜ ਸ਼ਾਇਦ ਮੈਂ ਆਰਮੀ ਨਾ ਜੁਆਇਨ ਕੀਤੀ ਹੁੰਦੀ, ਆਈ ਵੁਡਨਟ ਬੀ ਦੈਟ ਕੌਨਫੀਡੈਂਟ, ਜਾਂ ਮੈਨੂੰ ਇੰਨਾ ਨੌਲੇਜ ਨਾ ਹੁੰਦੀ, ਜਾਂ ਮੇਰੇ ਸਕਿੱਲਸ ਇੰਨੇ ਵਧੀਆ ਨਾ ਹੁੰਦੇ। ਆਰਮੀ ਦੀ ਸਭ ਤੋਂ ਵਧੀਆ ਗੱਲ ਆ ਇਹੀ ਹੈ ਕਿ it trains you in so many trades, so many skills कि तुसी कोई भी job easily कर सकते हो। mentally physically ਹਾਂਜੀ, it just totally uplift your lifestyle in a better way। ਉਹ ਆ ਮੇਰੀ ਆਪਣੀ ਪਰਸੈਪਸ਼ਨ ਆ, ਮੇਰੀ ਆਪਣੇ ਮੰਨਣੀ। ਕਿਉਂਕਿ ਜੇ ਮੈਂ ਆਪਣੇ ਆਪ ਦੀ ਜਰਨੀ ਦੇਖਾਂ, ਹੁਣ ਜੇ ਮੈਂ 18 ਸਾਲ ਪਹਿਲਾਂ ਮੈਂ ਕਿੱਥੇ ਸੀਗਾ, ਕਿੱਥੋਂ ਆਇਆ ਮੈਂ, ਔਰ ਅੱਜ ਮੈਂ ਕਿੱਥੇ ਹਾਂ। ਜੋ ਆਰਮੀ ਨੇ ਮੈਨੂੰ ਓਪਰਚੁਨਿਟੀਜ਼ ਦਿੱਤੀਆਂ, ਮੈਂ ਉਹਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਵੀ ਤੁਸੀਂ ਕਹਿ ਲਓ ਵੀ ਇੱਕ ਤਾਂ ਜੇ ਨੰਬਰਸ ਅਸੀਂ ਦੇਖੀਏ ਆਰਮੀ ਦਾ, ਆਈ ਥਿੰਕ ਅਬਾਊਟ 82,000 ਨੰਬਰਸ ਹੈਗੇ ਨੇ
82,000 ਦੇ ਵਿੱਚ ਤੁਸੀਂ ਇੰਡੀਆ ਤੋਂ ਆ ਕੇ ਆਪਣੇ ਆਪ ਨੂੰ ਇਸਟੈਬਲਿਸ਼ ਕਰਨਾ ਇੱਕ ਬੰਦੇ ਨੇ ਇਜ਼ ਅ ਬਿਗ ਟਾਈਮ। ਔਰ ਜਰਨੀ ਬਹੁਤ ਹੀ ਜ਼ਿਆਦਾ ਕਈ ਵਾਰ ਸਟਰਗਲ ਵਾਲੀ ਵੀ ਹੁੰਦੀ ਹੈ, ਚੈਲੰਜਸ ਵੀ ਹੁੰਦੇ ਨੇ, ਬਟ ਉਹ ਤੁਸੀਂ ਚੈਲੰਜਸ ਨੂੰ ਕਿੱਦਾਂ ਟੈਕਲ ਕਰਦੇ ਹੋ ਔਰ ਆਪਣੇ ਆਪ ਨੂੰ ਕਿੱਦਾਂ ਇਸਟੈਬਲਿਸ਼ ਕਰਕੇ ਆਪਣੀ ਇੱਕ ਜਗ੍ਹਾ ਬਣਾਉਂਦੇ ਹੋ, ਆਈ ਥਿੰਕ ਦੈਟਸ ਦ ਕੀ ਸਕਿੱਲਸ। ਔਰ ਜੇ ਤੁਸੀਂ ਉਹ ਚੀਜ਼ 'ਤੇ ਬਿਲਕੁਲ ਆਪਣੀ ਜਰਨੀ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ, ਆਈ ਥਿੰਕ ਯੂ ਕੈਨ ਸਰਵਾਈਵ ਐਨੀਵੇਅਰ ਇਨ ਦ ਵਰਲਡ। ਐਂਡ ਆਈ ਥਿੰਕ ਜੇ ਮੈਂ ਕਹਾਂ ਕਿ ਜੇ ਮੈਂ ਸ਼ਾਇਦ ਸਿਵਿਲੀਅਨ ਵਰਲਡ 'ਚ ਹੁੰਦਾ ਦੈਨ ਆਈ ਵੁਡ ਨੈਵ ਬੀਨ ਦੈਟ ਮੈਂਟਲੀ ਔਰ ਫਿਜ਼ੀਕਲ ਰੋਬਸਟ ਜੋ ਮੈਂ ਅੱਜ ਆਰਮੀ ਦੇ ਹੋਣ ਤੋਂ ਬਾਅਦ। ਸਾਰਿਆਂ ਨੂੰ ਵੱਡੀ ਗੱਲ ਜਿਹੜਾ ਤੁਸੀਂ ਕੌਨਫੀਡੈਂਸ ਐਂਡ ਪਾਵਰ, ਬ੍ਰੇਨ ਦੀ ਪਾਵਰ ਤੇ ਫਿਜ਼ੀਕਲ ਪਾਵਰ ਗੇਨ ਕਰਦੇ ਹੋ। ਹਾਂਜੀ ਬਿਲਕੁਲ। ਔਰ ਉਹ ਜਿਹੜੀ ਤੁਹਾਨੂੰ ਆਉਂਦੀ ਸਾਰੀ ਜਿੱਦਾਂ ਕਿ ਟ੍ਰੇਨਿੰਗ ਦੇ ਵਿੱਚ ਆਉਂਦੀ, ਬਿਕੋਜ਼ ਆਰਮੀ ਦੇ ਵਿੱਚ ਤੁਹਾਨੂੰ ਹਮੇਸ਼ਾ ਕੌਨਸਟੈਂਟਲੀ ਐਵਰੀ ਈਅਰ ਯੂ ਡੂ ਸਰਟਨ ਕੋਰਸਿਸ, ਯੂ ਡੂ ਐਜੂਕੇਸ਼ਨ ਹੋ ਗਈ, ਤੁਸੀਂ ਕਹਿ ਸਕਦੇ ਹੋ, ਤੁਹਾਡੇ ਪ੍ਰੋਫੈਸ਼ਨਲ ਹੋ ਗਏ। ਹਾਂਜੀ ਟਾਈਮ ਬੜੀ ਫਾਸਟ ਜਾ ਰਿਹਾ, ਹਾਫ ਬ੍ਰੇਕ ਹੋ ਗਈ, ਥੋੜੇ ਬ੍ਰੇਕ ਲੈ ਕੇ ਆਪਾਂ ਜਾਰੀ ਰੱਖਾਂਗੇ। ਬੜੇ ਸਵਾਲ ਨੇ, ਬੜੀ ਕੋਸ਼ਿਸ਼ ਕਰਾਂਗੇ ਕਿ ਜਿਹਨੇ ਵੀ ਲੋਕ ਘਰ ਬੈਠੇ ਨੇ ਤੁਸੀਂ ਵਾਚ ਕਰਦੇ ਹੋਗੇ, ਪਲੀਜ਼ ਆਪਣੇ ਬੱਚਿਆਂ ਨੂੰ ਕਿਆ ਕਰੋ ਕਿ ਪ੍ਰੋਗਰਾਮ ਦੇਖਿਆ ਕਰੋ। ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਨਾ ਕਿਸੇ ਬੱਚੇ ਦੀ ਲਾਈਫ ਚੇਂਜ ਹੋਵੇ। ਪਲੀਜ਼ ਡੋਂਟ ਗੋ ਟੂ ਫਾਰ। ਅਸੀਂ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਹੁਣੇ ਬ੍ਰੇਕ ਲੈ ਕੇ ਤੁਹਾਡਾ ਵਾਪਸ ਫਿਰ ਆਪਣਾ ਸ਼ੋਅ ਜਾਰੀ ਰੱਖਾਂਗੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਇਨ ਦ ਸੈਕਿੰਡ ਪਾਰਟ। ਮੈਂ ਰੀਅਲੀ ਉਮੀਦ ਰੱਖਦਾ ਕਿ ਤੁਸੀਂ ਵਾਚ ਕਰਦੇ ਹੋਗੇ। ਮੇਰੇ ਪਾਸ ਸਰਜਨ ਸਰਵਜੀਤ ਸਿੰਘ ਵਿਦ ਦ ਬ੍ਰਿਟਿਸ਼ ਆਰਮੀ ਦੇ ਨਾਲ, ਯੂ ਨੋ ਵੈਰੀ ਪ੍ਰਾਊਡ ਮੂਮੈਂਟ ਜਦੋਂ ਅਸੀਂ ਆਪਣੇ ਸਰਦਾਰ ਆਪਣੀ ਦਸਤਾਰ 'ਚ ਦੇਖਦੇ ਹਾਂ, ਅੱਛੀ ਪੋਜੀਸ਼ਨ ਆਰਮੀ ਦੇ ਵਿੱਚ ਬ੍ਰਿਟਿਸ਼ ਫੌਜ ਦੇ ਵਿੱਚ ਰੱਖਦੇ ਨੇ, ਤੇ ਬੜਾ ਮੈਨੇ ਰੱਖਦਾ, ਬੜਾ ਹਾਰਡ ਵਰਕ ਹੈਗਾ। ਬਟ ਵਾਂਸ ਦੇ ਦੇਅਰ ਬੜੇ ਫੈਸਿਲਿਟੀਜ਼, ਬੜੀ ਪ੍ਰਾਊਡ ਮੂਮੈਂਟ ਹੁੰਦੀ ਹੈ। ਦੇ ਗੈਟ ਰਿਸਪੈਕਟ ਫਰਮ ਐਨੀਵੇਅਰ ਦੇ ਗੋ। ਜਦੋਂ ਤੁਸੀਂ ਟਰੈਵਲ ਕਰਦੇ ਹੋ, ਪੀਪਲ ਸਟਾਪ ਟੂ ਯੂ ਐਂਡ ਦੇ ਟਾਕ ਟੂ ਯੂ। ਅਗਰ ਮੈਂ ਡਾਕਟਰ ਹੁੰਦਾ, ਮੈਂ ਸਰਜਨ ਹੋਵਾਂ, ਮੇ ਵੀ ਕਿਸੇ ਨੂੰ ਨਹੀਂ ਪਤਾ ਕਿ ਮੈਂ ਕੀ ਹੈਗਾ। ਤੁਸੀਂ ਯੂਨੀਫਾਰਮ ਪਾਈ, ਲੋਕਾਂ ਦੇਖ ਕੇ ਫਟਾਫਟ ਪਤਾ ਲੱਗ ਜਾਂਦਾ ਯਾਰ ਆਰਮੀ ਦਾ ਬੰਦਾ। ਚਲੋ ਲੈਟ ਮੀ ਟਾਕ ਟੂ ਉਸਤਾਦ ਜੀ, ਕਿੱਥੋਂ ਆਏ ਹੋ, ਕਿਹਦੇ ਨਾਲ ਕੰਮ ਦਾ ਗੱਲ ਕਰਦੇ ਆ। ਹੁਣ ਨਾ ਬਹੁਤ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਥੋੜ੍ਹਾ ਜਿਹਾ ਥੋੜ੍ਹਾ ਰੋਲ ਤੁਸੀਂ ਥੋੜ੍ਹਾ ਬਹੁਤਾ ਦੱਸਿਆ ਸੀਗਾ। ਹੁਣ ਯੂ ਨੋ ਸਮ ਪੀਪਲ ਮਾਈਟ ਗੈਟ ਵਰੀ। ਤੁਸੀਂ ਦੱਸਿਆ ਕਿ ਆਪਾਂ ਥੋੜ੍ਹੇ ਜਿਹਾ ਟੱਚ ਕੀਤਾ, ਪਰ ਤੁਸੀਂ ਇਨ ਡਿਟੇਲ ਨਹੀਂ ਦੱਸਿਆ, ਪਰ ਤੁਸੀਂ ਪ੍ਰੋਫੈਸ਼ਨ ਦੱਸਦੇ ਕਿ ਕੀ ਕਰਦੇ ਹੋ। ਜਦੋਂ ਤੁਹਾਨੂੰ ਅਫਗਾਨਿਸਤਾਨ ਜਾਂ ਜਿੱਥੇ ਵੀ ਕਿਤੇ ਕੋਈ ਲੋੜ ਪੈਂਦੀ ਹੈ, ਯੂ ਆਰ ਨੋਟ ਇਨ ਦ ਡੇਂਜਰ ਲਾਈਨ, ਆਰ ਯੂ ਰੀਅਲੀ? ਬਿਕਾਜ਼ ਤੁਸੀਂ not up with the gun ਦੇ ਨਾਲ ਪਕੜ ਕੇ ਤੁਹਾਨੂੰ ਅੱਗੇ ਨਹੀਂ ਪਾਇਆ ਹੋਇਆ ਉਹਨਾਂ ਨੇ। ਹਾਂਜੀ ਭਾਜੀ, ਆਲ ਡਿਪੈਂਡਸ ਔਨ ਯੂਰ ਰੋਲ, ਡਿਪੈਂਡਸ ਔਨ ਯੂਰ, ਹਾਂਜੀ ਰੋਲ ਤੇ ਡਿਪੈਂਡ ਕਰਦਾ ਹੈ, ਤੁਹਾਡੇ ਟ੍ਰੇਡ ਤੇ ਡਿਪੈਂਡ ਕਰਦਾ ਹੈ। ਬਿਕਾਜ਼ ਨੋਟ ਐਵਰੀਵਨ ਗੋਜ਼ ਟੂ ਦ ਫਰੰਟ ਲਾਈਨ ਵਿਦ ਦ ਗਨ ਐਂਡ ਸ਼ੂਟਿੰਗ ਐਟ ਬੈਡ ਪੀਪਲ। ਹਾਂਜੀ, ਬਿਕਾਜ਼ every man or every soldier is a key player to the team or key player to the success. ਸੋ ਜੇ ਅਸੀਂ ਗੱਲ ਕਰੀਏ ਹੁਣ ਫੋਰ ਐਗਜ਼ਾਮਪਲ ਇਫ ਦੇਰ ਇਜ਼ ਅ ਸ਼ੈਫ, ਹੁਣ ਸ਼ੈਫ ਜਿਹੜੇ ਨੇ ਉਹ ਫਰੰਟ ਲਾਈਨ 'ਤੇ ਨਹੀਂ ਜਾ ਸਕਦੇ, ਸ਼ੈਫ ਹੋਏ, ਡਾਕਟਰਸ ਹੋ ਗਏ, ਹਾਂਜੀ ਫਾਰਮਾਸਿਸਟ ਹੋ ਗਏ, ਬਿਲਕੁਲ ਦੇ ਨੀਡਡ ਟੂ ਬੀ ਇਨ ਦ ਹਸਪੀਟਲ ਔਰ ਐਟ ਦ ਕੁਕ ਹਾਊਸ ਟੂ ਮੇਕਿੰਗ ਮੀਲ ਔਰ ਟ੍ਰੀਟਿੰਗ ਦੀ ਕੈਜੁਅਲਿਟੀ, which is way totally from the border 100%। ਹਾਂਜੀ ਬਿਲਕੁਲ ਬਿਲਕੁਲ ਟੋਟਲੀ। ਸੋ ਐਵਰੀ ਪਰਸਨ ਹੈਜ਼ ਅ ਰੋਲ ਟੂ ਪਲੇ ਜਦੋਂ ਕੋਈ ਇੱਦਾਂ ਦੀ ਸਿਚੁਏਸ਼ਨ ਹੁੰਦੀ ਉਹਦੇ ਵਿੱਚ। You don't have to go to the front all the time, but I think ਜਿਹੜੀ ਆਪਣਾ ਜੇ ਪਰਸੈਪਸ਼ਨ ਦੀ ਗੱਲ ਕਰੀਏ ਆਪਾਂ, ਮੋਸਟਲੀ ਜਿਹੜੀ ਪਰਸੈਪਸ਼ਨ ਇਸ ਕੰਟਰੀ ਦੇ ਵਿੱਚ ਹੈਗੀ ਆਰਮੀ ਦੀ, ਕਿ ਆਰਮੀ ਦੇ ਕੋਲ ਸਿਰਫ ਉਹ ਇਹ ਕਿ ਉਹ ਸਿਰਫ ਉਹਨਾਂ ਕੋਲ ਗਨ ਹੁੰਦੀ ਹੈ, ਉਹ ਸਿਰਫ ਵੋਰ 'ਚ ਜਾਂਦੇ ਨੇ ਐਂਡ ਸ਼ੂਟ ਐਟ ਬੈਡ ਪੀਪਲ। ਇਟਸ ਨੋਟ ਲਾਈਕ ਦੈਟ ਐਟ ਆਲ। ਐਜ਼ ਆਈ ਸੈਡ ਕਿ ਡਿਪੈਂਡ ਕਰਦਾ ਤੁਹਾਡਾ ਰੋਲ ਕੀ ਹੈ। ਦੇਰ ਆਰ ਸਰਟਨ ਰੋਲਸ, ਸਪੈਸ਼ਲੀ ਜਿੱਦਾਂ ਇਨਫੈਂਟਰੀ ਹੋ ਗਈ, ਦੇ ਆਰ ਡਿਜ਼ਾਈਨਡ ਐਂਡ ਟ੍ਰੇਨਡ ਟੂ ਬੀ ਐਟ ਦ ਫਰੰਟ ਲਾਈਨ, ਹੈ ਨਾ, ਮੇਕਿੰਗ ਸ਼ੋਰ ਦੈਟ ਵੀ ਗੈਟ ਦੀ ਐਡਵਾਂਟੇਜ ਔਨ ਦ ਗਰਾਊਂਡ ਟੂ ਸਪੋਰਟ ਆਰ ਸੋਲਜਰਸ ਔਰ ਮੂਵ ਅਵੇ ਸੋਰਟ ਆਫ ਦੀ ਐਨਮੀ from that key locations. But it's not all about picking up a gun or shooting at bad people. ਉਹਦੇ ਜਿੱਦਾਂ ਆਪਾਂ ਹੁਣ ਗੱਲ ਕੀਤੀ ਹੈ, you have to be a doctor, you have to be lawyer, making sure ਕਿਸੇ policies ਨੂੰ abide ਕਰ ਰਹੇ ਹਾਂ, we not deviating from there. ਮੇਰੇ ਕੋਲ ਸਵਾਲ ਬਹੁਤ ਹੈ, ਮੈਂ ਥੋੜ੍ਹਾ ਜਿਹਾ ਤੁਹਾਨੂੰ ਪੁਸ਼ ਕਰਾਂਗਾ ਬਿਕਾਜ਼ ਮੈਂ ਚਾਹੁੰਦਾ ਕਿ ਮੇਰੇ ਸਵਾਲ ਸਾਰੇ ਸਵਾਲ ਨਹੀਂ, ਆਪਣੀ ਤਰ੍ਹਾਂ ਇਨਫੋਰਮੇਸ਼ਨ, ਹਾਂਜੀ ਹਾਂਜੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ। ਦਸਤਾਰ ਬਣੀ ਹੈ, ਬ੍ਰਿਟਿਸ਼ ਆਰਮੀ ਦੇ ਵਿੱਚ ਹੈਗੇ ਹੋ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਰਿਸਟ੍ਰਿਕਸ਼ਨ, ਕੋਈ ਇੱਦਾਂ ਦੀ ਕੋਈ ਤੁਹਾਨੂੰ ਫੈਸਿਲਿਟੀ ਨਾ ਹੋਵੇ ਕੁਛ, ਉਹਦੇ ਬਾਰੇ ਦੱਸੋ। ਹਾਊ ਡੂ ਯੂ ਫੀਲ ਵੇਅਰਿੰਗ ਅ ਦਸਤਾਰ ਵਿਦ ਦ ਬ੍ਰਿਟਿਸ਼ ਆਰਮੀ ਦੇ ਵਿੱਚ? I feel ਭਾਜੀ proud when I wear the star and people respect that and people ask question. ਮੈਨੂੰ ਲੱਗਦਾ ਕਿ ਜਿਹੜੀ ਬ੍ਰਿਟਿਸ਼ ਆਰਮੀ is a very diverse army, diverse and inclusive I would say. ਹੁਣ ਉਹ ਤੁਹਾਨੂੰ actually you know every religion culture has a place in the army. ਤੁਸੀਂ ਜੇ ਆਪਣਾ ਸਿੱਖ ਹੋ, ਤੁਸੀਂ ਜੇ ਕਹਿੰਦੇ ਹੋ ਕਿ ਮੈਂ ਦਸਤਾਰ ਬੰਨ੍ਹਣੀ ਹੈ ਜਾਂ ਮੈਂ ਪਾਠ ਕਰਨਾ ਹੈ, ਆਰਮੀ ਅਲਾਊਜ਼ ਯੂ, ਸਾਰਾ ਕੁਛ ਅਲਾਉ ਕਰਦੇ ਨੇ, ਠੀਕ ਹੈ। ਫੋਰ ਐਗਜ਼ਾਮਪਲ ਜਿੱਦਾਂ ਹੁਣ ਮੁਸਲਮਾਨ ਹੋ ਗਏ, ਜਦੋਂ ਰਮਾਦਾਨ ਹੁੰਦਾ ਫਾਸਟਿੰਗ ਕਰਦੇ ਨੇ, ਉਹ ਚੀਜ਼ ਨੂੰ ਅਲਾਉ ਕਰਦੇ ਨੇ ਕਿ ਜੇ ਕੋਈ ਆਪਣਾ ਮੁਸਲਮਾਨ ਸੋਲਜਰ ਹੈਗਾ ਦੇ ਕੈਨ ਫਾਸਟ ਡਿਊਰਿੰਗ ਦੈਟ ਟਾਈਮ। ਸੋ ਉਹਦੀ ਟ੍ਰੇਨਿੰਗ ਨੂੰ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਆਲਟਰ ਕਰ ਦਿੱਤਾ ਜਾਂਦਾ ਵੀ ਉਹ ਫਿਜ਼ੀਕਲ ਰੋਬਸਟਨੈਸ ਉਹਦੀ ਘੱਟ ਜਾਵੇ।
ਜੇ ਹੁਣ ਆਪਣਾ ਜਿੱਦਾਂ ਦਸਤਾਰ ਦੀ ਗੱਲ ਆਉਂਦੀ ਹੈ, ਹੁਣ ਕਈਏ ਜੇ ਇੱਦਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੇ ਕਲਰ ਦੀ ਦਸਤਾਰ ਬੰਨ੍ਹਣੀ ਹੈ, ਸੋ ਆਰਮੀ ਵਿਲ ਬਾਏ ਦ ਜਿਹੜੀ ਪੱਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਵੀ ਤੁਸੀਂ ਦੱਸੋ ਕਿਹੜਾ ਕਲਰ ਤੁਹਾਡੇ ਕੈਪ ਬਾਈ ਦੇ ਹਿਸਾਬ ਨਾਲ, ਐਂਡ ਵਿਲ ਪ੍ਰੋਵਾਈਡ ਤੁਹਾਡੇ ਬੈਜ ਵਗੈਰਾ ਵੀ ਬੜਾ ਸ਼ਾਨਦਾਰ ਬਣਾਇਆ, ਲੁਕਸ ਰੀਅਲੀ ਨਾਈਸ। ਥੈਂਕ ਯੂ। ਬੜਾ ਯੂ ਨੋ ਤਾਜ ਦੇ ਉੱਪਰ ਕਰਾਊਨ ਦੇ ਉੱਪਰ ਲੱਗਿਆ ਇੱਕ ਹੀਰਾ ਲੱਗਿਆ ਹੈ ਨਾ। ਹਾਂਜੀ, ਨਹੀਂ ਬਿਲਕੁਲ ਮਾਨਤਾ ਹੁੰਦਾ। ਦੇਖੋ ਤੁਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਆਪਣੇ ਰਿਲੀਜਨ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਸੋ ਬੜੇ ਮਾਣ ਵਾਲੀ ਗੱਲ ਹੈਗੀ ਸਾਡੇ ਵਾਸਤੇ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਜਿੱਦਾਂ ਲੋਕਾਂ ਨੂੰ ਇਨਕਰੇਜ ਕਰਦਾ, ਓਨੈਸਟਲੀ ਮੈਂ ਮੇਰੇ ਦਿਮਾਗ 'ਚ ਪਤਾ ਕੀ ਹੁੰਦਾ ਪਿਆ, ਮੈਂ ਇੱਕ ਚੀਜ਼ ਮੰਗਦਾ ਕਿ ਘੜੀ ਪਿੱਛੇ ਚਲੀ ਜਾਵੇ, ਮੈਂ ਵਾਪਸ ਜੰਗ ਬੜਾ ਤੇ ਮੈਂ ਨਾ ਕਿਸੇ ਨੂੰ ਪੁੱਛਣਾ ਨਾ ਜੁਆਇਨ ਦੇ ਆਵੇ। ਮੈਂ ਇੰਨਾ ਰਿਗਰੈਟ ਕਰਦਾ ਨਾ, ਮੈਂ ਇੱਕ ਥੋੜ੍ਹੀ ਜਿਹੀ ਆਪਣੀ ਅਕਾਲ ਚੈਨਲ ਦੀ ਤਾਰੀਫ ਨਹੀਂ, ਜੋ ਤਾਰੀਫ ਕਾਬਲੇ ਤਾਰੀਫ ਹੁੰਦੀ ਕਰਨੀ ਪੈਂਦੀ ਹੈ। ਅਕਾਲ ਚੈਨਲ ਇਜ਼ ਦਾ ਓਨਲੀ ਚੈਨਲ, ਤੁਸੀਂ ਮੈਂ ਕਿਸੇ ਨੂੰ ਕੰਪੇਅਰ ਨਹੀਂ ਕਰਦਾ, ਬਾਕੀ ਆਪਾਂ ਆਪਣੇ ਕੰਮ ਸਭ ਠੀਕ ਕਰਦੇ ਨੇ, ਜਿਹੜੇ ਕਿ ਸਾਡੇ ਬੜੇ ਤਾਲੁਕਾਤ ਬੜੇ ਕਲੋਜ਼ ਨੇ ਵਿਦ ਦ ਬ੍ਰਿਟਿਸ਼ ਫੋਰਸ ਦੇ ਨਾਲ। ਕਿਸੇ ਵੀ ਡਿਪਾਰਟਮੈਂਟ ਤੁਸੀਂ ਲੈ ਲਓ, ਐਂਡ ਆ ਬ੍ਰਿੰਗ ਹਾਈ ਜਿਹੜੇ ਪ੍ਰੋਫੈਸ਼ਨਲ ਜਿੱਦਾਂ ਤੁਹਾਡੇ ਲੈ ਕੇ ਆਉਂਦੇ ਆ, ਬਿਕੋਜ਼ ਮੈਨੂੰ ਸ਼ੌਂਕ ਹੈਗਾ ਜਿਹੜੀ ਚੀਜ਼ ਮੈਂ ਮਿਸ ਕੀਤੀ ਨਾ, ਮੈਂ ਚਾਹੁੰਦਾ ਕਿ ਹੋਰ ਲੋਕ ਨਾ ਮਿਸ ਕਰੋ ਉਹਨੂੰ। ਨਹੀਂ ਬਟ ਭਾਜੀ ਤੁਸੀਂ ਬਹੁਤ ਵੱਡਾ ਗ੍ਰੇਟ ਇਨੀਸ਼ੀਏਟਿਵ ਆ, ਜੋ ਚੀਜ਼ ਤੁਸੀਂ ਕਹਿੰਦੇ ਹੋ ਵੀ ਅਚੀਵ ਨਹੀਂ ਕਰ ਸਕੇ, ਤੁਸੀਂ ਉਹ ਆਪਣੇ ਸੁਪਨੇ ਆਪਣੀ ਆਡੀਅנס ਦੇ ਥਰੂ ਪੂਰਾ ਕਰਨਾ ਚਾਹੁੰਦੇ ਹੋ, ਵੀ ਜੋ ਓਪਰਚੁਨਿਟੀ ਤੁਹਾਡੇ ਕੋਲੋਂ ਮਿਸ ਹੋਈ। ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰ ਦੋਸਤ ਨਹੀਂ, ਜਿਹੜੇ ਵੀ ਸਾਡੇ ਵਿਊਅਰਸ ਹੈਗੇ ਨਾ, ਮੈਂ ਉਹਨਾਂ ਨੂੰ ਚਾਹੁੰਦਾ ਕਿ ਉਹ ਬਾਹਰ ਨਿਕਲ ਕੇ ਕਹਿਣ ਕਿ ਮੈਂ ਅਕਾਲ ਚੈਨਲ ਤੋਂ ਦੇਖ ਕੇ ਮੈਂ ਬਣੇ। ਬਿਲਕੁਲ ਹਾਂਜੀ, ਸਾਨੂੰ ਵੀ ਕਈ ਵਾਰ ਮਾਣ ਹੁੰਦਾ। ਮੈਨੂੰ ਜਦੋਂ ਆਈ ਥਿੰਕ 2009 ਦੀ ਗੱਲ ਹੈਗੀ ਆ, ਜਦੋਂ ਮੈਂ ਅਤੇ ਮੇਰਾ ਫਰੈਂਡ ਸਿਮਰਨਜੀਤ ਸਿੰਘ ਮਾਨ ਹੈਗਾ, ਸਾਨੂੰ ਦੋਵਾਂ ਨੂੰ ਮੌਕਾ ਮਿਲਿਆ ਟੂ ਬੀ ਅ ਫਸਟ ਟਰਬਨ ਵੇਅਰਿੰਗ ਸਿੱਖਸ ਟੂ ਗਾਰਡ ਆਊਟਸਾਈਡ ਦ ਬਕਿੰਗਮ ਪੈਲੇਸ। ਹੁਣ ਜਿਹੜੇ ਮੁੰਡਿਆਂ ਨੇ ਉਸ ਤੋਂ ਬਾਅਦ ਆਰਮੀ ਜੁਆਇਨ ਕੀਤੀ, ਉਹ ਸਾਨੂੰ ਆ ਕਹਿੰਦੇ ਭਾਜੀ ਤੁਹਾਡੀ ਫੋਟੋ ਦੇਖੀ ਸੀ ਕਿ ਨਿਊਜ਼ ਦੇ ਵਿੱਚ ਜਾਂ ਨਿਊਜ਼ਪੇਪਰ ਦੇ ਵਿੱਚ, ਅਸੀਂ ਉਸ ਟਾਈਮ ਆਰਮੀ ਜੁਆਇਨ ਨਹੀਂ ਸੀ ਕੀਤੀ, ਤਾਂ ਸਾਨੂੰ ਬੜਾ ਮਾਣ ਹੁੰਦਾ ਸੀ। ਉਹ ਸਾਨੂੰ ਲੱਗਦਾ ਸੀ ਵੀ ਸੋ ਜਦੋਂ ਉਹ ਚੀਜ਼ ਸੁਣਦੇ ਹਾਂ, ਸਾਨੂੰ ਉਹੀ ਚੀਜ਼ ਜਿੱਦਾਂ ਤੁਸੀਂ ਫੀਲ ਕਰਨਾ ਚਾਹੁੰਦੇ ਹੋ ਵੀ ਕਿਸੇ ਦਾ ਭਲਾ ਹੋ ਜੇ, ਉਸ ਹਿਸਾਬ ਦੇ ਕਿਸੇ ਦਾ ਵੀ ਕਿਸੇ ਤਰੀਕੇ ਦੇ ਨਾਲ। ਸੋ ਉਹ ਜਦੋਂ ਚੀਜ਼ ਸੁਣੀ ਦੀ ਹੈ, ਫੀਡਬੈਕ ਮਿਲਦੀ ਹੈ, ਤਾਂ ਬੜਾ ਮਾਣ ਹੁੰਦਾ। ਔਰ ਤੁਹਾਡੀ ਗੱਲ ਸਹੀ, ਸਾਡੀ ਇੱਕ ਮੋਰਲ ਰਿਸਪੋਂਸੀਬਿਲਿਟੀ ਬਣਦੀ ਹੈ ਭਾਜੀ, ਜੇ ਅਸੀਂ ਹੁਣ ਇਸ ਪੋਜੀਸ਼ਨ 'ਚ ਹੈਗੇ ਹਾਂ ਜਿੱਥੇ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤੁਸੀਂ ਹੁਣ ਮੈਂ ਦੱਸ ਦਵਾਂ, ਤੁਹਾਨੂੰ ਨਹੀਂ ਪਤਾ ਥੋੜ੍ਹਾ ਬਹੁਤਾ ਅਕਾਲ ਚੈਨਲ ਬਾਰੇ, ਵੀ ਗੋ ਟੂ 157 ਕੰਟਰੀਜ਼। ਵਾਓ, yeah, about 50 million a month, with just over 2 million ਬੰਦਾ ਪ੍ਰੋਗਰਾਮ ਵਾਚ ਇਨ ਕਰਦਾ ਹੈਗਾ। ਹਾਂਜੀ, ਮਿਲੀਅਨ ਔਨ ਦੀ YouTube ਦੇ ਉੱਪਰ, 2 ਮਿਲੀਅਨ ਫੇਸਬੁੱਕ ਦੇ ਉੱਪਰ। ਯੂ ਨੋ ਇਟਸ ਜਿੱਥੇ ਵੀ ਸਾਡੇ ਸਰਦਾਰ ਕਿਤੇ ਵੀ ਮੁਲਕ ਤੁਸੀਂ ਬੈਠੇ ਹੋ, UK ਦੇ ਵਿੱਚ ਬੈਠੇ ਹੋ, ਯੂਰਪ 'ਚ ਬੈਠੇ ਹੋ, ਹੋਰ ਵੀ ਕਿਸੇ ਸਾਡੇ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਸਾਰੇ ਪਾਸੇ ਲੋਕ ਵਾਚ ਕਰਦੇ ਨੇ। ਯੂ ਨੋ ਬੜਾ ਫਕਰ ਹੁੰਦਾ ਲੋਕਾਂ ਨੂੰ ਦੇਖ ਕੇ ਕਿ ਯਾਰ ਹੁਣ ਕੈਨੇਡਾ ਦੇ ਵਿੱਚ ਕੌਣ ਆਰਮੀ 'ਚ ਕੰਮ ਕਰਦਾ ਸਾਨੂੰ ਨਹੀਂ ਪਤਾ ਲੱਗਦਾ ਜਦ ਤੱਕ TV 'ਤੇ ਲਾਵੇ। ਇਸੇ ਤਰ੍ਹਾਂ ਅਮਰੀਕਾ ਦਾ ਲਾ ਲਓ, ਕਿਤੇ ਵੀ ਤੁਸੀਂ ਬੈਠੇ ਹੋ। UK ਦੇ ਵਿੱਚ ਨਾ ਹਾਲੀ ਸਾਡੀ ਬਹੁਤ ਕਮੀ ਹੈ, ਬਿਕੋਜ਼ ਆਈ ਲਿਵ ਹੇਅਰ ਐਂਡ ਆਈ ਨੋ ਇਟ। ਤੁਹਾਨੂੰ ਕੋਈ ਆਪਣੇ ਏਸ਼ੀਅਨ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਰੇਸ਼ੋ ਪਤਾ ਹੋਵੇਗਾ ਕਿ ਕਿਹੜੀ ਕਮਿਊਨਿਟੀ ਜ਼ਿਆਦਾ ਹੈਗੀ ਹੈ? ਆਈ ਥਿੰਕ ਜੇ ਤੁਸੀਂ ਮੈਨੂੰ ਆਈ ਥਿੰਕ ਜੇ ਟੋਕ ਅਬਾਊਟ ਰਿਲੀਜਨ, ਉਹ ਸਭ ਨੂੰ ਮੈਂ ਦੱਸ ਸਕਦਾ ਵੀ ਜਿੱਦਾਂ ਮੁਸਲਿਮ ਰਿਲੀਜਨ ਦੀ ਮੈਜੋਰਿਟੀ ਜ਼ਿਆਦਾ ਹੈਗੀ ਹੈ। ਜੇ ਅਸੀਂ ਓਵਰਆਲ ਗੱਲ ਕਰੀਏ, ਜੇ ਬੇਮ ਕਮਿਊਨਿਟੀ ਦਾ ਹੋ ਗਿਆ, ਸੋ ਦੈਟਸ ਅਬਾਊਟ 15%। ਉਹਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ, ਆਈ ਥਿੰਕ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਆਉਂਦੀ ਹੈ 1.5% ਆਉਂਦੀ ਹੈ ਭਾਜੀ। ਮੈਂ ਹੁਣੀ ਸਟੈਟਸ ਦੇਖੇ ਸੀ ਕਿ ਲਾਸਟ ਵੀਕ ਦੀ ਗੱਲ ਆ। I'm sorry to put you on the spot. No, that's fine. I'm glad you asked because and I was lucky to be on this course. ਮੈਂ ਕੋਰਸ ਕਰ ਰਿਹਾ ਸੀਗਾ DNI ਦਾ, ਉਹਦੇ ਵਿੱਚੋਂ ਸਾਰੇ ਸਟੈਟਸ ਦਿੱਤੇ ਹੋਏ ਸੀ। ਸੋ ਆਈ ਗੋਟ ਦ ਸਟੈਟਸ ਫਰੋਮ ਦੇਅਰ। ਇੱਕ ਤਾਂ ਜੇ ਆਪਾਂ ਗੱਲ ਕਰੀਏ ਓਲ ਓਵਰ ਰਿਪਰੈਜ਼ੈਂਟੇਸ਼ਨ ਦੀ, ਤਾਂ ਹੁਣ ਜਿੱਦਾਂ ਕਾਮਨਵੈਲਥ ਦੇ ਵਿੱਚ ਤਾਂ ਭਾਜੀ ਬਹੁਤ ਸਾਰੀ ਕੰਟਰੀਜ਼ ਆ ਜਾਂਦੀ ਹੈ। ਹੁਣ ਉਹਦੇ ਵਿੱਚ ਮੁਸਲਿਮ ਰਿਲੀਜਨ ਜ਼ਿਆਦਾ ਆ ਜਾਂਦਾ, ਉਸ ਤੋਂ ਬਾਅਦ ਆਪਣਾ ਆਉਂਦਾ ਹਿੰਦੂ, ਪਰ ਬੇਸ਼ੱਕ ਉਹ ਮੈਜੋਰਿਟੀ ਵਿੱਚ ਹੈਗਾ, ਪਰ ਉਹਨਾਂ ਦੀ ਜਿਹੜੀ ਰੇਸ਼ੋ ਹੋਗੀ ਘੱਟ ਹੋਏਗੀ ਨਾ, ਘੱਟ ਹੋਏਗੀ ਬਿਲਕੁਲ, ਕਿਉਂਕਿ ਜਿਹੜਾ ਆਰਮੀ ਦਾ ਜਿਹੜਾ ਓਵਰਆਲ ਪਰਸੈਂਟੇਜ ਹੈਗੀ ਬੇਮ ਦੀ, ਉਹ 15% ਆ। ਉਹ 15% ਦੇ ਵਿੱਚ ਫਿਰ ਜਿੱਦਾਂ ਤੁਸੀਂ ਕਾਮਨਵੈਲਥ ਲਾ ਲਓ, ਹਰ ਇੱਕ ਕੰਟਰੀ ਦਾ ਡਿਫਰੈਂਟ ਹੁੰਦਾ, ਰਿਲੀਜਨ ਦਾ ਵੱਖਰਾ ਹੁੰਦਾ। ਸੋ ਉਸ ਹਿਸਾਬ ਦੇ ਨਾਲ ਜਿੱਦਾਂ ਹੁਣ ਦੀ ਜਿਹੜੀ 15% ਹੀ ਰਿਕਰੂਟਮੈਂਟ ਐਵਰੀ ਈਅਰ ਹੁੰਦੀ ਹੈ। ਹੁਣ ਉਹ 15% ਕਾਮਨਵੈਲਥ ਹੈਗੇ ਨੇ ਕੰਟਰੀਜ਼, ਉਹਨਾਂ ਦੇ ਵਿੱਚੋਂ ਡਿਪੈਂਡ ਕਰਦਾ ਹੈ ਕਿ ਵੀ ਕਿਹੜੀ ਕੰਟਰੀ ਦੇ ਲੋਕਾਂ ਦੀ ਐਪਲੀਕੇਸ਼ਨ ਲੱਗੀ ਹੋਈ, ਕਿੰਨੇ ਸਕਸੈਸਫੁਲ ਹੈਗੇ ਨੇ, ਕਿੰਨਾ ਸਿਲੈਕਸ਼ਨ ਪਾਸ ਕੀਤੀ ਹੈ। ਮੈਂ ਹੁਣ ਮੇਰੇ ਪਿਛਲੇ 1.5 ਸਾਲ ਮੈਨੂੰ ਟਾਈਮ ਹੋ ਗਿਆ ਇੱਥੇ ਪਰਬ੍ਰਾਈਟ ਦੇ ਵਿੱਚ, ਮੈਂ ਆਈ ਥਿੰਕ ਦੇਖੇ ਨੇ ਸਿਰਫ ਆਪਣੇ 6 ਜਾਂ 7 ਮੁੰਡੇ ਔਰ 2 ਕੁੜੀਆਂ ਜਿਨ੍ਹਾਂ ਨੇ ਟ੍ਰੇਨਿੰਗ ਦੇ ਵਿੱਚੋਂ ਆਈਆਂ ਨੇ, ਜਿਨ੍ਹਾਂ 2-3 ਅਨਸਕਸੈਸਫੁਲ ਹੋਏ ਨੇ, ਬਾਕੀ ਜਿਹਨਾਂ ਨੇ ਕੰਪਲੀਟ ਕੀਤੀ ਹੈ। ਨੰਬਰ ਹਲੇ ਘੱਟ ਹੈਗੇ ਨੇ, ਬਟ ਆਈ ਥਿੰਕ ਵੀ ਵਿਲ ਇਵੈਂਚੁਅਲੀ ਗੈਟ ਦੇਅਰ।
ਐਜੂਕੇਸ਼ਨ ਕੀ ਚਾਹੀਦੀ ਹੈ ਇਹਦੇ ਵਿੱਚ? ਐਜੂਕੇਸ਼ਨ ਤੁਸੀਂ ਐਜ਼ ਲੌਂਗ ਐਜ਼ ਜਿੱਦਾਂ ਤੁਸੀਂ ਕਹਿ ਲਓ ਵੀ GCSE ਲੈਵਲ ਦਾ ਇਕੁਇਵਲੈਂਟ ਹੋਣਾ ਚਾਹੀਦਾ। ਤੁਸੀਂ ਐਜ਼ ਲੌਂਗ ਐਜ਼ ਯੂ ਕੈਨ ਰੀਡ ਐਂਡ ਰਾਈਟ ਇੰਗਲਿਸ਼, ਤੁਸੀਂ ਜਿੰਨੇ ਟੈਸਟ ਪਾਸ ਕਰ ਸਕਦੇ ਹੋ। ਬਾਕੀ ਤੇ ਜੋ ਵੀ ਤੁਸੀਂ ਕਰਨਾ ਆਰਮੀ ਟ੍ਰੇਨ ਕਰੇਗੀ ਸਾਰੇ। ਆਫ ਕੋਰਸ ਹਾਂਜੀ, ਆਰਮੀ ਤੁਹਾਨੂੰ ਕਰਦੀ ਹੈ। ਜਿੱਦਾਂ ਤੁਹਾਡੀ ਬੇਸਿਕ ਟ੍ਰੇਨਿੰਗ ਹੋ ਗਈ, ਤੁਹਾਡੇ ਪ੍ਰੋਫੈਸ਼ਨਲ ਕੋਰਸਿਸ ਹੋ ਗਏ, ਤੁਹਾਡੇ ਟ੍ਰੇਡ ਕੋਰਸਿਸ ਹੋ ਗਏ। ਉਸ ਤੋਂ ਬਾਅਦ ਜੇ ਤੁਸੀਂ ਹਾਇਰ ਐਜੂਕੇਸ਼ਨ ਕਰਨਾ ਚਾਹੁੰਦੇ ਹੋ, ਤੁਸੀਂ ਬੈਚਲਰਸ ਡਿਗਰੀ ਕਰਨੀ ਹੈ, ਮਾਸਟਰ ਡਿਗਰੀ ਕਰਨੀ ਹੈ, ਆਈ ਥਿੰਕ ਐਵਰੀਥਿੰਗ ਇਜ਼ ਸਪੋਂਸਰਡ ਬਾय ਦ ਆਰਮੀ। ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਹਾਊ far deep you want to go in, or do how ਤੁਸੀਂ ਆਪਣੇ ਕਿੰਨਾ how much you want to step out of the boxes। ਤੁਸੀਂ ਪਹਿਲਾਂ ਕਹੇ ਸੀ ਮੈਂ ਤੁਹਾਡੇ ਬੜੇ ਲਫ਼ਜ਼ ਜਿਹੜੇ ਨਾ ਰਿਕਾਰਡ ਹੋ ਜਾਂਦੇ ਮੇਰੇ ਮਾਈਂਡ ਦੇ ਵਿੱਚ, ਕੱਲੀ ਗੱਲ ਜਦੋਂ ਸਟਾਰਟ ਕੀਤੀ ਤੁਸੀਂ ਕਿ ਯੂ ਆਰ ਕੁਆਇਟ ਹੈਪੀ ਟੂ ਜਸਟ ਹੈਵ ਅ ਜੌਬ ਵਿਦ ਦ ਆਰਮੀ। ਐਬਸੋਲੂਟਲੀ। ਅੱਛਾ, ਹੁਣ ਤੁਹਾਡਾ ਐਟੀਟਿਊਡ ਕੀ ਹੈਗਾ? ਯੂ ਗੋਇੰ ਟੂ ਬੀ ਹੈਪੀ ਵਿਦ ਵਾਟ ਯੂ ਡੂਇੰਗ ਐਟ ਦ ਮੋਮੈਂਟ, ਕਿ ਤੁਹਾਡਾ ਕੁਝ ਹੋਰ ਵਿਜ਼ਨ ਹੈਗਾ, ਤੁਸੀਂ ਕੁਝ ਕਰਨਾ ਚਾਹੁੰਦੇ ਹੋ? ਭਾਈ ਦੇਖੋ, ਦੋ ਚੀਜ਼ ਨਾਲ ਤੁਸੀਂ ਦੇਖ ਸਕਦੇ ਹੋ। ਜਦੋਂ ਤੁਸੀਂ ਆਰਮੀ ਨੂੰ ਦੇਖਦੇ ਹੋ, ਉਹਨੂੰ ਤੁਸੀਂ ਦੋ ਤਰੀਕੇ ਨਾਲ ਦੇਖਦੇ ਹੋ, ਇੱਕ ਐਜ਼ ਬੀਇੰਗ ਅ ਜੌਬ ਔਰ ਐਜ਼ ਬੀਇੰਗ ਅ ਕਰੀਅਰ, ਐਂਡ ਆਈ ਸੀ ਆਰਮੀ ਐਜ਼ ਮਾਈ ਕਰੀਅਰ। ਸੋ ਜਦੋਂ ਤੁਸੀਂ ਕਰੀਅਰ ਅਡੋਪਟ ਕਰਦੇ ਹੋ, ਉਹਦੇ 'ਚ ਤੁਸੀਂ ਕੋਈ ਐਂਡ ਸਟੇਟ ਨਹੀਂ ਹੁੰਦੀ। ਯੂ ਜਸਟ ਵਾਂਟ ਟੂ ਥਰਾਈਵ ਯੂਰਸੈਲਫ ਟੂ ਅਚੀਵ ਮੋਰ ਐਂਡ ਮੋਰ ਐਂਡ ਮੋਰ, ਬਿਕਾਜ਼ ਓਪਰਚੁਨਿਟੀਜ਼ ਆਲ ਦੇਅਰ। ਡਜ਼ਨਟ ਮੈਟਰ ਕਿ ਤੁਸੀਂ ਕਿੱਦਾਂ ਦੇ ਲੱਗਦੇ ਹੋ, ਕਿੱਦਾਂ ਦਿਖਦੇ ਹੋ, ਤੁਹਾਡੀ ਐਥਨੀਸਿਟੀ, ਰਿਲੀਜਨ, ਕਲਚਰ ਕੀ ਆ, ਠੀਕ ਹੈ? opportunity ਹੈਗੀ, ਇਟਸ ਅ ਫੇਅਰ ਓਪਰਚੁਨਿਟੀ ਟੂ ਐਵਰੀਵਨ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਮੈਂਟਲੀ ਕਿੰਨੇ ਰੋਬਸਟ ਹੋ, ਤੁਸੀਂ ਆਪਣੇ ਆਪ 'ਤੇ ਕਿੰਨੀ ਆਪਣੀ ਤੁਹਾਡੀ ਕਾਬਲੀਅਤ 'ਤੇ ਤੁਸੀਂ ਯਕੀਨ ਕਰਦੇ ਹੋ ਕਿ ਜੇ ਮੈਨੂੰ ਆਹ ਚੀਜ਼ ਮਿਲੇਗੀ ਉਹ ਮੈਂ ਕਰ ਸਕਦਾ। ਹੁਣ ਉਹਦਾ ਐਗਜ਼ਾਮਪਲ ਮੈਂ ਤੁਹਾਨੂੰ ਦੇਣਾ ਕਿ ਜਦੋਂ ਮੈਨੂੰ ਪਤਾ ਸੀਗਾ ਵੀ ਆਰਮੀ ਦੇ ਵਿੱਚ ਤੁਸੀਂ ਹਾਇਰ ਐਜੂਕੇਸ਼ਨ ਕਰ ਸਕਦੇ ਹੋ। ਮੇਰੀ ਸਾਰੀ ਐਜੂਕੇਸ਼ਨ ਇੰਡੀਆ ਦੇ ਵਿੱਚ ਹੋਈ ਹੈ। ਸੋ ਮੈਨੂੰ ਮੌਕਾ ਮਿਲਿਆ ਇੱਥੇ ਆਪਣੀ ਮਾਸਟਰਸ ਕਰਨ ਦਾ। ਸੋ ਇੱਕ ਵਾਰ ਤਾਂ ਮੈਂ ਸੋਚਦਾ ਸੀ ਕਿ ਯਾਰ ਮੈਂ ਕਦੇ ਇੱਥੇ ਐਜੂਕੇਸ਼ਨ ਨਹੀਂ ਕੀਤੀ, ਮੈਨੂੰ ਪਤਾ ਨਹੀਂ ਕੀ ਸਿਸਟਮ ਹੈ, ਕਿ ਮੈਂ ਪਤਾ ਨਹੀਂ ਕਰ ਸਕਾਂਗਾ ਨਹੀਂ ਕਰ ਸਕਾਂਗਾ। ਫਿਰ ਬਾਅਦ ਸੋਚਿਆ ਕੋਈ ਨਾ, ਜਿੱਥੇ ਤੱਕ ਹੁਣ ਸਾਰਾ ਕੁਛ ਕੀਤਾ ਜਾਂ ਜਿੰਨਾ ਵੀ ਹਿੰਮਤ ਕੀਤੀ ਹੈ, ਹੁਣ ਇਹ ਵਿੱਚ ਵੀ ਦੇਖ ਲੈਂਦੇ ਹਾਂ। ਇੱਕ ਪੰਗਾ ਜਿਹਨੂੰ ਕਹਿਣਾ ਲੈਣ ਵਾਲੀ ਗੱਲ ਹੋ ਜਾਂਦੀ ਹੈ। ਸੋ ਆਈ ਸਟਾਰਟਡ ਮਾਈ ਮਾਸਟਰਸ 2 years ago। ਸੋ ਹੁਣ ਆਈ ਕੰਪਲੀਟਡ 2 years, ਆਈਵ ਗੋ ਅਨਦਰ ਈਅਰ ਟੂ ਗੋ ਐਂਡ ਆਈ ਵਿਲ ਬੀ ਗ੍ਰੈਜੂਏਟਡ ਇਨ ਮਾਈ MSc। Really? ਹਾਂਜੀ। ਸੋ ਦੈਟ ਸ਼ੋਜ਼ ਕਿ ਤੁਹਾਨੂੰ ਆਪਣੀ ਕਾਬਲੀਅਤ 'ਤੇ ਯਕੀਨ ਹੋਣਾ ਚਾਹੀਦਾ। ਓਪਰਚੁਨਿਟੀਜ਼ ਆਲ ਦੇਅਰ, ਯੂ ਜਸਟ ਨੀਡ ਟੂ ਗੋ ਐਂਡ ਲੁੱਕ ਫॉर ਇਟ। ਜਿੱਦਾਂ ਮੈਂ ਪਹਿਲਾਂ ਕਹਿ ਕੇ ਬੜੇ ਅੱਛੇ ਸਾਡੇ ਰਿਲੇਸ਼ਨ ਹੈਗੇ ਅਕਾਲ ਚੈਨਲ ਦੇ, ਬੜੇ ਵੱਡੇ ਮੇਜਰ ਵਗੈਰਾ, ਯੂ ਨੋ ਸਰਜਨ ਵਗੈਰਾ ਅਤੇ ਕਲਰ, ਹਰ ਤਰ੍ਹਾਂ ਦੇ ਪੋਜੀਸ਼ਨ ਵਾਲੇ ਸਾਡੇ ਨਾ ਇੱਥੇ ਆਏ ਹੋਏ ਨੇ। ਪੁਲਿਸ ਦੇ ਤੁਸੀਂ ਲਾ ਲਓ, ਜਿਹੜੇ ਬੋਰੋ ਕਮਾਂਡਰ ਵਗੈਰਾ ਹੈਗੇ ਉਹ ਆਏ ਨੇ, ਰੀਅਲੀ ਹੈਵੀ ਬਿਗ ਪੋਸਟਸ ਵਗੈਰਾ, ਅਤੇ ਬੜਾ ਖੁਸ਼ੀ ਹੁੰਦੀ। ਪਰ ਬੜੇ ਕਮ ਨੰਬਰ ਹੈ। ਮੈਂ ਹੋਰ ਦੇਖਣਾ ਚਾਹੁੰਦਾ। ਦੇਖੋ ਇਹਦੇ ਵਿੱਚ ਤੇ ਮੈਨੂੰ ਤਾਂ ਕੋਈ ਕਮਿਸ਼ਨ ਨਹੀਂ ਮਿਲਦੀ ਕਿ ਮੈਂ ਤਾਂ ਕਰਦਾ ਪਿਆ, ਮੈਂ ਕੋਈ ਸੈਲ ਕਰਦਾ ਪਿਆ। ਬਟ ਆਈ ਵਾਂਟ ਟੂ ਸੇ ਕਮਿਊਨਿਟੀ ਫਲਰਿਸ਼ ਕਰੇ, ਸਾਡਾ ਨਾਮ ਹੋਵੇ। ਸਾਡੇ ਸਿੱਖਾਂ ਦਾ ਬੜਾ ਔਖਾ ਟਾਈਮ ਦਿਖ ਰਿਹਾ, 500 ਸਾਲ ਤੋਂ ਚੱਲੀ ਆ ਰਿਹਾ। ਬੜੀ ਸ਼ਹਾਦਤਾਂ ਦਿੱਤੀਆਂ ਨੇ, ਬੜੀ ਹਾਲੇ ਵੀ ਦਿੰਦੇ ਆ ਰਹੇ ਨੇ। ਬੜਾ ਔਖਾ ਟਾਈਮ ਜਾ ਰਿਹਾ। ਜੇ ਤੁਸੀਂ ਫਾਰਮਰਸ ਦੀ ਪ੍ਰੋਟੈਸਟ ਦੀ ਗੱਲ ਕਰੋ, ਹਰ ਜਗ੍ਹਾ ਦੇ ਪੁਰਾਣੀਆਂ ਤਾਂ ਗੱਲਾਂ ਛੋਟੇ ਨਵੀਆਂ ਵੀ ਬੜੀਆਂ ਹੋ ਰਹੀਆਂ ਨੇ, ਅਤੇ ਵੀ ਨੀਡ ਟੂ ਕਮ ਆਊਟ। ਰੀਅਲੀ ਬੜਾ ਲੰਮਾ ਸਫ਼ਰ ਆ ਹਾਲੇ। ਬਿਲਕੁਲ ਭਾਈ, ਆਈ ਥਿੰਕ ਗਾਈਡੈਂਸ ਦੀ ਲੋੜ ਆ, ਗਾਈਡੈਂਸ ਦੀ ਲੋੜ ਆ, ਕੋਚਿੰਗ ਦੀ ਲੋੜ ਆ, ਮੈਂਟੋਰਿੰਗ ਦੀ ਲੋੜ ਆ। ਇਹ ਨਹੀਂ ਹੈਗਾ ਵੀ ਕਈਆਂ ਨੂੰ ਤਾਂ ਜਿੱਦਾਂ ਗੱਲ ਕੀਤੀ ਸੀ ਵੀ ਕਈਆਂ ਨੂੰ ਨਹੀਂ ਪਤਾ ਹੁੰਦਾ ਜਾਂ ਲੋਕਾਂ ਨੂੰ ਇੰਨੀ ਅਵੇਅਰਨੈਸ ਨਹੀਂ ਹੈਗੀ। ਬਟ ਮੈਂ ਤੁਹਾਡੇ ਚੈਨਲ ਦੇ ਸਾਹਮਣੇ ਕਹਿਣਾ ਚਾਹੁੰਦਾ ਕਿ ਅਗਰ ਕਿਸੇ ਨੇ ਵੀ ਆਰਮੀ ਜੁਆਇਨ ਕਰਨੀ ਹੈ ਜਾਂ ਕੋਈ ਜੁਆਇਨ ਕਰਨਾ ਚਾਹੁੰਦਾ। ਸੌਰੀ ਮੈਂ ਇੰਟਰਰਪਟ ਨਹੀਂ ਕਰਦਾ। ਹੁਣ ਤੁਸੀਂ ਲੱਗੇ ਹੋ ਨਾ, ਆਈ ਵਾਂਟ ਟੂ ਲੁੱਕ ਐਟ ਦ ਕੈਮਰਾ, ਟੇਕ ਯੂਰ ਟਾਈਮ। ਤੁਸੀਂ ਨਾ ਹੁਣ ਲੋਕਾਂ ਨੂੰ ਕਿੱਦਾਂ ਇਨਕਰੇਜ ਕਰ ਸਕਦੇ ਹੋ? ਟੈਲ ਪੀਪਲ ਐਡਵਾਈਸ ਦਿਓ ਥੋੜ੍ਹੀ ਜਿਹੀ। ਹਾਂਜੀ, ਸੋ ਮੇਰੀ ਐਡਵਾਈਸ ਤਾਂ ਯੰਗਸਟਰ ਨੂੰ ਇਹੀ ਹੋਏਗੀ ਕਿ ਨੋ ਮੈਟਰ ਹਾਊ ਯੂ ਲੁੱਕ, ਤੁਹਾਡਾ ਬੈਕਗਰਾਊਂਡ ਕੀ ਹੈ, ਯੂ ਨੋ ਆਰਮੀ ਇਜ਼ ਵੈਰੀ ਡਾਇਵਰਸ ਐਂਡ ਇਨਕਲੂਸਿਵ ਐਂਡ ਯੂ ਵਿਲ ਫਿਟ ਇਨ ਦੈਟ। ਠੀਕ ਹੈ ਨਾ? ਤੁਸੀਂ ਜੋ ਵੀ ਅੱਜ ਡਿਸਾਈਡ ਕਰਦੇ ਹੋ, ਦੈਟ ਵਿਲ ਹੈਵ ਅ ਪੋਜ਼ੀਟਿਵ ਔਰ ਨੈਗੇਟਿਵ ਇੰਪੈਕਟ ਇਨ ਯੂਰ ਫਿਊਚਰ। Right? So throw yourself out of the comfort zone and challenge yourself, because you can only learn or find true of yourself by pushing your limits. Jidda main apni limits push kiti hain, and if I look back at my journey, I'm so proud of my achievements, and by and thanks to the British Army and jinne bhi mere family wale ne jinna di support hui hai, mere yaar dost ho jan jo bhi hai, with all this support and everything, ਮੈਂ ਜਿੱਥੇ ਬੈਠਾ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ, ਤੁਹਾਨੂੰ ਮੋਟੀਵੇਟ ਕਰ ਰਿਹਾ। ਸੋ ਆਈ ਵਾਂਟ ਯੂ ਟੂ ਸਿਟ ਇਨ ਦਿਸ ਚੇਅਰ ਐਂਡ ਐਗਜ਼ੈਕਟਲੀ ਹੈਵ ਦ ਸੇਮ ਇੰਪੈਕਟ ਔਨ ਅਦਰ ਪੀਪਲ। ਸੋ ਪਲੀਜ਼ ਹੈਵ ਅ ਲੁੱਕ। ਔਰ ਮੈਂ ਕਹਿਣਾ ਚਾਹੁੰਦਾ ਕਿ ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਐਡਵਾਈਸ ਦੀ ਵੀ ਲੋੜ ਹੋਵੇ, ਕੋਈ ਸਿਲੈਕਸ਼ਨ ਪ੍ਰੋਸੈਸ ਹੋ ਗਿਆ ਜਾਂ ਸਿਲੈਕਸ਼ਨ ਦੇ ਵਿੱਚ ਕੀ ਹੁੰਦਾ ਜਾਂ ਕਿਸ ਤਰ੍ਹਾਂ ਦੇ ਟੈਸਟ ਹੁੰਦੇ ਨੇ, ਕੋਈ ਪ੍ਰੈਪਰੇਸ਼ਨ ਦੀ ਲੋੜ ਹੋਵੇ, ਪਲੀਜ਼ ਤੁਸੀਂ ਅਕਾਲ ਚੈਨਲ ਦੇ ਥਰੂ ਮੈਨੂੰ ਅਪਰੋਚ ਕਰ ਸਕਦੇ ਹੋ। ਐਂਡ ਆਮ ਮੋਰ ਦੈਨ ਹੈਪੀ ਟੂ ਸਿਟ and talk about the training program. I can talk about the career opportunities. I can guide you ki ਤੁਹਾਡੀ education ਕੀ and how can you be best fit within that army as well. ਸਰਬਜੀਤ ਜੀ, ਬਹੁਤ ਵੱਡਾ ਤੁਸੀਂ ਅੱਧਾ ਮੇਰਾ ਮੈਸੇਜ ਤੁਸੀਂ ਦੇ ਦਿੱਤਾ।
ऑन योर बिहाफ ਤੁਹਾਡੇ ਬਾਅਦ ਮੈਂ ਇਹੀ ਕਹਿਣਾ ਸੀਗਾ मैं बार बार कह के बड़ी अच्छी रिलेशन है साड़ी हर ब्रिटिश फोर्स के नाल प्लीज़ कॉल करो कि वी कैन पुट यू इन टच विद दिस पीपल एंड दे आर ओ हैप्पी कि तुहानू गाइड यू नो बड़ी वड्डी गल है तुसीं एक जगह ते जांदे तुहानू नहीं पता मैं किहनू मिला की करा ਤੁਸੀਂ ਸਾਡੇ ਆਪਣੇ ਬੱਚੇ ਸਾਹਮਣੇ ਬੈਠੇ ਨੇ ਤੁਸੀਂ ਉਹ ਜਗ੍ਹਾ 'ਚ ਹੈਗੇ ਹੋ ਉਹਨਾਂ ਨੂੰ ਗਾਈਡ ਉਹ ਕਿੰਨਾ ਰਸਤਾ ਸਾਫ਼ ਹੋ ਜਾਂਦਾ ਉਹਨਾਂ ਦਾ ਬਿਲਕੁਲ ਭਾਜੀ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਮੈਂ ਆਈ ਥਿੰਕ ਜਦੋਂ ਕੋਵਿਡ ਤੋਂ ਪਹਿਲਾਂ ਮੈਂ ਬਰਮਿੰਗਮ ਨਗਰ ਕੀਰਤਨ ਦੇ ਵਿੱਚ ਗਿਆ ਸੀ ਉੱਥੇ ਮੈਨੂੰ 2-3 ਆਪਣੇ ਮੁੰਡੇ ਸੀ ਇੰਡੀਆ ਦੇ ਉਹਨਾਂ ਨੇ ਅਪਰੋਚ ਕੀਤੀ ਸੋ ਉਹਨਾਂ ਨੇ ਕਿਹਾ ਭਾਜੀ ਅਸੀਂ ਇੱਦਾਂ ਆਰਮੀ ਜੁਆਇਨ ਕਰਨਾ ਚਾਹੁੰਦੀ ਮੈਂ ਉਹਨਾਂ ਨੂੰ ਆਪਣਾ ਨੰਬਰ ਦੇ ਕੇ ਆਇਆ ਐਂਡ ਆਈਵ ਗਾਈਡਡ them ਥਰੂ ਦ ਸਿਲੈਕਸ਼ਨ ਪ੍ਰੋਸੈਸ ਉਹ ਜਦੋਂ ਸਿਲੈਕਸ਼ਨ ਪ੍ਰੋਸੈਸ ਕੰਪਲੀਟ ਹੋ ਗਿਆ ਔਰ ਜਦੋਂ ਉਹ ਆਏ ਐਕਚੁਅਲੀ ਦੇ ਵਰ ਵਿਦਿਨ ਮਾਈ ਯੂਨਿਟ ਜਿੱਥੇ ਮੈਂ ਆਈ ਕੈਨ ਡਾਇਰੈਕਟਲੀ ਲੁੱਕ ਆਫਟਰ ਦੈਮ ਇਨ ਅ ਵੇ ਕਿ ਉਹਨਾਂ ਨਾਲ ਕੋਈ ਗਲਤ ਗੱਲ ਨਾ ਹੋਵੇ ਜਾਂ ਕੋਈ ਇੱਦਾਂ ਦਾ ਰੇਸਿਜ਼ਮ ਵਗੈਰਾ ਨਾ ਹੋਵੇ ਜਾਂ ਕਦੇ ਉਹਨਾਂ ਨੂੰ ਕੋਈ ਸਪੋਰਟ ਹੋਵੇ ਤਾਂ ਆਈ ਕੈਨ ਗਿਵ ਦੈਮ ਸੋ ਮੇਰਾ ਹਾਲੇ ਉੱਥੇ ਟਾਈਮ ਹੈਗਾ ਸੋ ਆਈ ਆਲਵੇਜ਼ ਇਨਕਰੇਜ ਕਿ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਜਾਂ ਐਡਵਾਈਸ ਦੀ ਲੋੜ ਹੋਈ ਪਲੀਜ਼ ਡੂ ਗੈਟ ਇਨ ਟੱਚ ਥਰੂ ਅਕਾਲ TV ਚੈਨਲ ਐਂਡ ਇਫ ਵੀ ਕੈਨ ਮੇਕ ਦੈਟ ਇੰਪੈਕਟ ਇਨ ਯੂਰ ਲਾਈਫ ਵੀ ਵੁੱਡ ਬੀ ਵੈਰੀ ਲੱਕੀ वेरी गुड ਇੱਥੇ ਸਰਬਜੀਤ ਕੌਣ ਫੈਮਿਲੀ ਵਗੈਰਾ ਕੋਈ ਹੈ ਤੁਹਾਡੇ ਮਦਰ ਫਾਦਰ ਜਾਂ ਕੋਈ ਬ੍ਰਦਰ ਸਿਸਟਰ ਯੂਕੇ ਦੇ ਵਿੱਚ ਯੂਕੇ ਦੇ ਵਿੱਚ ਮੇਰੀ ਜਿਹੜਾ ਮੇਰਾ ਬ੍ਰਦਰ ਹੈਗੇ ਨੇ ਹਾਂਜੀ ਹੀ ਸਟਿਲ ਸਰਵਿੰਗ ਮੇਰੇ ਤੋਂ 2 ਸਾਲ ਛੋਟੇ ਨੇ ਬਟ ਹੀ ਇਜ਼ ਜੁਆਇਨਡ ਬਿਫੋਰ ਮੀ ਸੋ ਕਹਿ ਲਓ ਵੀ ਜਿੱਦਾਂ ਹੀ ਇਜ਼ ਯੰਗਰ ਦੈਨ ਮੀ ਉਸ ਤੋਂ ਬਾਅਦ ਜਿੱਦਾਂ ਫੈਮਿਲੀ ਫਰੈਂਡ ਸਰਕਲ ਹੈਗੇ ਮੇਰੀ ਆਪਣੀ ਜਿੱਦਾਂ ਫੈਮਿਲੀ ਹੈਗੀ ਹੈ ਕਿਡਸ ਐਂਡ ਵਾਈਫ ਹਾਂਜੀ 2 ਬੱਚੇ ਨੇ ਮੇਰੇ ਤਾਂ ਵਾਈਫ ਦਾ ਨਾਮ ਮੋਨਿਕਾ ਬੱਚੇ ਦਾ ਹਾਂਜੀ ਵੀਰ ਕੰਵਰ ਤੇ ਗੁੜੀਆ ਦਾ ਨਾਮ ਅਮਨੀਤ ਕੌਰ ਅੱਛਾ ਹਾਂਜੀ ਫਿਰ ਮੈਂ ਪਤਾ ਕਿ ਇੰਡੀਆ 'ਚ ਕੌਣ ਹੈਗੇ ਪੇਰੈਂਟਸ ਵਗੈਰਾ ਪੇਰੈਂਟਸ ਨੇ ਮੇਰੇ ਹਾਂਜੀ ਇੰਡੀਆ ਦੇ ਵਿੱਚ ਹਾਂਜੀ ਪਰ ਜੇ ਤੁਸੀਂ ਮੈਸੇਜ ਸਾਰਿਆਂ ਨੂੰ ਦਿੱਤਾ ਤੁਹਾਡੇ ਬੜੇ ਲੋਕਾਂ ਨੇ ਸਾਥ ਦਿੱਤਾ ਤੁਹਾਡਾ ਇੱਥੇ ਤੱਕ ਪਹੁੰਚਣ ਦਾ ਯਾਰਾਂ ਦੋਸਤਾਂ ਨੇ ਰਿਸ਼ਤੇਦਾਰਾਂ ਨੇ ਫੈਮਲੀਆਂ ਨੇ ਇੱਕ ਇਮੀਡੀਏਟ ਫੈਮਿਲੀ ਤੁਹਾਡੀ ਮਿਸਿਸ ਤੁਹਾਡੇ ਦੋਨੋਂ ਬੱਚੇ ਤੁਹਾਡੇ ਪੇਰੈਂਟਸ ਇੰਡੀਆ 'ਚ ਜਿੱਥੇ ਵੀ ਹੈਗੇ ਪਲੀਜ਼ ਉਹਨਾਂ ਨੂੰ ਤੁਸੀਂ ਹੈਲੋ ਕਹਿ ਦਿਓ ਉਹਨਾਂ ਦਾ ਸ਼ੁਕਰਾਨਾ ਕਰੋ ਬੜਾ ਅੱਛਾ ਲੱਗੇਗਾ ਕਿ ਸਾਡਾ ਪੁੱਤਰ ਅੱਜ ਨੈਸ਼ਨਲ TV ਦੇ ਉੱਪਰ ਬੈਠ ਕੇ ਬੜੀ ਵੱਡੀ ਤਰੱਕੀ ਹੈ ਜਦੋਂ ਪਿੰਡ 'ਚ ਹੈਗਾ ਕੀ ਪਤਾ ਸੀ ਸਾਡਾ ਪੁੱਤਰ ਇੱਥੇ ਬੈਠੇਗਾ ਹਾਂਜੀ ਉਹ ਤਾਂ ਹਮੇਸ਼ਾ ਮਾਣ ਕਰਦੇ ਨੇ ਸੋ ਦ ਬੱਚੇ ਮਸਟ ਬੀ ਪ੍ਰਾਊਡ ਟੂ ਸੀ ਦ ਡੈਡ ਆਫ ਕੋਰਸ ਮੈਂ ਉਹਨਾਂ ਨੂੰ ਕਹਿ ਕੇ ਆਇਆ ਸੀਗਾ ਉਹਨਾਂ ਨੂੰ ਵੇਵ ਕਰਕੇ ਹੈਲੋ ਕਹੋ ਹੈਲੋ ਅਵਨੀਤ ਹੈਲੋ ਕਮਰ so I'm sure you're watching me live on TV so I just want to say Dad loves you and I'm looking forward to come and see you tonight and mom dad I think ਹੁਣ ਤਾਂ ਇੰਡੀਆ 'ਚ ਕਾਫੀ ਲੇਟ ਹੋ ਗਿਆ but I'm sure ਜਦੋਂ ਉਹਨਾਂ ਨੇ playback ਦੇਖਣਾ and they will be equally proud as my immediate family so ਜਿਹੜੇ I'm sure ਮੇਰੇ ਵੱਡੇ ਭਾਈ ਜਿਹੜੇ ਅਮਰੀਕਾ 'ਚ ਬੈਠੇ ਹੋਏ ਨੇ ਮੇਰੇ ਭਾਬੀ ਜੀ ਆ ਜੋ ਵੀ ਮੇਰੇ ਅੱਗੇ niece and nephew ਨੇ they must be watching me so thank you very much for your support and please keep supporting me through my journey and I love you all thank you so much thank you very much देखो सारा मैसेज ਹੁੰਦਾ ਹੈ ਸਾਰਿਆਂ ਨੂੰ ਖੁੱਲਾ ਓਪਨ ਮੈਸੇਜ ਗਿਆ ਪਲੀਜ਼ ਮੇਕ ਯੋਰਸੈਲਫ ਸਮਬੋਡੀ ਨੋਨ ਇਨ ਦ ਫਿਗਰ ਦੇ ਵਿੱਚ ਸਪੈਸ਼ਲੀ ਅਗਰ ਤੁਸੀਂ ਪੋਲੀਟਿਕਸ ਦੀ ਗੱਲ ਕਰੋ ਬ੍ਰਿਟਿਸ਼ ਫੌਜ ਦੀ ਗੱਲ ਕਰੋ I promise you have my open invitation ਕਿ ਤੁਸੀਂ ਚੇਅਰ ਤੇ ਬੈਠੋ I'll be more than happy more privileged ਕਿ ਤੁਹਾਨੂੰ ਮੈਂ ਇੰਸਪਾਇਰ ਕਰਾਂ ਤੇ ਲੋਕਾਂ ਨੂੰ ਦਿਖਾਇਆ ਜਾ ਕਿ ਕੀ ਸਰਬਜੀਤ ਨੂੰ ਦੇਖ ਕੇ ਬੰਦਾ ਉਹਨੇ ਆਪਣੀ ਲਾਈਫ ਚੇਂਜ ਕਰ ਲਈ I would be more than happy ਕਿ ਅਗਰ ਮੇਰੇ ਇੱਥੇ ਤੁਹਾਡੇ ਚੈਨਲ ਦੇ ਆਉਣ ਨਾਲ ਕੋਈ ਇੱਕ ਬੰਦਾ ਵੀ ਮੇਲ ਹੋਵੇ ਫੀਮੇਲ ਹੋਵੇ ਜੁਆਇਨ ਕਰ ਸਕਦੇ ਨੇ ਔਰ ਉਹਨਾਂ ਦਾ ਲਾਈਫ ਸਟਾਈਲ ਵਧੀਆ ਬਣ ਸਕਦਾ I would be more than happy but please feel free to take my advice ਕਿ ਕੋਈ ਵੀ ਕੁਐਸਚਨ ਤੁਹਾਨੂੰ ਸਿਲੈਕਸ਼ਨ ਪ੍ਰੋਸੈਸ ਦਾ ਜਾਂ ਕੀ ਟ੍ਰੇਨਿੰਗ ਹੁੰਦੀ ਹੈ ਕਿਸੇ ਵੀ ਪ੍ਰੈਪਰੇਸ਼ਨ ਦੀ ਲੋੜ ਹੋਵੇ ਪਲੀਜ਼ ਡੂ ਗੈਟ ਇਨ ਟੱਚ I would be more than happy to help ਸਰ ਜੀ ਬੜਾ ਮੁਸ਼ਕਿਲ ਹੈ ਅਗਰ ਤੁਸੀਂ ਯੂ ਨੋ ਕੁਛ ਵੀ ਸੋਚ ਜਦੋਂ ਪਹਿਲਾਂ ਯੰਗ ਏਜ ਤਾਂ ਬੰਦਾ ਬੜਾ ਕਨਫਿਊਜ਼ ਹੁੰਦਾ ਉਹਨੇ ਬੜਾ ਕੁਛ ਬਣਨਾ ਹੁੰਦਾ ਜਦੋਂ ਦੇਖਦਾ ਕਿ ਲਾਈਫ ਮੇਰੀ 21 22 ਸਾਲ ਦੀ ਹੋ ਗਈ ਮੈਂ ਕੁਛ ਨਹੀਂ ਬਣਿਆ ਫਿਰ ਥੋੜਾ ਪੈਨਿਕ ਕਰਦਾ ਬੰਦਾ ਹਾਂਜੀ ਇਟਸ ਨੋਟ ਲੇਟ ਅਗੇਨ ਟੂ ਜੋਇਨ ਦ ਬ੍ਰਿਟਿਸ਼ ਫੋਰਸਿਸ ਭਾਜੀ ਆਈ ਥਿੰਕ ਦ ਮੈਕਸਿਮਮ ਏਜ ਇਜ਼ 32 ਤੁਸੀਂ ਜੁਆਇਨ ਕਰ ਸਕਦੇ ਹੋ ਅਪ ਟੂ 32 ਜੁਆਇਨ ਕਰ ਸਕਦੇ ਹੋ ਹਾਂਜੀ ਮੈਂ ਹੁਣ ਸਾਡੇ ਵੀ ਕਈ ਰਿਕਰੂਟਸ ਆ ਰਹੇ ਨੇ ਜਿਹੜੇ ਦੇ ਆਰ ਲਿਟਰਲੀ ਲਾਈਕ ਵੀ hitting on to the 32 age and they've joined I think the COVID ਨੇ ਜਿਹੜੀ uncertainty ਪੈਦਾ ਕੀਤੀ ਆ ਪ੍ਰਾਈਵੇਟ ਸੈਕਟਰ ਦੇ ਵਿੱਚ ਉਹਦੇ ਕੰਪੈਰੀਟਿਵਲੀ ਜੇ ਅਸੀਂ ਦੇਖਿਆ ਜਾਏ ਤਾਂ ਆਈ ਥਿੰਕ ਯੂ ਹੈਵ ਅ ਬਿਟ ਮੋਰ ਜੇ ਐਡਵਾਂਟੇਜ ਦੀ ਗੱਲ ਕਰੀਏ ਬੀਇੰਗ ਇਨ ਦੀ ਆਰਮ ਫੋਰਸਿਸ ਸਪੈਸ਼ਲੀ ਇੱਕ ਤਾਂ ਸਟੇਬਿਲਿਟੀ ਹੈਗੀ ਫਿਊਚਰ ਦੀ ਠੀਕ ਹੈ ਉਸ ਤੋਂ ਬਾਅਦ ਤੁਹਾਨੂੰ ਐਡਵਾਂਟੇਜਸ ਜਿਹੜੇ ਮਿਲਦੇ ਨੇ ਓਬਵੀਅਸਲੀ ਯੂ ਗੈਟ ਯੋਰ ਪੇ ਐਵਰੀ ਮੰਥ ਉਸ ਤੋਂ ਬਾਅਦ ਤੁਹਾਨੂੰ ਹਾਊਸਿੰਗ ਬੈਨੀਫਿਟਸ ਮਿਲਦੇ ਨੇ ਉਸ ਤੋਂ ਬਾਅਦ ਤੁਹਾਨੂੰ ਐਜੂਕੇਸ਼ਨ ਅਲਾਊਂਸਿਸ ਮਿਲਦੇ ਨੇ ਜੇ ਤੁਹਾਡਾ ਜਿੱਦਾਂ ਹੁਣ ਮੇਰੇ ਬੱਚੇ ਨੇ ਇਫ ਦੇ ਵਾਂਟ ਟੂ ਗੋ ਟੂ ਦ ਬੋਰਡਿੰਗ ਸਕੂਲ
the army will pay 90% of the fees to the boarding school. Really? हाँ जी, medical वगैरह भी help ਹੁੰਦੀ ਸਾਰੀ? बिल्कुल हाँ जी, ਤੁਸੀਂ only pay 10%. There are a lot of perks with the army. Lot of perks ਭਾਜੀ, lot of perks. For example, if you going to be, ਜਿੱਦਾਂ ਮੈਂ ਆਪਣੇ friend ਮਨੀਸ਼ ਦੀ ਗੱਲ ਕੀਤੀ ਸੀ, he is going to be surgeon. Everything is again sponsored by the army in order for him to be a surgeon. ਜੇ ਤੁਸੀਂ ਹਾਇਰ ਐਜੂਕੇਸ਼ਨ ਦੀ ਗੱਲ ਕਰਦੇ ਹੋ, ਜੇ ਤੁਸੀਂ ਪਾਇਲਟ ਬਣਨਾ ਚਾਹੁੰਦੇ ਹੋ, ਅਗੇਨ ਐਵਰੀਥਿੰਗ ਇਜ਼ ਇਨਵੈਸਟਡ. ਆਰਮੀ ਇਨਵੈਸਟ ਇਨ ਯੂ ਟੂ ਗੈਟ ਬੈਸਟ ਆਊਟ ਆਫ ਯੂ. ਮੈਂ ਮਨੀਸ਼ ਤੁਹਾਨੂੰ ਕਿਹਾ ਸੀਗਾ, ਮੈਂ ਕਿਹਾ ਜਦੋਂ ਪ੍ਰਮੋਸ਼ਨ ਮਿਲੀ ਤੁਸੀਂ ਜ਼ਰੂਰ, ਉਦੋਂ ਬਾਅਦ ਦੇਰ ਦੇ ਦਿੱਤੀ ਇਨਵੀਟੇਸ਼ਨ ਉਹਨਾਂ ਨੂੰ. ਸੋ ਇਜ਼ ਵਰਕਿੰਗ ਹਾਰਡ. ਆਮ ਸ਼ੋਰ ਇਜ਼ ਵਾਚਿੰਗ ਦ ਸ਼ੋ ਐਜ਼ ਵੈਲ ਰਾਈਟ ਨਾਓ. ਐਂਡ ਉਮੀਦ ਰੱਖਦਾ ਕਿ ਤੁਸੀਂ ਫਟਾਫਟ ਮੈਨੂੰ ਰਿੰਗ ਕਰੋ ਕਿ ਪ੍ਰਮੋਸ਼ਨ ਮਿਲੀ ਹੈ ਤੇ ਤੁਹਾਨੂੰ ਲੈ ਕੇ ਆਈਏ. ਬਹੁਤ ਅੱਛਾ ਲੱਗਦਾ, ਇਟਸ ਸੋ ਨਾਈਸ. ਯੂ ਨੋ, ਮੈਂ ਆਈ ਡੋਨਟ ਵਾਂਟ ਟੂ ਕਿ ਬੰਦਾ ਕਹੇ ਅਸੀਂ ਬੰਦਿਆਂ ਦੀ ਗੱਲਾਂ ਕਰੀ ਜਾ ਰਹੇ ਹਾਂ. ਮੈਂ ਹਮੇਸ਼ਾ ਹੱਕਦਾਰ ਹੈਗਾ ਕਿ ਜਿੰਨਾ ਕਿ ਮੁੰਡਿਆਂ ਨੂੰ ਤੁਸੀਂ ਇੱਜ਼ਤ ਦਿੰਦੇ ਉਸੇ ਤਰ੍ਹਾਂ ਲੜਕਿਆਂ ਨੂੰ ਦੇਣੀ ਚਾਹੀਦੀ ਹੈ. ਹੁਣ ਥੋੜ੍ਹਾ ਬਹੁਤਾ ਮੈਨੂੰ ਲੜਕਿਆਂ ਦੇ ਬਾਰੇ ਦੱਸੋ. ਇਟਸ ਨਥਿੰਗ ਡਿਫੀਕਲਟ, ਇਟਸ ਨਥਿੰਗ ਅਨਯੂਜੂਅਲ. ਉਹਨਾਂ ਵੀ ਕਾਫੀ ਤੁਸੀਂ ਈਜ਼ੀਲੀ ਅਕੋਮੋਡੇਟ ਹੋ ਜਾਂਦੀਆਂ ਨੇ ਉਹ ਵੀ. ਬਿਲਕੁਲ ਹਾਂਜੀ ਭਾਜੀ, ਇਟਸ ਆਲ ਅਬਾਊਟ ਬ੍ਰੇਕਿੰਗ ਦ ਬੈਰੀਅਰਸ, ਹੈ ਨਾ. ਆਪਾਂ ਜਿਵੇਂ ਗੱਲ ਕਰਦੇ ਹਾਂ, ਆਈ ਥਿੰਕ ਦੀ ਆਰਮੀ ਇਜ਼ ਪੁਸ਼ਿੰਗ ਇਟਸ ਏਜੰਡਾ ਟੂ ਬਾਈ 2030 ਟੂ ਹੈਵ ਯੂ ਨੋ ਦੀ ਰਿਕੁਆਇਰਡ ਨੰਬਰ ਫੋਰ ਦ ਫੀਮੇਲਸ ਐਜ਼ ਵੈਲ. ਇਟਸ ਆਲ ਅਪ ਇਨ ਦ ਮਾਈਂਡ. ਕੋਈ ਡਿਫੀਕਲਟ ਨਹੀਂ ਹੈਗਾ. ਹੁਣ ਜਿੱਦਾਂ ਮੈਂ ਗੱਲ ਕਰਦਾ ਸੀਗੀ, ਆਪਣੀ ਜਿੰਨੀ 2-3 ਫੀਮੇਲ ਸੋਲਜਰਸ ਆਈਆਂ ਓਵਰ ਦ ਲਾਸਟ ਈਅਰ, of course they do struggle time to time, but it's all about you know, it's either make you break your situation. Je tusi us situation jo nikal jande ho, you know, you will definitely come out as a true warrior out of it. Nothing is impossible. So ਜੇ ਗੱਲ ਕਰੀਏ ਹੁਣ ਜਿੱਦਾਂ ਆਰਮੀ ਦੇ ਕਈ ਜਿਹੜੇ ਫਿਜ਼ੀਕਲ ਸਟੈਂਡਰਡਸ ਹੋ ਗਏ ਨੇ ਜਾਂ ਫਿਜ਼ੀਕਲ ਟੈਸਟ ਹੋ ਗਏ ਨੇ, ਆਈ ਥਿੰਕ ਦੈਟ ਹੈਜ਼ ਬੀਨ ਮੋਡੀਫਾਈਡ ਇਨ ਟਰਮਸ ਆਫ ਕਿ ਜਿਹੜਾ ਜੈਂਡਰ ਚੀਜ਼ ਨੂੰ ਨਿਊਟਰਲ ਕਰ ਦਿੱਤਾ ਜਾਏ. ਹਾਂਜੀ, ਸੋ ਜਿੱਦਾਂ ਕਈ ਪਹਿਲਾਂ ਹੁੰਦੇ ਸੀ ਕਿ ਜਿੱਦਾਂ ਫੀਮੇਲਸ ਨੂੰ ਜ਼ਿਆਦਾ ਟਾਈਮ ਮਿਲਦਾ ਸੀ ਰਨਿੰਗ ਕਰਨ ਵਾਸਤੇ, ਮੇਲਸ ਨੂੰ ਘੱਟ ਮਿਲਦਾ ਸੀ. ਹੁਣ ਉਹਨਾਂ ਨੇ ਇੱਕ ਕੈਪ ਕਰਤੀ ਹੈ ਕਿ ਰਿਗਾਰਡਲੈਸ ਆਫ ਜੈਂਡਰ, ਆਈ ਥਿੰਕ ਐਵਰੀਵਨ ਸ਼ੁੱਡ ਬੀ ਹਿਟਿੰਗ ਟੂ ਦੈਟ ਸਾਈਡ ਆਫ ਇਟ. ਪਰ ਜਿੱਦਾਂ ਫੀਮੇਲ ਹੈਗੇ ਆ, ਆਈ ਡੋਂਟ ਸੀ ਐਨੀਥਿੰਗ ਰੋਂਗ. ਅਗਰ ਤੁਸੀਂ ਡਾਕਟਰ ਹੈਗੇ, ਫਾਰਮਾਸਿਸਟ ਹੈਗੇ ਹੋ, ਤੁਸੀਂ ਕਿਸੇ ਵੀ ਤਰ੍ਹਾਂ ਦੇ ਅੰਦਰ ਹੈਗੇ, ਫਸਟ ਏਡਰ ਹੈਗੇ ਹੋ, ਡੂ ਵਿਦ ਦ ਆਰਮੀ. ਆਫ ਕੋਰਸ ਹਾਂਜੀ, ਜੇ ਤੁਸੀਂ ਜਿੱਦਾਂ HR ਜੇ ਤੁਹਾਡਾ ਹੈਗਾ, ਤੁਸੀਂ ਜੇ ਐਜੂਕੇਸ਼ਨ ਦੇ ਵਿੱਚ ਜਾਂਦੇ ਹੋ, ਸਾਡੇ ਕੋਲ ਇੱਕ ਐਜੂਕੇਸ਼ਨ ਹੈਗੀ ਹੈ, ਯੂ ਨੋ, ਯੂ ਕੈਨ ਬੀ ਸੋਰਟ ਆਫ ਆਫਿਸਰ ਔਰ ਟੀਚਰ ਆਫਿਸਰ ਇਨ ਦੇਅਰ, ਯੂ ਕੈਨ ਬੀ ਅ ਡਾਕਟਰ, ਯੂ ਕੈਨ ਬੀ ਅ ਫਾਰਮਾਸਿਸਟ, ਯੂ ਕੈਨ ਬੀ ਅ ਲਾਇਰ. ਓਪਰਚੁਨਿਟੀਜ਼ ਆਲ ਦੇਅਰ ਭਾਜੀ, ਕਾਊਂਟਲੈਸ. ਤੁਸੀਂ ਯਕੀਨ ਨਹੀਂ ਕਰੋਗੇ ਕਿ ਹੁਣ ਜਿੱਦਾਂ ਆਪਾਂ ਗੱਲ ਕਰੀਏ ਕੈਪਟਨ ਪ੍ਰੀਚ ਚੈਂਡੀ ਦੀ, ਹੈ ਨਾ, ਸ਼ੀ ਇਜ਼ ਅ ਫਿਜ਼ੀਓਥੈਰੇਪਿਸਟ ਜਿਨ੍ਹਾਂ ਨੇ ਹੁਣੇ ਆਪਣਾ ਸਾਊਥ ਪੋਲ ਦਾ ਅਚੀਵ ਕੀਤਾ with 700 miles within 45 days. So you can be a physiotherapist as well. On the same times, ਜੇ ਤੁਸੀਂ ਆਪਣਾ ਜਿੱਦਾਂ ਨਰਸਿੰਗ ਕਰਨੀ ਹੈ, you know, if you come to from the health background, ਤੁਸੀਂ ਉਸ ਚੀਜ਼ ਨੂੰ ਵੀ ਅੱਗੇ ਪਰਸਿਊ ਕਰ ਸਕਦੇ ਹੋ. ਬੜੇ ਡਿਫਰੈਂਟ ਪ੍ਰੋਫੈਸ਼ਨ ਹੈਗੇ, ਬਹੁਤ ਜ਼ਿਆਦਾ ਓਪਰਚੁਨਿਟੀਜ਼ ਬੇਸ਼ੁਮਾਰ ਹੈਗੇ ਨੇ. ਹਾਂਜੀ ਬਿਲਕੁਲ, ਤਾਂ ਹੀ ਤਾਂ ਕਿਹਾ ਕਿ ਆਰਮੀ ਦਾ ਜਿਹੜਾ ਜੋਬ ਰੋਲ ਵੇਰੀਏਸ਼ਨ ਨਾ, ਇਟ ਪਲੇਸ ਵਿਦ ਯੋਰ ਸਟਰੈਂਥ. ਜੇ ਤੁਹਾਡੀ ਸਟਰੈਂਥ ਕਹਿੰਦੇ ਹੋ ਕਿ ਮੇਰੇ ਸੈਟ ਸਕਿੱਲਸ ਆ ਹੈਗੇ ਨੇ, ਅਤੇ ਜੇ ਮੈਂ ਦੇਖਾਂ ਹਾਂ ਵੀ ਜੇ ਫੋਰ ਐਗਜ਼ਾਮਪਲ ਜਿੱਦਾਂ ਮੈਂ ਤੁਹਾਨੂੰ ਗੱਲ ਕੀਤੀ ਕਿ ਹੈਲਥ ਦੇ ਨੇ, ਤਾਂ ਹੈਲਥ ਦੇ ਵਿੱਚ ਕਿਹੜੇ ਆਪਸ਼ਨ ਹੈਗੇ, ਨਰਸਿੰਗ ਹੈਗੀ, ਡਾਕਟਰ ਹੈਗੇ, ਸਰਜਨ ਹੈਗਾ, ਤੁਸੀਂ ਉਸ ਚੀਜ਼ ਵਾਸਤੇ ਅਪਲਾਈ ਕਰ ਸਕਦੇ ਹੋ. ਐਂਡ ਆਰਮੀ ਡੂ ਸਪੋਰਟ ਯੂ ਇਨ ਦੈਟ ਸਾਈਡ ਆਫ ਇਟ. ਸੋ ਆਈ ਥਿੰਕ ਦੀ ਓਪਰਚੁਨਿਟੀਜ਼ ਆਲ ਦੇਅਰ, ਯੂ ਜਸਟ ਨੀਡ ਟੂ ਲੁੱਕ ਫॉर ਇਟ ਐਂਡ ਯੂ ਆਸਕ ਕੁਐਸਚਨਸ. ਯੂ ਨੋ, ਆਪਣੇ ਜਿਹੜੀ ਸਿੱਖ ਚੈਂਪੀਅਨ ਹੈਗੀ ਮੇਜਰ ਜਨਰਲ, ਹਾਂਜੀ, ਮੇਜਰ ਸਿਲੇ ਹਾਰਵੇ, ਹਾਂਜੀ, ਐਂਡ ਆਈ ਮੈਟ ਹਰ ਮੈਨੀ ਟਾਈਮਸ. ਉਹਨੂੰ ਨਾ ਮੈਨੂੰ ਤਕਰੀਬਨ ਬਿਲੀਵ ਕਰੋ, must be about 6 months ਉਹਨੂੰ ਮੈਂ ਟਰਾਈ ਕਰ ਰਿਹਾ ਲੈ ਕੇ ਆਉਂਦਾ, ਐਂਡ ਸ਼ੀ ਇਜ਼ ਮੋਰ ਦੈਨ ਹੈਪੀ ਟੂ ਕਮ ਇਨ. ਪਰ ਉਹਦੇ ਸ਼ੈਡਿਊਲ ਹੀ ਨਹੀਂ ਮੀਟ ਹੋ ਰਿਹਾ ਕਿਸੇ ਵੈਰੀ ਬਿਜ਼ੀ. ਹਾਂਜੀ, ਵੈਰੀ ਬਿਜ਼ੀ. ਆਈ ਥਿੰਕ ਵੈਰੀ ਫਸਟ ਫੀਮੇਲ ਟੂ ਬੀ ਅ DFCA, ਜਿਹਨੂੰ ਡਿਪਟੀ ਫੀਲਡ ਕਮਾਂਡਰ. ਐਬਸੋਲੂਟਲੀ, ਐਬਸੋਲੂਟਲੀ. ਐਂਡ ਸ਼ੀ ਸੋ ਹੰਬਲ, ਸੋ ਨਾਈਸ. ਮੈਨੂੰ ਦੱਸਿਆ ਕਿ ਹੂ ਵੀ ਆ, ਐਂਡ no matter the House of Lords ਦੇ ਵਿੱਚ ਮੁਲਾਕਾਤ ਹੋਈ ਸੀਗੀ, ਐਂਡ very pleasant lady. We're going to bring her on hopefully. I think she's supporting very well, especially the Defence Sikh Network ਹੋ ਗਿਆ, ਜਿੰਨੇ ਆਪਣੇ ਸਿੱਖ ਸੋਲਜਰਸ ਨੇ. she's on board to support and provide as much as information or open many more platforms for everyone. ਮੈਨੂੰ ਤਕਰੀਬਨ 3 ਮਹੀਨੇ ਰਹਿੰਦੇ, 4 ਮਿੰਟ. ਆਈ ਥਿੰਕ ਮੇਰੇ ਕੁਐਸਚਨ ਤਾਂ ਬਹੁਤ ਹੈਗੇ, ਮੈਂ ਘੰਟਾ ਹੋਰ ਵੀ ਤੁਹਾਨੂੰ ਪੁੱਛ ਸਕਦਾ, ਬਿਕੋਜ਼ ਯੂ ਸੀ ਕੀ ਹੁੰਦਾ ਨਾ, ਤੁਸੀਂ ਦੇਖਦਾ ਕਿ ਮੈਂ ਜਦੋਂ ਵੀ ਕਿਸੇ ਮੇਰਾ ਗੈਸਟ ਹੁੰਦਾ, ਮੈਂ ਇਨਵੋਲਵ ਹੁੰਦਾ ਪ੍ਰੋਪਰ ਪੈਸ਼ਨ ਦੇ ਨਾਲ, ਮੈਂ ਕਰਦਾ ਪਿਆ, ਸ਼ੌਂਕ ਦੇ ਨਾਲ ਕਰਦਾ ਪਿਆ. ਇਸ ਨੋਟ ਕਿ ਸ਼ੋਅ ਕੀਤਾ ਅਤੇ ਖਤਮ ਕੀਤਾ, ਬਿਕੋਜ਼ ਆਈ ਵਾਂਟ ਸਮ ਰਿਜ਼ਲਟ ਆਊਟ ਆਫ ਦਿਸ. ਡੈਫੀਨਿਟਲੀ ਕੁਛ ਨਾ ਕੁਛ. ਅਗਰ ਤੁਸੀਂ ਕੋਈ ਪੌਦਾ ਬੀਜਦੇ ਹੋ ਨਾ, ਉਹ ਸਿਰਫ ਇੱਦਾਂ ਥੋੜ੍ਹਾ ਬੀਜਦੇ ਨੇ, ਉਹਨੂੰ ਕੁਛ ਲੱਗਣਾ ਚਾਹੀਦਾ. ਬਿਲਕੁਲ ਹੈ, ਕੋਈ ਫਰੂਟ ਲੱਗੇ, ਕੋਈ ਫੁੱਲ ਲੱਗੇ, ਕੁਛ ਵੀ ਲੱਗੇ. ਹਾਂਜੀ, ਨਹੀਂ ਭਾਅ ਜੀ, ਉੱਦਾਂ ਉਹੀ ਗੱਲ ਕਰਦੇ ਸੀ ਕਿ ਜਿੱਦਾਂ ਆਰਮੀ ਦੇ ਵਿੱਚ ਜਿੱਦਾਂ 2
ਕਈ ਵੈਨਿਊਜ਼ ਹੈਗੇ ਤੁਸੀਂ ਐਜ਼ ਅ ਰਿਜ਼ਰਵਿਸਟ ਵੀ ਜੁਆਇਨ ਕਰ ਸਕਦੇ ਹੋ, ਐਜ਼ ਅ ਫੁੱਲ ਟਾਈਮ ਜੁਆਇਨ ਕਰ ਸਕਦੇ ਹੋ। ਜੇ ਆਪਾਂ ਫੁੱਲ ਟਾਈਮ ਦੀ ਗੱਲ ਕਰੀਏ, ਇੱਕ ਤਾਂ ਜਿੱਦਾਂ ਮੈਂ ਆਪਣਾ ਸ਼ੁਰੂਆਤ ਕੀਤੀ ਸੀ ਐਜ਼ ਅ ਪ੍ਰਾਈਵੇਟ ਐਜ਼ ਏ ਟਰੂਪਰ, ਤੁਸੀਂ ਉੱਦਾਂ ਹੀ ਐਜ਼ ਅ ਆਫਿਸਰ ਵੀ ਜੁਆਇਨ ਕਰ ਸਕਦੇ ਹੋ। ਹਾਂਜੀ, ਆਫਿਸਰ ਵੀ ਜੁਆਇਨ ਕਰ ਸਕਦੇ ਹੋ। ਉਹਨਾਂ ਦਾ ਜਿੱਦਾਂ ਥੋੜ੍ਹਾ ਸਿਲੈਕਸ਼ਨ ਪ੍ਰੋਸੈਸ ਡਿਫਰੈਂਟ ਹੁੰਦਾ ਹੈ, ਕਿਉਂਕਿ ਉਹਨਾਂ ਦੀ ਪਹਿਲਾਂ ਬਰੀਫਿੰਗ ਹੁੰਦੀ ਹੈ 2 ਦਿਨ ਦੀ ਵੈਸਟਬਰੀ ਦੇ ਵਿੱਚ। ਸੋ ਤੁਹਾਡੇ ਇੰਟਰਵਿਊ, ਯੂ ਗੋ ਥਰੂ ਇੰਟਰਵਿਊ, ਐਪਟੀਟਿਊਡ, ਐਕੈਡੈਮਿਕ ਸਾਈਡ ਆਫ ਇਟ, ਐਸੇ ਰਾਈਟਿੰਗ। ਜਦੋਂ ਤੁਹਾਡਾ 2 ਦਿਨ ਦੇ ਸਿਲੈਕਸ਼ਨ ਕਲੀਅਰ ਹੋ ਜਾਂਦੀ ਹੈ, ਤੁਸੀਂ ਫਿਰ ਦੈਨ ਯੂ ਗੋ ਫॉर ਅਨਦਰ 5 days ਆਫ ਸਿਲੈਕਸ਼ਨ ਪ੍ਰੋਸੈਸ। ਉਹ ਕਲੀਅਰ ਹੋਣ ਤੋਂ ਬਾਅਦ ਤੁਸੀਂ ਦੈਨ ਯੂ ਸਟਾਰਟ ਯੋਰ ਸੈਂਡਰਸ ਟ੍ਰੇਨਿੰਗ ਵਿਚ ਇਜ਼ 44 weeks ਲੌਂਗ। ਉਹ 3 terms ਹੁੰਦੀਆਂ ਨੇ ਉਹਨਾਂ ਦੀਆਂ। ਐਂਡ ਵੈਨ ਯੂ ਪਾਸ ਯੋਰ ਟ੍ਰੇਨਿੰਗ ਦੈਨ ਯੂ ਬਿਕਮ ਸੈਕੰਡ ਲੈਫਟੀਨੈਂਟ। ਕੀ ਬਾਤ ਹੈ। ਹਾਂਜੀ, ਪਰ ਜੀ ਦਸਤਾਰ ਦੇ ਨਾਲ ਯੂਨੀਫਾਰਮ ਪਾਈ ਹੋਵੇ ਨਾ, ਮੈਂ honestly ਮੈਂ ਤੁਹਾਨੂੰ ਨਾ ਡਿਸਕ੍ਰਾਈਬ ਨਹੀਂ ਕਰ ਸਕਦਾ। ਅਗਰ ਮੈਨੂੰ ਮੌਕਾ ਲੱਗਿਆ ਹੁੰਦਾ ਤਾਂ ਮੈਂ ਸੌਣ ਲੱਗਾ ਵੀ ਨਾ ਲਾਵਾਂ ਯੂਨੀਫਾਰਮ ਮੇਰੀ। ਨਹੀਂ ਭਾਜੀ, ਸੱਚ ਪ੍ਰਾਈਡ ਯਾਰ, ਇਟਸ ਸੱਚ ਰਿਸਪੈਕਟਫੁਲ ਜੌਬ। ਹਾਂਜੀ, ਇੱਕ ਪੈਸ਼ਨ ਹੁੰਦਾ ਐਂਡ ਦੈਨ ਯੂ ਹੈਵ ਟੂ ਫੀਲ ਇਟ ਫਰੋਮ ਇਨਸਾਈਡ, ਹੈ ਨਾ। ਬਟ ਸਭ ਤੋਂ ਮੇਨ ਗੱਲ ਆਪਾਂ ਨੂੰ ਯਾਦ ਰੱਖਣੀ, ਜੇ ਅਸੀਂ ਯੂਨੀਫਾਰਮ ਪਾਈ ਹੈ ਤੋਂ ਦਸਤਾਰ ਬੰਨੀ ਹੋਈ ਹੈ, ਤਾਂ ਆਪਣੀ ਰਿਸਪੋਂਸੀਬਿਲਿਟੀਜ਼ ਨੂੰ ਵੀ ਯਾਦ ਰੱਖਣਾ ਸਾਡੇ ਵਾਸਤੇ ਉਨਾ ਹੀ ਜ਼ਰੂਰੀ ਆ। ਜਿਹੜੀ ਤੇ ਤੁਹਾਡੀ ਫੈਮਿਲੀ, ਮਾਂ ਪਿਓ, ਤੁਹਾਡੇ ਵਾਈਫ, ਤੁਹਾਡੇ ਬੱਚੇ ਪ੍ਰਾਊਡ ਹੈਗੇ ਨੇ, ਸਾਰੀ ਸਿੱਖ ਕਮਿਊਨਿਟੀ ਮਸਟ ਬੀ ਪ੍ਰਾਊਡ ਆਫ ਯੂ ਕਿ ਸਾਡਾ ਸਿੱਖ ਬੱਚਾ ਇੱਥੇ ਤੱਕ ਪਹੁੰਚਿਆ। ਔਰ ਮੈਂ ਉਮੀਦ ਰੱਖਦਾ, ਅਰਦਾਸ ਕਰਾਂਗੇ ਕਿ ਤੁਸੀਂ ਪੜ੍ਹੀ ਜਾਓ, ਆਪਣੀ ਡਿਗਰੀਆਂ ਲਈ ਜਾਓ, ਮੇਰੇ ਪਾਸ ਵਾਪਸ ਆਈ ਜਾਓ। ਨਹੀਂ, ਡੈਫੀਨੇਟਲੀ। ਹਾਂਜੀ, ਬਾਕੀ ਬਹੁਤ ਪਿਆਰ ਮਿਲਦਾ ਸੀ ਜਦੋਂ ਵੀ ਕਿਸੇ ਨਗਰ ਕੀਰਤਨ, ਕਿਸੇ ਵੀ ਇਵੈਂਟ 'ਚ ਜਾਂਦੇ ਆ, ਜੋ ਸਾਨੂੰ ਮਾਣ ਸਤਿਕਾਰ ਜਾਂ ਆਦਰ ਆਪਣੀ ਕਮਿਊਨਿਟੀ ਵੱਲੋਂ ਮਿਲਦਾ। ਹਾਂਜੀ, ਉਹਦੇ ਅਸੀਂ ਦੇਣਦਾਰ ਹਾਂ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਸ ਚੀਜ਼ ਨੂੰ ਉਨਾ ਹੀ ਕਾਇਮ ਰੱਖੀਏ ਔਰ ਅੱਗੇ ਲੈ ਕੇ ਜਾਈਏ, ਤਾਂ ਕਿ ਉਸ ਹੋਰ ਵੀ ਜ਼ਿਆਦਾ ਪ੍ਰਾਊਡ ਫੀਲ ਕਰ ਸਕਣ। ਪਰ ਇਕੁਅਲੀ ਔਨ ਦ ਸੇਮ ਟਾਈਮ ਜੇ ਮੈਂ ਚਾਹੁੰਦਾ ਵੀ ਜੇ ਆਪਣੇ ਬੰਦੇ ਹੋਰ ਵੀ ਆਰਮੀ ਜੁਆਇਨ ਕਰਨ ਤਾਂ it will be definitely better. Sarvjit, thank you so much. Honestly, ਮੈਂ ਤੁਹਾਡਾ ਕਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਕਿਸ ਅਲਫਾਜ਼ ਨਾਲ ਕਹਿੰਦੇ ਜਿਹੜੇ ਨਾਲ ਬੋਲਦਾ ਉਹਦੇ ਨਾਲ ਹੀ ਥੈਂਕ ਯੂ ਕਰਦੇ। ਅਤੇ ਬਹੁਤ ਮੈਂ ਸ਼ੁਕਰਾਨਾ ਕਰਦਾ ਕਿ ਤੁਸੀਂ ਆਏ, ਟਾਈਮ ਕੱਢ ਕੇ ਬੜੀ ਦੂਰੋਂ ਆਏ ਹੋ। ਅਤੇ ਉਮੀਦ ਰੱਖਦੇ ਬੇਸ਼ੱਕ ਜੋ ਵੀ ਮੇਰੇ ਪ੍ਰੋਗਰਾਮ ਦੇ ਕੁਛ ਨਾ ਕੁਛ ਨਤੀਜਾ ਨਿਕਲੇ, ਕੁਛ ਨਾ ਕੁਛ ਤੁਸੀਂ ਆਪਣੀ, ਮੈਂ ਬੇਸ਼ੱਕ ਕਹਿੰਦਾ ਪਲੀਜ਼ ਆਪਣਾ ਫੀਡਬੈਕ ਦਿਆ ਕਰੋ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਇੰਟਲੈਕਚੁਅਲ ਗੈਸਟ ਲੈ ਕੇ ਆਉਂਦਾ, ਬੜਾ ਪਲੀਜ਼ ਮੈਨੂੰ ਬਿਲੀਵ ਕਰੋ, ਇਟਸ ਮੋਸਟ ਡਿਫੀਕਲਟ ਫॉर ਮੀ ਟੂ ਫਾਈਂਡ ਦ ਗੈਸਟ। ਬਹੁਤ ਮੁਸ਼ਕਿਲ ਹੈ। ਬੜੇ ਤਿਆਰ ਹੋ ਜਾਂਦੇ ਨੇ, ਲੇਕਿਨ ਉਹਨਾਂ ਨੂੰ ਪਾਸ ਕੁਛ ਟੋਕ ਕਰਨ ਨਹੀਂ ਹੁੰਦਾ, ਕਿਤੇ ਪਹੁੰਚੇ ਨਹੀਂ ਹੁੰਦੇ। ਮੇਰੇ ਵਰਗੇ ਵਿਹਲੇ ਬੜੇ ਹੋ ਜਾਂਦੇ, ਮੈਨੂੰ ਲੈ ਜਾ, ਮੈਨੂੰ ਲੈ ਜਾ। ਫਿਰ ਮੈਂ ਕਿਹਾ ਤੂੰ ਗੱਲ ਕੀ ਕਰੇਗਾ? ਕਹਿੰਦਾ ਆਪਾਂ ਉੱਦਾਂ ਹੀ ਗੱਲਾਂ ਕਰ ਲਾਂਗੇ। ਨਹੀਂ ਭਾਜੀ, ਮਾਨ ਸਤਿਕਾਰ ਵਾਸਤੇ ਬਹੁਤ ਬਹੁਤ ਧੰਨਵਾਦ, ਔਰ ਸਪੈਸ਼ਲੀ ਮੌਕਾ ਦੇਣ ਵਾਸਤੇ ਕਿ ਇੱਥੇ ਆ ਕੇ ਆਪਣੀ ਆਡੀਅנס ਦੇ ਨਾਲ ਰੂਬਰੂ ਹੋ ਕੇ ਗੱਲਾਂ ਬਾਤਾਂ ਕਰ ਸਕੀਏ ਔਰ ਉਹਨਾਂ ਨੂੰ ਇੰਸਪਾਇਰ ਕਰ ਸਕੀਏ, ਮੋਟੀਵੇਟ ਕਰ ਸਕੀਏ। ਬਿਲਕੁਲ ਬਿਲकुल। ਚਲੋ ਥੈਂਕ ਯੂ ਭਾਜੀ, ਥੈਂਕ ਯੂ ਸੋ ਮਚ। ਪਲੀਜ਼ ਇਸੇ ਤਰ੍ਹਾਂ ਮੈਨੂੰ ਫੀਡਬੈਕ ਦਿਆ ਕਰੋ। ਐਵਰੀ ਮੰਡੇ 9:30 ਤੁਸੀਂ ਮੇਰਾ ਪ੍ਰੋਗਰਾਮ ਦੇਖਿਆ ਕਰੋ। ਕੋਈ ਤਰ੍ਹਾਂ ਦੇ ਗੈਸਟ ਹੁੰਦੇ, ਮੇਰੇ ਗੈਸਟ ਹੁੰਦੇ, ਸਪੈਸ਼ਲੀ ਤੁਹਾਡਾ ਫਾਇਦਾ ਹੋਵੇ, ਤੁਹਾਡੇ ਬੱਚਿਆਂ ਦਾ ਫਾਇਦਾ ਹੋਵੇ। ਕਦੇ ਮੈਡੀਕਲ ਸ਼ੋਅ ਕਰੀਦਾ, ਕਦੇ ਕੁਛ ਕਰੀਦਾ, ਹਰ ਤਰ੍ਹਾਂ ਦਾ ਸ਼ੋਅ ਅਕਾਲ ਚੈਨਲ ਕਰਦੀ ਹੈ। ਇਸੇ ਤਰ੍ਹਾਂ ਰੱਬ ਲੰਬੀ ਉਮਰ ਦੇਵੇ। ਅਗਲੇ ਵੀਕ ਸੇਮ ਟਾਈਮ ਸੇਮ ਪਲੇਸ ਤੋਂ ਨਾਲ ਮੁਲਾਕਾਤ ਕਰਾਂਗੇ। ਅਤੇ ਪਲੀਜ਼ ਮੈਂ ਤੁਹਾਡੇ 'ਤੇ ਉਮੀਦ ਰੱਖਦਾ ਕਿ ਤੁਸੀਂ ਛੇਤੀ ਤੋਂ ਛੇਤੀ ਕੁਛ ਕਰੋਗੇ ਅਤੇ ਅਸੀਂ ਫਿਰ ਵਾਪਸ ਆਵਾਂਗੇ। ਸ਼ੋਰ, ਹਾਂਜੀ ਬਿਲਕੁਲ। ਆਪਾਂ ਫਤਿਹ ਬੁਲਾਈਏ। ਬਿਲਕੁਲ। ਚੰਗਾ ਜੀ, ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।